एएमपीआई 1550 एएम ते तुहाडा स्वागत है। मैं तुहाडा मेजबान हरजीत सिंह गिल। 11:10 होए ते 12 अगस्त का दिन है, वरा 2020 का है। 28 सौण नानक शे समत 552 निघा हार्दिक स्वागत है जी। अज की लोग सत्थ दे विच अहम घटनावां गल्लां बातां गीत संगीत सुलग दे मसलियां ते गलबात होएगी। खबरां सुणाउंदा खबरां दे नाल नाल ओटवा तों कुछ खास खबरां आ रही ने। लिबरल सरकार वलों मास्क बनाउण वाली एक कंपनी दे नाल कॉन्ट्रैक्ट होया सी, उस दीआं कुछ खबरां बाहर आ रही कि मास्क हले तक फैक्टरी लगनी है ते 325 मिलियन दे जिहड़े ने कॉन्ट्रैक्ट साइन उहनां नाल कर ले, ते एक वेंटीलेटर बनाउण वाली कंपनी नाल एमपी लिबरल दा एक जिहड़ा 2019 च इलैक्शन नहीं लड़िया उस नूं 10,000 वेंटीलेटर बनाउण दा ठेका दे दित्ता, ते एक भी वेंटीलेटर हले तक टैसट नहीं होया। उहदे बाद पार्टी कुबैकवा दे जिहड़े लीडर ने उन्होंने सुनेहा घल दिता, कहिंदा वी जे ट्रूडो मॉर्नो ते टेलफर्ड रिजाइन नहीं करदे तां मैं फिर पतझड़ दे विच इलैक्शन कॉल करनी आ। ब्लैंशे ने यह गल कीती है, तो तैयारियां इहदा मतलब फिर सामने ने कि रिजाइन ट्रूडो ने करना नहीं, मॉर्नो दी भवां कर देण काम, मॉर्नो दी तैयारी है। टेलफर्ड भी नहीं जानी, जिन्ना चिर ट्रूडो आ उन्ना चिर टेलफर्ड रहनी है, ते क्योंकि कॉलेज दे पुराने आ एक दूजे नूं जानण वाले आ। जराज बट्स वह भी बिचे फिरदा, नहीं है बाहर है कि सारा कुछ करता तरता हाले भी होना कागजां पत्तरां च नहीं है। पर जिहड़ा करोना इहनां नूं रब बन के बौड़े आ रजाते जिहड़ियां कंपनियां वाले ने, नवदीप बैंस मिनिस्टर दे दफ्तर दे विच 10 बार जिहड़ा लॉबीएस्ट आए ने जिन्हां नूं ठेका दित्ता 10 साल का अपने मास्क बनाउण दा, ते कोई भी फैक्टरी कनेडा च नहीं, जिथे फैक्ट्रियां लगियां ने उत्थों यह समान नहीं आ सकता। तुसीं हुण समझ लिओ वी की गल हुई है। 325 मिलियन का कॉन्ट्रैक्ट है जिहड़ा मिलिया, ते लॉबीएस्ट इह बैंस ते उसके सीनियर स्टाफ नूं मार्च तो मई तक 10 बार मिले ने मेडिकॉम दे लॉबीएस्ट। सिरे लगी जांदी है गल, 100 ते 2,000 दे के लोकां नूं वड्या लो, ते उपर वालियां दे ट्रकां दे ट्रक खोल दिओ ना, चक दो 300 मिलियन, ते हले फैक्टरी मोंट्रियल च लगनी है N95 मास्क बनाउण दी, ओह फैक्टरी हले लगनी। पर कॉन्ट्रैक्ट दूजे बन्ने मैं जिहड़ा तुहानूं दस रहा सी वी टेलफर्ड दे घर वाले सिल्वर जां जनवरी च उहने कंपनी नूं ज्वाइन कीता, जिहड़ी मॉर्गेज दी करन वाली कंपनी सी, सिर्फ मॉर्गेज प्रोवाइडर सी, ते उहनां नूं ਜਿਹੜਾ ਬਿਲੀਅਨ ਡਾਲਰ ਤੋਂ ਪਲੱਸ ਦਾ ਸੀ, ਮੈਂ ਤਾਂ 84 ਮਿਲੀਅਨ ਕਹੀ ਜਾਂਦਾ, 84 ਮਿਲੀਅਨ ਤਾਂ ਫੀਸ ਦੇਣੀ ਸੀ ਉਹਨਾਂ ਨੂੰ, ਬਿਲੀਅਨ ਡਾਲਰ ਵੰਡਣ ਦਾ 84 ਮਿਲੀਅਨ ਫੀਸ, ਦੂਜਿਆਂ ਨੂੰ ਵੀ ਚੈਰਿਟੀ ਵਾਲਿਆਂ ਨੂੰ ਜਿਹੜੀ ਸੀ 43 ਮਿਲੀਅਨ। ਇਸ ਤਰ੍ਹਾਂ ਚੱਕਿਆ ਕੰਮ। 1844-247-1550 ਬਾਰੇ ਬਾਰੇ ਜਾਈਏ ਇਹ ਸਰਕਾਰ ਦੇ। KRPRadio.com ਤੇ ਸਿੱਧਾ ਪ੍ਰਸਾਰਿਤ ਚੱਲ ਰਿਹਾ ਪ੍ਰੋਗਰਾਮ, ਰਹਿ ਜੇ ਤਾਂ ਯੂਟਿਊਬ ਤੇ ਪਾ ਦਿੱਤਾ ਜਾਂਦਾ ਲੋਕ ਸੱਥ ਦੇ ਥੱਲੇ LOKSAWTH। 604-440-6462 ਦਫ਼ਤਰ ਦਾ ਨੰਬਰ ਹੈ, 604-729-1224 ਮੇਰਾ ਨੰਬਰ ਹੈ ਜਿੱਥੇ ਤੁਸੀਂ ਵਟਸਐਪ ਤੇ ਟੈਕਸਟ ਕਰ ਸਕਦੇ ਹੋ। ਵਪਾਰਕ ਵਾਧਿਆਂ ਲਈ ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ। harjeet.g@krpradio.com ਈਮੇਲ ਹੈ, ਫੇਸਬੁੱਕ ਦਾ ਪੇਜ ਹਰਜੀਤ ਸਿੰਘ ਗਿੱਲ ਦਾ। ਕੀ ਪੁੱਛਦਾ ਸਾਡੀ ਵਾਰਤਾ ਆ ਬੈਠ ਸੁਣਾਈਏ, ਕੀ ਪੁੱਛਦਾ ਸਾਡੀ ਵਾਰਤਾ ਆ ਬੈਠ ਸੁਣਾਈਏ, ਅਸੀਂ ਮਿੱਟੀ ਦੇ ਪੁੱਤ ਸੁਣਦੇ, ਅਸੀਂ ਮਿੱਟੀ ਗਾਈਏ, ਅਸੀਂ ਯੋਗੀ ਯਾਰੀਆਂ ਵਾਸਤੇ ਕੱਲ ਪਾਈਏ ਮੁੰਦਰਾ, ਅਸੀਂ ਜਤੀ ਲੰਗੋਟੇ ਯੋਗ ਦੇ ਛਡਾਈਏ ਸੁੰਦਰਾ, ਸਾਡੇ ਹੱਥ ਕਦੇ ਤਲਵਾਰ ਤੇ ਕਦੇ ਹਲ ਦੀਆਂ ਮੁੰਨੀਆਂ, ਸਾਡੇ ਮੰਗਲ ਲੱਗਦੇ ਜੰਗਲੀ ਕਦੇ ਗਲੀਆਂ ਸੁਣੀਆਂ, ਸਾਡੇ ਰਹਿਬਰ ਕਰਨ ਉਦਾਸੀਆਂ ਉਹ ਸੱਚੇ ਰਾਹੀ, ਉਹ ਹਿੰਦ ਦੀ ਚਾਦਰ ਬਣ ਗਏ ਉਹ ਸੰਤ ਸਿਪਾਹੀ, ਸਾਨੂੰ ਗੁੜਤੀ ਦਿੱਤੀ ਖੰਡਿਆਂ ਅਸੀਂ ਉੱਠ ਖਲੋ ਗਏ, ਅਸੀਂ ਜਾਤੋਂ ਪਾਤੋਂ ਨਿਕਲ ਕੇ ਫਿਰ ਇੱਕੋ ਹੋ ਗਏ, ਸਾਡੀ ਗੜਕ ਬਲੈਤੀ ਗੂੰਜਦੀ ਕਾਬਲ ਲਲਕਾਰੇ, ਸਾਡਾ ਪਿੰਡ ਲਾਹੌਰ ਸੀ ਸੁਣੀ ਦਾ ਉਹਦੀ ਚਰਚਾ ਸਾਰੇ, ਅਸੀਂ ਅਣਖਾਂ ਮੜਕਾਂ ਸਾਂਭੀਆਂ ਸਰਦਾਰ ਸਦਾਏ, ਅਸੀਂ ਕਰਨੀ ਕਹਿਣੀ ਦੇ ਬਲੀ ਸਰਕਾਰ ਕਹਾਏ, ਸਾਡੇ ਨਜ਼ਰ ਲੱਗ ਗਈ ਵਿਹੜਿਆਂ ਨੂੰ ਬਲਾ ਕੋਈ ਪੈ ਗਈ, ਇੱਕ ਇੱਕ ਕਰਕੇ ਸੂਰਮੇ ਸਾਡੇ ਖੋਖੇ ਲੈ ਗਈ,
ਫਿਰ ਕੈਦਾਂ ਲੁੱਟ ਗਏ ਚੂਰੀਆਂ ਸਾਡੇ ਝੰਗ ਉਜਾੜੇ, ਸਾਡੇ ਵੇਲੇ ਵਸਦੇ ਬਣ ਗਏ ਕਤਲਾਂ ਦੇ ਅਖਾੜੇ। ਸਾਡੇ ਬਾਬਿਆਂ ਦੇ ਸਿਰ ਟੌਰਿਆਂ ਨੂੰ ਬਿਜਲੀ ਪੈ ਗਈ, ਇੱਕ ਵੰਡ ਪੰਜਾਬ ਦੀ ਆਣ ਕੇ ਸਾਡੇ ਹੱਡੀ ਬਹਿ ਗਈ, ਕੁਝ ਆੜ ਵਪਾਰੀ ਤੋਲ ਗਏ ਤਕਦੀਰ ਸਾਡੀ, ਅਸੀਂ ਮੀਤੀ ਹਰ ਇੱਕ ਖੇਡ ਦੇ ਸਾਨੂੰ ਰੱਖਿਆ ਫਾਡੀ, ਸਾਨੂੰ ਘੇਰਿਆ ਕਦੇ ਸੰਤਾਲੀਆਂ ਤੇ ਕਦੇ ਚੁਰਾਸੀ, ਸਾਡੇ ਲੂਹ ਨਾਲ ਸਾਡੇ ਲਹੂ ਨਾਲ ਰਹੀ ਰੱਜ ਦੀ ਸਦਾ ਮੌਤ ਪਿਆਸੀ, ਅਸੀਂ ਅੱਖਾਂ ਦੇਖੀਆਂ ਪਿਓ ਦੀਆਂ ਫਿਕਰਾਂ ਵਿੱਚ ਗੁੰਨੀਆਂ, ਸਿਰ ਮਾਵਾਂ ਸਾਡੇ ਲੱਦੀਆਂ ਤੇ ਚਿੱਟੀਆਂ ਚੁੰਨੀਆਂ, ਅਸੀਂ ਸਦਾ ਰਹੇ ਸਰਬੱਤ ਦੀ ਹੀ ਖੈਰ ਮਨਾਉਂਦੇ, ਅਸੀਂ ਮੁੱਠ ਕਛੋਲੇ ਚੱਬ ਕੇ ਰਹੇ ਸੋਹਲੇ ਗਾਉਂਦੇ, ਅਸੀਂ ਅਮਰ ਬੇਲਾਂ ਨਾਲ ਲੱਦ ਗਏ ਪਰ ਹਲੇ ਨੀ ਸੁੱਕੇ, ਸਾਨੂੰ ਚੜ੍ਹਦੀ ਕਲਾ ਦਾ ਥਾਪੜਾ, ਅਸੀਂ ਹਲੇ ਨੀ ਮੁੱਕੇ, ਸਾਡੇ ਰਗਾਂ ਦੇ ਵਿੱਚ ਪੰਜਾਬ ਤੇ ਸਾਡੇ ਦਿੱਲੀ, ਸਾਡੇ ਰਗਾਂ ਦੇ ਵਿੱਚ ਪੰਜਾਬ ਤੇ ਸਾਡੇ ਦਿੱਲੀ ਪੰਜਾਬੀ, ਅਸੀਂ ਖਿੰਡੇ ਹੋਏ ਵੀ ਮਿਲਾਂਗੇ ਖਿਦਰਾਣੇ ਢਾਬੀ, ਅਸੀਂ ਖਿੰਡੇ ਹੋਏ ਵੀ ਮਿਲਾਂਗੇ ਖਿਦਰਾਣੇ ਢਾਬੀ। ਕੀ ਪੁੱਛਦਾ ਸਾਡੀ ਵਾਰਤਾ ਬੈਠ ਸੁਣਾਈਏ, ਅਸੀਂ ਮਿੱਟੀ ਦੇ ਪੁੱਤ ਸੁਣੀ ਦੇ, ਅਸੀਂ ਮਿੱਟੀ ਗਾਈਏ, ਅਸੀਂ ਮਿੱਟੀ ਗਾਈਏ। ਸੁਰਿੰਦਰ ਸਿੰਘ ਦਾਊ ਮਾਜਰਾ ਲਿਖਦਾ ਹੈ, ਸਾਰਿਆਂ ਦਾ ਧੰਨਵਾਦ ਜਿੱਥੇ ਵੀ ਬੈਠੇ ਹੋ। ਸ਼ੁਰੂ ਚ ਸੁਣਾਵਾਂ ਮਾੜੀ ਜੀ, ਤਰਮੀਜੀਤ ਮਾੜਾ ਜਿਹਾ ਸੂਤ ਕਰਕੇ ਬਹਿ ਜਾਓਗੇ ਨਾਲੇ। ਫਿਰ ਪਿੰਡਾਂ ਵਾਲੇ ਨਾ ਅਸੀਂ ਜਿੰਨੇ ਵੀ ਆ, ਸਾਡੇ ਅੱਗਾ ਟੇਲੈਂਟ ਨਹੀਂ ਹੈ ਕਿਸੇ ਕੋਲ। ਤਾਰੀ ਇੱਕ ਦਿਨ ਕਹਿੰਦਾ ਆ ਜਹਾਜ ਜਹੂਜੇ ਉਈਓ ਕਰਦੇ ਫਿਰਦੇ ਆ, ਜਿਹੜਾ ਸਾਹਮਣੇ ਵਾਲਾ ਪਰਚੀਆਂ ਜੀ ਸਿੱਟਣ ਵਾਲਾ ਪੀੜਾ ਜਾ, ਮੈਨੂੰ 10 ਦਿਨ ਫੜਾ ਤਾ ਤੇ 11ਵੇਂ ਦਿਨ ਚਾਹੇ ਸਕਾਟਲੈਂਡ ਵਾਲੇ ਤੇ ਬਿਠਾ ਦੂ, ਜੇ ਨਾ ਸਿੱਧਾ ਲਾਇਆ ਤਾਂ ਕਹਿ ਦੀ ਨਹੀਂ। ਸਕਾਟਲੈਂਡ ਵਾਲੇ ਜਹਾਜ਼ ਦੇ ਡਰਾਈਵਰ ਨੂੰ 59.5-11 ਤੇ ਬਿਠਾ, 20 ਦਿਨ ਸਿਖਾਊ, 21ਵੇਂ ਦਿਨ ਵੀ ਜੇ ਲਾਈਨ ਸਿੱਧੀ ਲਾ ਗਿਆ ਟੋਕੇ ਵਾਲੀ ਮਸ਼ੀਨ ਤੇ ਕਹਿ ਦੀ। ਇੱਕ ਦਿਨ ਘਰ ਵਾਲਿਆਂ ਨਾਲ ਲੜ ਪਿਆ, ਘਰ ਵਾਲਾ ਕਹਿੰਦੇ ਖੇਤੀ ਕਰ ਲਾ, ਕਹਿੰਦਾ ਮੈਂ ਤਾਂ ਖੇਤੀ ਨੀ ਕਰਨੀ, ਮੈਂ ਤਾਂ ਰਾਜ ਮਿਸਤਰੀ ਦੇ ਲੱਗ ਗਿਆ। ਰਾਜ ਮਿਸਤਰੀ ਦੇ 5 ਦਿਨ ਲਾ ਕੇ 6ਵੇਂ ਦਿਨ ਕਹਿੰਦਾ ਆਪਣੇ ਗੁਲਾਮੀ ਨੀ ਹੈ ਖੂਨ ਚ, ਸਾਲਾਂ ਗਰਮਾਲੇ ਤੇ ਤੇਸੀਆਂ ਕਾਂਡੀ ਲੈ ਕੇ ਕਹਿੰਦਾ ਆਪਾਂ ਤਾਂ ਮਿਸਤਰੀ ਬਣ ਗਏ। ਕੋਲੋਂ ਲੰਘਿਆ ਜਾਂਦਾ ਗੁਰਬਖਸ਼ਾ, ਕਹਿੰਦਾ ਤਾਰੀ ਐ ਬੈਠਾ, ਕਹਿੰਦਾ ਅੱਜ ਹੁਣ ਕੀ ਕੰਮ ਸ਼ੁਰੂ ਕਰ ਲਿਆ, ਕਹਿੰਦਾ ਰਾਜ ਮਿਸਤਰੀ। ਕਹਿੰਦਾ ਚੱਲ ਫਿਰ ਮੋਟਰ ਵਾਲਾ ਆਪਣਾ ਕੋਠਾ ਪਾਉਣਾ ਯਾਰ, ਉੱਥੇ ਚੱਲੀਏ। ਕਹਿੰਦਾ ਚੱਲ ਸੁਟਾ ਲਓ ਇੱਟਾਂ ਦੇਖ ਲਾ, ਅੜੈਚਿਆਂ ਵਾਲਿਆਂ ਦੇ ਸੁਟਾ ਦੀਆਂ ਤੇ ਲੱਗ ਗਿਆ ਅੰਦਰਲੇ ਪਾਸੇ। ਕਹਿੰਦਾ ਬਾਹਰਲੇ ਪਾਸੇ ਢੋਲ ਧਰ ਲਓ ਨਾ, ਕਹਿੰਦਾ ਅੰਦਰੇ ਠੀਕ ਹੁੰਦੇ ਨੇ ਢੋਲ, ਬਾਹਰਲੇ ਪਾਸੇ ਨੀ, ਬਾਹਰੋਂ ਬੰਦਾ ਪੈਰ ਪੂਰ ਤਿੜਕ ਜਾਂਦਾ, ਅੰਦਰੋਂ ਹੀ ਕੰਧ ਚੱਕਾਂਗੇ। ਕੰਧ ਜਦ ਬੱਖੀਆਂ ਤੋਂ ਚੱਕ ਕੇ ਢੋਲਾਂ ਤੇ ਚੜ੍ਹ ਕੇ ਪੈੜਾਂ ਬਣਾ ਕੇ ਲਾ ਲਈਆਂ, ਜਾਂ ਢੋਲ ਕੱਢਣ ਲੱਗੇ, ਢੋਲ ਜੇ ਸਿਰ ਤੇ ਰੱਖਣ ਤਾਂ ਦਰਵਾਜ਼ੇ ਚੋਂ ਜਿਹੜਾ ਗੇਟ ਸੀ ਉਹ ਲੰਘਣ ਦਾ, ਜੇ ਰੋੜ ਕੇ ਕੱਢਣ ਥੱਲਿਓ ਤਾਂ ਲੰਘ ਜਾ। ਸਾਲ ਚ ਕਰਤੀ ਕੰਧ ਉੱਪਰੋਂ ਅੱਧਾ ਅੱਧਾ ਫੁੱਟ ਅੰਦਰ ਨੂੰ ਕਰ ਲਈ। ਤਾਇਆ ਬਾਹਰ ਖੜਾ ਡਾਂਗ ਲੈ ਕੇ, ਕਹਿੰਦਾ ਢੋਲ ਨੀ ਲੰਘਦਾ। ਕਹਿੰਦਾ ਤਾਇਆ ਉਹ ਤਾਂ ਰੋੜ ਕੇ ਤਾਂ ਲੰਘਦਾ ਥੱਲੇ ਦੀ ਤਾਂ ਨਾ। ਕਹਿੰਦਾ ਰੋੜ ਕੇ ਕਿਉਂ ਲੰਘਦਾ, ਫਿਰ ਉੱਪਰੋਂ ਨੀ ਲੰਘਦਾ। ਕਹਿੰਦਾ ਉੱਪਰੋਂ ਤਾਂ ਨੀ ਲੰਘਦਾ ਵੀ ਜੇ ਸਿਰ ਤੇ ਰੱਖਿਆ ਹੋਵੇ ਨਾ ਬਾਹਰ ਨੀ ਕੱਢਦਾ, ਅੰਦਰ ਹੀ ਰੱਖ ਲਓ ਤੁਸੀਂ। ਕਹਿੰਦਾ ਅੰਦਰ ਕੀ ਕਰਨਾ, ਕਹਿੰਦਾ ਕੱਲ ਨੂੰ ਵੀ ਲਿਆਓਗੇ ਗਲੀਆਂ ਗੁਲੀਆਂ ਕੱਢ ਕੇ ਦਾਰੂ ਦੱਪਾ ਕੱਢਣ ਨੂੰ, ਹੁਣੇ ਰੱਖ ਲਓ ਅੰਦਰੇ ਮੋਟਰ ਚ। ਤਾਇਆ ਕਹਿੰਦਾ ਆ ਜਾ ਬਾਹਰ, ਤੈਨੂੰ ਕਰਾਂ ਗੁਣੀਏ ਚ। ਮਿਸਤਰੀ ਦਾ ਕੰਮ ਸੂਤ ਨਾ ਆਇਆ ਹੈ, ਫਿਰ ਸੁਭਾਸ ਦੇ ਦਰਾਹੇ ਲੱਗ ਗਿਆ ਸਿੱਖਣ ਤੇ ਮੈਂ ਤਾਂ ਸਕੂਟਰ ਸੂਤ ਕਰਨਾ। ਸਕੂਟਰਾਂ ਦਾ ਸੂਤ ਕਰਕੇ 5-7 ਦਿਨਾਂ ਬਾਅਦ ਕਿਉਂ ਨਾ ਜੀ ਲੈ ਕੇ ਚਾਬੀਆਂ ਪਾਉਂਦੇ ਪਿੰਡ ਦੀ ਬੱਸ ਅੱਡੇ ਕੋਲ, ਪੱਲੀ ਵਿਛਾ ਕੇ ਉੱਪਰ ਲਾ ਕੇ ਸਕੂਟਰ ਸਰਵਿਸ ਸੈਂਟਰ ਲਿਖਾ ਤਾ, ਕੋਲੋਂ ਪਾਇਪ ਲਾ ਲਾ ਤੇ ਸਕੂਟਰ ਦੀ ਸਰਵਿਸ। ਇੱਕ ਦਿਨ ਕਿਸੇ ਦਾ ਸਕੂਟਰ ਨਾ ਸਟਾਰਟ ਹੋਵੇ ਤੇ ਮਾਰ ਮੂਰ ਕੇ ਕਿੱਕਾਂ ਜੀਆਂ ਉੱਪਰੋਂ ਪਲੱਗ ਖੋਲ ਕੇ ਦੇਖਿਆ ਅਸੀਂ ਸੁਭਾਸ ਕਿਵੇਂ ਕੱਪੜਾ ਜਿਹਾ ਲਾ ਕੇ ਪੜਾਕਾ ਜਿਹਾ ਮਰਵਾਉਂਦਾ, ਕੱਪੜਾ ਕੁੱਪੜਾ ਜਿਹਾ ਲਾ ਕੇ ਦੇਖਿਆ ਪਰਲੇ ਪਾਸੇ ਬੰਦਾ ਖੜਾ, ਉਹਨੂੰ ਦੇਖਿਆ ਵੀ ਕੰਮ ਜਾਣਦਾ। ਜਦ ਨਾ ਸਟਾਰਟ ਹੋਇਆ ਇੱਕ ਬੰਨੇ ਇੰਜਣ ਖੋਲਣ ਲੱਗ ਗਿਆ, ਜਦ ਇੰਜਣ ਖੋਲ ਲਿਆ ਸਾਰਾ ਪੀਟਰ ਵਾਂਗੂ, ਬੰਦਾ ਕੋਲ ਖੜਾ ਕਹਿੰਦਾ ਹੁਣ ਬੰਨ ਦੇ। ਕਹਿੰਦਾ ਬੰਨਾਂਗੇ ਕੱਲ ਨੂੰ, ਅੱਜ ਮੰਗਲ ਹੈ ਮਾੜਾ ਦਿਨ ਹੈ, ਕੱਲ ਨੂੰ ਅੱਜ ਬੋਰੀ ਚ ਪਾ ਕੇ ਸਿੱਧਾ ਸੁਭਾਸ ਦੇ। ਉਹ ਕਹਿੰਦਾ ਆਹ ਕੀ ਆ ਓਏ ਤਾਰੀ। ਕਹਿੰਦਾ ਬਾਈ ਮਿੰਨਤ ਕਰਕੇ ਬੰਨ ਦੇ, ਕੱਲ ਨੂੰ 11 ਵਜੇ ਮੁੜ ਕੇ ਆਉਣਾ। ਬੋਰੀ ਐ ਪੁੱਠੀ ਕਰਤੀ ਜਿਵੇਂ ਕਣਕ ਸੁਸਰੀ ਵਾਲੀ ਬਾਹਰ ਵਿਹੜੇ ਚ ਪਾਈ ਗਈ। ਦਾਊ ਮਾਜਰਾ ਲਿਖਦਾ ਇਹ ਸਾਜਰੇ ਗੱਲਾਂ ਅਸੀਂ ਇਕੱਠੀਆਂ ਕਰ ਲੈਂਦੇ, ਫਿਰ ਤੁਹਾਨੂੰ ਸੁਣਾ ਦੇਈਏ। ਧੰਨਵਾਦ। ਪਹਿਲੀ ਖਬਰ ਹੁਣ ਬੰਦਾ ਕਰੇ ਵੀ ਕੀ, ਸਾਰੇ ਤਨੀ ਐ ਹੁੰਦੇ ਵੀ ਕਾਣ ਵਾਲੇ ਨਾ ਹੁਣ ਚਾਹੇ ਬਲੈਂਸ਼ ਕੈਨੇਡਾ ਲਈ ਕੁਛ ਕਰਦਾ ਕਿ ਨਹੀਂ। ਉਹ ਕਹਿੰਦਾ ਮੇਰੇ ਕੁਬੈਕ ਦੀ ਗੱਲ ਕਰੋ, ਮੈਨੂੰ ਠੇਕਾ ਨਹੀਂ ਤੁਹਾਡੇ ਕੈਨੇਡਾ ਦਾ ਲਿਆ ਹੈ। ਅਗਲਾ ਆਪਣੇ ਲੋਕਾਂ ਦੇ ਲਈ ਡਿਬੇਟ ਦੇ ਵਿੱਚ ਵੀ ਜਦ ਉਹਦੇ ਨਾਲ ਗੱਲ ਕਰਦੇ ਸੀ ਪਾਰਟੀ ਲੀਡਰ ਡਿਬੇਟ ਦੇ ਵਿੱਚ, ਉਹ ਕਹਿੰਦਾ ਨਾ ਮੇਰੇ ਨਾਲ ਕੁਬੈਕ ਦੀ ਗੱਲ ਕਰੋ ਬਸ, ਕੁਬੈਕ ਦੇ ਵਿੱਚ ਸਾਨੂੰ ਕੀ ਫਾਇਦਾ ਦੇਣਾ ਹੈ, ਕੁਬੈਕ ਦੇ ਵਿੱਚ ਸਾਨੂੰ ਕੀ ਨੁਕਸਾਨ ਹੋਣਾ ਇਹ ਦੱਸੋ। ਹੁਣ ਉਹ
ਉਹਨੇ ਕਹਿਤਾ, ਕਹਿੰਦਾ ਜੇ ਪ੍ਰਧਾਨ ਮੰਤਰੀ ਟਰੂਡੋ ਨੀ ਰਿਜ਼ਾਈਨ ਕਰਦਾ, ਟੈਲਫਰਡ ਨੀ ਰਿਜ਼ਾਈਨ ਕਰਦੀ ਤੇ ਮੋਰਨੋ ਨੀ ਰਿਜ਼ਾਈਨ ਕਰਦਾ ਤੇ ਪਤਝੜ ਦੇ ਵਿੱਚ ਮੰਨ ਲਵੋ 2 ਮਹੀਨਿਆਂ ਨੂੰ ਪਿਛਲੇ ਸਾਲ ਅਕਤੂਬਰ ਵਾਲੇ ਦੇ ਸਮੇਂ ਇਲੈਕਸ਼ਨ ਲਈ ਤਿਆਰ ਹੋ ਜਾਓ। ਉਹ ਕਹਿੰਦਾ ਵੀ ਚੈਰਿਟੀ ਦੀ ਐਡੀ ਕੰਟਰੋਵਰਸੀ ਹੈ, ਤੁਸੀਂ ਸੰਗੇ ਲਾਤੀ ਤਿੰਨਾਂ ਦੇ ਰਲ ਕੇ। ਪਰ ਹੁਣ ਅੰਦਰਲੀਆਂ ਖਬਰਾਂ ਇਹ ਨੇ ਜਿਹੜੀਆਂ ਕਹਾਣੀ ਚੱਲ ਰਹੀ ਹੈ ਉੱਥੇ, ਉਹ ਇਹ ਚੱਲ ਰਹੀ ਹੈ ਕਿ ਮੋਰਨੋ ਦਾ ਮੈਨੂੰ ਲੱਗਦਾ ਕੰਮ ਕਰਨਗੇ। ਮੋਰਨੋ ਦੀ ਗੱਲ ਜਿਹੜੀ ਹੈ ਕਈ ਵਾਰ ਉਸਨੂੰ ਜਿਹੜਾ ਬਦਲ ਦਿੱਤਾ, ਕਈ ਵਾਰ ਉਸਨੂੰ ਛੱਡ ਦਿੱਤਾ ਤੇ ਹੁਣ ਕਹਾਣੀ ਇਹ ਕਿੱਧਰ ਨੂੰ ਲਾਉਣੀ ਆ? ਜਾਂ ਚੱਗੜ ਦਾ ਕੰਮ ਕਰਨਗੇ? ਚੱਗੜ ਦਾ ਕੰਮ ਨਹੀਂ ਕਰਨਾ, ਕਿਉਂਕਿ ਚੱਗੜ ਤੋਂ ਵੀ ਚੈਰਿਟੀ ਵਾਲਿਆਂ ਨੇ ਕੰਮ ਕੀਤਾ, ਚੱਗੜ ਕੁਛ ਹੋਰ ਦੱਸ ਦੇ। ਮੋਰਨੋ ਨੂੰ ਤੋਰਨਗੇ ਟਰੂਡੋ ਉਹਨਾਂ ਨੇ ਤਾਂ ਜਿਵੇਂ ਖੰਘੂੜਾ ਮਾਰ ਕੇ ਬੰਦਾ ਗੱਲ ਕਰਨ ਤੋਂ ਪਹਿਲਾਂ, ਕਈ ਪਿੰਡਾਂ ਚ ਹੁੰਦੇ ਨਾ 3 ਵਾਰ ਖੰਘਦੇ ਨੇ ਗੱਲ ਸ਼ੁਰੂ ਕਰਨ ਤੋਂ ਬੰਦਾ ਝੱਕ ਹੀ ਜਾਂਦਾ ਵੀ ਹੁਣ ਉੱਚਰ ਵੀ। ਇਉਂ ਹੀ ਪ੍ਰਧਾਨ ਮੰਤਰੀ ਟਰੂਡੋ ਵੀ 3-4 ਵਾਰ ਆ ਕਰਕੇ ਜਦ ਕਹਿਣ ਲੱਗ ਜਾਵੇ ਨਾ ਤਾਂ ਗੱਲ ਫਸੀ ਹੁੰਦੀ ਆ ਪੂਰੀ। ਤੇ ਹੁਣ ਇਹ ਵੀ ਚੈਰਿਟੀ ਸਾਨੂੰ ਜਿਹੜੇ ਇੱਕ ਦੇਸ਼ ਚੋਂ ਆਇਆ ਜਿੱਥੇ ਬਹੁਤ ਵੱਡੇ ਘੁਟਾਲੇ ਨੇ, ਸਾਨੂੰ ਇਹ ਘੁਟਾਲਿਆਂ ਦਾ ਘੱਟ ਜਿਹੜਾ ਉਹ ਸਮਝ ਪੈਣੀ ਹੈ। ਬਾਕੀ ਜਿਹੜੇ ਭਗਤ ਨੇ ਕਿਸੇ ਵੀ ਪਾਰਟੀ ਦੇ, ਟਰੂਡੋ ਲਿਬਰਲ ਦੇ ਭਗਤ ਨੇ, ਕੰਜ਼ਰਵੇਟਿਵ ਵਾਲਿਆਂ ਨੂੰ ਚੰਗਾ ਲੱਗਦਾ, ਐਨਡੀਪੀ ਵਾਲਿਆਂ ਨੂੰ ਚੰਗਾ ਲੱਗਦਾ, ਟਰੂਡੋ ਵਾਲਿਆਂ ਨੂੰ ਚੰਗਾ ਨਹੀਂ ਲੱਗਦਾ। ਕਈਆਂ ਤਾਂ ਇਹ ਫਿਕਰ ਆ, ਕਹਿੰਦੇ ਟਰੂਡੋ ਬੁੜਾ ਹੋ ਗਿਆ, ਇਸਦਾ ਕੰਮ ਬਹੁਤ ਕੀਤਾ, ਵਾਲ ਚਿੱਟੇ ਹੋ ਗਿਆ, ਦੇਖੋ ਅਸੀਂ ਹਾਲ ਕੀ ਹੋ ਗਿਆ ਵਿਚਾਰੇ ਦਾ। ਸੋ ਇਹ ਵੀ ਚੈਰਿਟੀ ਦੇ ਵਿੱਚ ਤੁਹਾਨੂੰ ਪਤਾ ਵੀ ਕਿਸ ਤਰ੍ਹਾਂ $1 ਬਿਲੀਅਨ ਦੇਣ ਲਈ $45 ਮਿਲੀਅਨ ਉਹਦੀ ਟਾਈਮ ਲਾਈਨ ਇਹ ਹੈ, ਜਦ ਹਾਊਸ ਆਫ ਕਾਮਨ ਚ ਪੇਸ਼ ਕਰਨੀ ਸੀ। ਟਰੂਡੋ ਕਹਿੰਦਾ ਨਾ ਨਾ ਇਹ ਤਾਂ ਪ੍ਰੋਬਲਮ ਹੋਜੂ, ਸਾਡਾ ਟੱਬਰ ਇਹਨਾਂ ਨਾਲ ਜੁੜਿਆ ਹੈ, ਇਹਨੂੰ ਰੋਕ ਲਓ। ਰੋਕਣ ਦੀ ਗੱਲ ਨਹੀਂ, ਜਿਸ ਦਿਨ 5 ਮਈ ਦੀ ਗੱਲ ਹੈ, 5 ਮਈ ਨੂੰ ਉਹਨਾਂ ਨੂੰ ਅਵਾਰਡ ਕਰਤਾ ਸੀ, ਵੀ ਚੈਰਿਟੀ ਨੇ ਕੰਮ ਸ਼ੁਰੂ ਕਰਤਾ ਸੀ। ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਅਵਾਰਡ ਨਹੀਂ ਮਿਲਿਆ ਹਲੇ, ਇਹ ਤੁਹਾਨੂੰ ਅਵਾਰਡ ਤਾਂ ਹੋਇਆ ਨੀ ਕੰਟਰੈਕਟ। ਉਹ ਕਹਿੰਦਾ ਨਾ ਕੋਈ ਗੱਲ ਨੀ, ਅਸੀਂ ਕਰ ਦੇਣਾ। ਬਲਦੀਪ ਚੱਗੜ ਇਹਦੇ ਵਿੱਚ ਮਿਨਿਸਟਰ ਸੀ ਤੇ ਜਦ ਰੌਲਾ ਪਾਇਆ ਤੇ ਫਿਰ ਕੈਂਸਲ ਕਰਤਾ। $45 ਮਿਲੀਅਨ ਗਵਰਨਮੈਂਟ ਦੇ ਕੋਲ ਆਪਣੇ ਬੰਦੇ, ਗਵਰਨਮੈਂਟ ਦੇ ਕੋਲ ਇੱਕ ਪੂਰੀ ਡਿਪਾਰਟਮੈਂਟ। ਤੁਸੀਂ ਇਹ ਦੇਖੋ ਵੀ ਸਰਵਿਸ ਕੈਨੇਡਾ ਦੇ ਦਫ਼ਤਰ ਬੰਦ ਕੀਤੇ, ਸਰਵਿਸ ਕੈਨੇਡਾ ਦੇ ਦਫ਼ਤਰ ਬੰਦ ਕਰਕੇ ਉਹ ਬੰਦੇ $2,000 ਤੇ ਲਾਏ ਵੀ ਤੁਸੀਂ $2,000 ਸਰਕਾਰ ਦਾ ਲਓ, ਤੇ ਉਹ ਸਰਵਿਸ ਕੈਨੇਡਾ ਦੇ ਦਫ਼ਤਰ ਖੋਲ ਕੇ ਉਹਨਾਂ ਦਾ ਹੀ ਇਹ ਵੰਡੀ ਜਾ ਸਕਦੀ ਸੀ ਨਾ, ਜਿਹੜੀ ਵਿਦਿਆਰਥੀਆਂ ਨੂੰ ਗ੍ਰਾਂਟ ਦੇਣੀ ਸੀ ਨਾ। ਵੀ ਚੈਰਿਟੀ ਨੂੰ ਦਓ, ਵੀ ਚੈਰਿਟੀ ਦਾ ਕੰਮ ਨਿਬੜਿਆ। ਉਹਦੇ ਬਾਅਦ ਜਿਹੜਾ ਵੱਡਾ ਹੁਣ ਕੰਮ ਉਹ ਇਹ ਹੈ ਕਿ ਕੈਨੇਡਾ ਦੇ ਮਿਨਿਸਟਰ ਇਨੋਵੇਸ਼ਨ ਸਾਇੰਸ ਤੇ ਇੰਡਸਟਰੀ ਨੇ ਨਵਦੀਪ ਬੈਂਸ ਦੇ ਦਫ਼ਤਰ ਦੇ ਵਿੱਚ ਇੱਕ ਕੰਪਨੀ ਦੇ ਲੋਬੀਅਸਟ 10 ਵਾਰ ਗਏ ਨੇ, ਜਿਹੜੇ ਮਿਸਟਰ ਬੈਂਸ ਨੂੰ ਤੇ ਉਹਦੇ ਸੀਨੀਅਰ ਏਡ ਨੂੰ ਮਿਲੇ ਨੇ ਮੈਡੀਕੋਮ ਦੇ। ਮੈਡੀਕੋਮ ਨੂੰ 325 ਮਿਲੀਅਨ ਦਾ ਕੰਟਰੈਕਟ ਦੇਤਾ ਵੀ ਤੁਸੀਂ ਮਾਸਕ ਬਣਾਉਣੇ ਨੇ, ਹਲੇ ਤੱਕ ਇੱਕ ਵੀ ਮਾਸਕ ਉਹਨਾਂ ਤੋਂ ਬਣਿਆ ਨੀ। ਇਸ ਕੰਪਨੀ ਦੇ ਜਿਹੜੇ 382 ਮਿਲੀਅਨ ਦਾ 10 ਸਾਲ ਦਾ ਸੋਲ ਸੋਰਸ ਕੰਟਰੈਕਟ ਜਿਹੜਾ AMD ਮੈਡੀਕੋਮ ਨੂੰ ਦਿੱਤਾ ਮੈਡੀਕਲ ਮਾਸਕ ਦਾ, ਸਾਈਨ ਕਰ ਦਿੱਤੇ April ਦੇ ਵਿੱਚ। ਨਾਲੇ ਨਵਦੀਪ ਬੈਂਸ ਇਨਵੋਲਵ ਆ, ਨਾਲ ਅਨੀਤਾ ਆਨੰਦ ਜੀ ਮਿਨਿਸਟਰ ਆਫ ਪਬਲਿਕ ਸਰਵਿਸ ਤੇ ਪ੍ਰੋਕਿਓਰਮੈਂਟ, ਉਹ ਨਾਲ ਇਨਵੋਲਵ ਨੇ, ਦੋਨੇ ਇਨਵੋਲਵ ਨੇ ਡਿਸੀਜਨ ਚ। ਇਨੋਵੇਸ਼ਨ ਵਾਲੇ ਨੇ ਫੈਕਟਰੀ ਲਵਾਉਣੀ ਸੀ, ਫੈਕਟਰੀ ਲੱਗੀ ਨੀ। 10 ਸਾਲ ਦੀ ਕੁਬੈਕ ਦੀ ਫਰਮ ਨੂੰ 382 ਮਿਲੀਅਨ ਦਾ ਕੰਟਰੈਕਟ ਦੇਤਾ AMD ਮੈਡੀਕੋਮ ਨੂੰ। ਪੁਆਇੰਟ ਕਲੇਅਰ ਕੁਬੈਕ ਦੇ ਵਿੱਚ ਹੈ, ਮੌਂਟਰੀਅਲ ਦਾ ਸਬਰਬ ਹੈ, ਤੇ 10 ਸਾਲ ਦਾ ਕੰਟਰੈਕਟ। ਹਲੇ ਉਹਨਾਂ ਨੇ ਫੈਕਟਰੀ ਨਹੀਂ ਲਾਈ ਤੇ ਇੱਕ ਵੀ ਮਾਸਕ ਉਹਨਾਂ ਦਾ ਹਲੇ ਤੱਕ ਆਇਆ। ਜਿਹੜੇ ਉਹਨਾਂ ਦੇ ਮਾਸਕ ਬਣਾਉਣ ਵਾਲੀਆਂ ਫੈਕਟਰੀਆਂ ਨੇ ਉਹ ਕੈਨੇਡਾ ਤੋਂ ਬਾਹਰ ਨੇ, ਉਹ ਉਹਨਾਂ ਦੇਸ਼ਾਂ ਚ ਨੇ ਜਿੱਥੋਂ ਕੈਨੇਡਾ ਦੇ ਵਿੱਚ ਮਟੀਰੀਅਲ ਇਹ ਲੈਂਦੇ। ਤੇ ਜਿਸ ਦਿਨ ਪਹਿਲੇ ਦਿਨ ਹੀ ਹਲੇ COVID-19 ਦੀ ਗੱਲ ਚੱਲੀ ਹੈ, ਉਸੇ ਦਿਨ ਮਿਨਿਸਟਰ ਬੇਂਸ ਨੇ 11 ਮਾਰਚ ਨੂੰ, ਜਦ ਗਲੋਬਲ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਗਲੋਬਲ ਪੈਨਾਡੈਮਿਕ ਕਿਹਾ, ਜਦੇ ਹੀ ਇੱਕ ਬਲੈਕ ਲੋਕ ਬਹੁਤ ਵਧੀਆ ਵੈਬਸਾਈਟ ਹੈ, ਪੁਰਾਣੇ ਜਿਹੜੇ ਬਹੁਤ ਕਰੜੇ ਮਤਲਬ ਜਰਨਲਿਸਟ ਨੇ, ਉਹ ਬਲੈਕ ਲੋਕ ਰਿਪੋਰਟਰ ਨੇ ਇਹ ਖਬਰ ਦਿੱਤੀ ਹੈ ਕਿ 11 ਮਾਰਚ ਨੂੰ ਹੀ ਕੋਈ ਕੰਪਨੀ ਨਹੀਂ ਸੱਦੀ, ਕਿਸੇ ਤੋਂ ਬਿਡ ਨਹੀਂ ਦਿੱਤੀ, ਸਿੱਧੇ ਸੱਦ ਕੇ ਮੈਡੀਕੋਮ ਨੂੰ 382 ਮਿਲੀਅਨ ਦਾ ਕੰਟਰੈਕਟ। ਨਵਦੀਪ ਬੈਂਸ ਇਨਵੋਲਵ ਆ ਉਹਦੇ ਚ, ਤੇ ਨਾਲ ਉਹਦੇ ਵਿੱਚ ਇਨਵੋਲਵ ਹੈ ਅਨੀਤਾ ਆਨੰਦ ਜੀ।
ਤੇ ਉਹ ਹਲੇ ਤੱਕ ਕੋਈ ਮਾਸਕ ਨਹੀਂ ਬਣਿਆ, KN95 ਇਹ ਮਾਸਕ ਬਣਾਉਣੇ ਸੀ ਮੈਡੀਕਲ ਮਾਸਕ, ਤੇ ਫੈਕਟਰੀ ਹਲੇ ਲੱਗਣੀ ਹੈ, ਮਹੀਨੇ ਹੋ ਗਏ 5 ਲੋਕਾਂ ਨੂੰ ਜਬਕਦਿਆਂ, ਤੇ ਇਹ ਕਦ ਫੈਕਟਰੀ ਲੱਗਣੀ ਹੈ, ਕਦ ਇਹ ਬਣਨੇ ਨੇ ਤੇ ਕਦ ਮਿਲਣੇ ਨੇ। ਪਰ ਆਪਾਂ ਕੰਟਰੈਕਟ ਕਰਤਾ ਵੀ ਆ ਚੱਕੋ, ਕਿਸੇ ਹੋਰ ਕੰਪਨੀ ਨੂੰ ਕਿਸੇ ਨੇ ਨਹੀਂ ਸੱਦਿਆ, ਕੰਸਰਵੇਟਿਵ ਐਮ ਪੀ ਕਹਿ ਲਈ ਮੈਕੌਲੀ ਨੇ ਇਹ ਪੂਰਾ ਓਪਨਲੀ ਸਵਾਲ ਪੁੱਛੇ ਨੇ ਨਵਦੀਪ ਬੈਂਸ ਨੂੰ ਵੀ ਇਹ ਕੀ ਕਹਾਣੀ ਕੀ ਹੈ, ਤੇ ਨਾਲ ਰੋਇਸ ਜਿਹੜਾ ਇੱਕ ਰੋਇਸ ਮੈਕਡੋਨਲ ਸਪੋਕਸਪਰਸਨ ਆ ਇੰਡਸਟਰੀ ਮਿਨਿਸਟਰੀ ਦਾ, ਤੇ ਕਿਹਨੇ ਮੈਡੀਕੋਮ ਨੂੰ ਸੱਦਿਆ ਉਹ ਦੱਸ ਨਹੀਂ ਰਿਹਾ ਅੰਦਰੋਂ। ਮੈਡੀਕੋਮ ਨੂੰ ਸੱਦ ਕੇ ਇਹ ਕੰਪਨੀ ਕੀ ਆ, ਕੰਪਨੀ ਦੇ ਮਾਲਕ ਕੌਣ ਹੈ, ਇਹ ਵੀ ਆ ਕੇ ਕੁਛ ਦਿਨਾਂ 'ਚ ਤੁਹਾਨੂੰ ਪਤਾ ਲੱਗ ਜਾਣਾ ਵੀ ਕਿਹਨੂੰ ਇਹ ਕੰਟਰੈਕਟ ਕੀਤਾ, ਬੰਦੇ ਕਿਵੇਂ ਸੀ। 10 ਵਾਰ 3-4 ਮਹੀਨਿਆਂ ਦੇ ਵਿੱਚ ਉਹ ਆ ਕੇ ਮਿਨਿਸਟਰ ਨੂੰ ਮਿਲੇ ਨੇ ਨਵਦੀਪ ਬੈਂਸ ਨੂੰ, ਉਹਦੇ ਸੀਨੀਅਰ ਲੌਬੀਅਸਟ। ਇੱਥੇ ਲੌਬੀਅਸਟ ਇੱਕ ਨਾਂ ਬਹੁਤ ਵਧੀਆ, ਲੌਬੀਅਸਟ ਮਤਲਬ ਉਹ ਬੰਦੇ ਜਿਹੜਾ ਜਿਵੇਂ ਪੰਜਾਬ ਦੇ ਪਿੰਡਾਂ 'ਚ ਪਿੰਡ ਦਾ ਸਰਪੰਚ ਲੰਬੜ ਐਸ ਐਚ ਓ ਤੋਂ ਕੰਮ ਕਰਾਉਂਦਾ, ਡੀਸੀ ਐਸ ਐਸ ਪੀ ਦੇ ਬੰਦੇ ਜ਼ਿਲ੍ਹੇ ਸੱਦੇ ਹੁੰਦੇ ਨੇ, ਇਹ ਛੱਡੇ ਹੋਏ ਨੇ ਉੱਥੇ, ਉਹ ਟੈਕਸ ਨਹੀਂ ਦਿੰਦੇ। ਇੱਥੇ ਇਹ ਲੌਬੀਅਸਟ ਟੈਕਸ ਦਿੰਦੇ ਆ ਸਰਕਾਰ ਨੂੰ, ਫਰਕ ਇੰਨਾ ਹੀ। 10 ਸਾਲ ਦਾ ਕੰਟਰੈਕਟ ਹੈ, $382 million ਦਾ ਨਵਦੀਪ ਬੈਂਸ ਤੇ ਅਨੀਤਾ ਆਨੰਦ ਜੀ ਨੇ ਦਿੱਤਾ। ਨਵਦੀਪ ਬੈਂਸ ਜੀ ਉਹ ਨੇ ਜਿਹਨਾਂ, ਉਹ ਕਹਿੰਦੇ ਮੇਰੇ ਬਿਨਾਂ ਪੱਤਾ ਨਹੀਂ ਝੁੱਲ ਸਕਦਾ ਬ੍ਰੈਂਪਟਨ 'ਚ। ਹਰ ਇੱਕ ਬ੍ਰੈਂਪਟਨ ਦੇ ਵਿੱਚ ਪੋਲੀਟੀਕਲ ਕੋਈ ਵੀ ਇਨਵੋਲਵ ਨੂੰ ਪੁੱਛ ਲਿਓ ਵੀ MLA ਤੇ ਕੌਂਸਲਰ ਤੋਂ ਥੱਲੜੇ ਲੈਵਲ ਤੋਂ ਲੈ ਕੇ ਕੋਈ ਵੀ, ਉਹ ਕਹਿੰਦੇ ਵੀ ਸਾਡੀ ਇਹ ਸਾਡੇ ਬਿਨਾਂ ਨਹੀਂ ਇਹ ਗੱਲ ਹੋ ਸਕਦੀ, ਇਹ ਸਾਡੇ ਰਾਹੀਂ ਹੋਊ। ਅਸੀਂ ਕਿਹਨੂੰ MLA ਦੀਆਂ ਟਿਕਟਾਂ ਦਵਾਉਣੀਆਂ ਨੇ, ਕਿਹਨੂੰ MP ਦੀਆਂ ਟਿਕਟਾਂ ਦਵਾਉਣੀਆਂ ਨੇ, ਕਿਹਨੂੰ ਕੌਂਸਲਰ ਦੀਆਂ ਦਵਾਉਣੀਆਂ ਨੇ। ਇਹ ਨੌ ਜਿਹਾ ਵੀ ਪਿੱਛੇ ਜਿਹਾ ਆਇਆ ਸੀ, ਇੱਕ ਜ਼ਮੀਨ ਜਿਹੜੀ ਖਰੀਦ ਕੇ ਦੁਬਾਰਾ ਵੇਚੀ ਸੀ ਬ੍ਰੈਂਪਟਨ ਦੀ ਮਿਊਂਸਪੈਲਿਟੀ ਨੂੰ, ਇੱਕ ਜਿੱਥੇ ਦੀ ਓਵਰਪਾਸ ਨਿਕਲੇ, ਜਦ ਵੀ ਨੌ ਆਇਆ ਸੀ। ਤੇ ਫੁੱਫੜ ਜੀ ਹੋਣੀ ਬੈਂਸ ਉਹਨਾਂ ਦੇ ਬਲ ਹੋਣੀ ਆਪਣੇ ਇੱਕ ਵਾਰ ਬੋਲ ਕੇ ਗਏ ਵੀ ਜਿਹਨਾਂ ਨੂੰ ਅਸੀਂ ਹੱਥੀ ਸਭ ਕੁਛ ਉਂਗਲਾਂ ਫੜ ਫੜ ਸਿਖਾਇਆ, ਉਹ ਸਾਨੂੰ ਦੱਸ ਦਿਆ ਵੀ ਰਾਜਨੀਤੀ ਕਿਵੇਂ ਹੁੰਦੀ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਜਿਹਾ ਕੁਛ ਚੱਲ ਰਿਹਾ। ਤੇ ਉਸ ਤੋਂ ਬਾਅਦ ਇੱਕ ਹੋਰ ਬੇਲਿਸ ਮੈਡੀਕਲ ਆ, ਜਿਹਦੇ ਵਿੱਚ ਕੁਬੈਕ ਦਾ ਲਿਬਰਲ MP ਹੈ, ਇਸ ਬੇਲਿਸ ਕੰਪਨੀ ਨੂੰ 10,000 ਵੈਂਟੀਲੇਟਰ ਬਣਾਉਣ ਦਾ ਜਿਹੜਾ ਕੰਮ ਦਿੱਤਾ, 10,000 ਵੈਂਟੀਲੇਟਰ October 21 ਤੱਕ ਇਹਨਾਂ ਨੇ ਦੇਣਾ। ਇੱਕ ਵੀ ਹਲੇ ਤੱਕ ਵੈਂਟੀਲੇਟਰ ਕੋਈ ਵੀ ਹਲੇ ਅਪਰੂਵ ਨਹੀਂ ਹੋਇਆ। ਇਹ 2019 ਚ MP ਦੇ ਦਫ਼ਤਰ ਚੋਂ ਬਾਹਰ ਨਿਕਲਿਆ, ਕਨਫਲਿਕਟ ਆਫ ਇੰਟਰਸਟ ਇਹਦੇ ਤੇ ਉੱਪਰ ਲੱਗਦਾ 2 ਸਾਲ ਦਾ, ਕਾਮਨ ਇੰਡਸਟਰੀ ਕਮੇਟੀ ਦੇ ਵਿੱਚ ਰਿਹਾ 2 ਸਾਲ, ਇਹ ਕਾਮਨ ਇੰਡਸਟਰੀ 'ਚ ਰਿਹਾ ਬੇਲਸ। ਉਹਦੇ ਬਾਅਦ ਕਨਫਲਿਕਟ ਆਫ ਇੰਟਰਸਟ ਇਹਦੇ ਤੇ ਲੱਗਦਾ, ਜਿਹੜਾ ਵੀ ਕੋਈ MP ਹੋਵੇ ਉਹ ਕਦੇ ਵੀ ਆਪਣੇ ਪਹਿਲੇ ਦਫ਼ਤਰ ਦਾ ਫਾਇਦਾ ਨਹੀਂ ਲੈ ਸਕਦਾ 1 ਸਾਲ ਲਈ। ਇਹਨੇ ਅਕਤੂਬਰ 'ਚ ਹਲੇ ਸਾਲ ਹੋਣਾ, ਪਹਿਲੇ ਕੰਮ ਕਰਤਾ ਬੇਲਸ। BFC 560 ਵੈਂਟੀਲੇਟਰ ਜਿਹੜੇ ਨੇ ਉਹ 10,000 ਬਣਾਉਣ ਦਾ ਠੇਕਾ ਘਰੇ, ਤੇ ਜਦ ਉਹਨੂੰ ਪੁੱਛਿਆ ਵੀ ਤੈਨੂੰ ਪਤਾ ਨੀ, ਉਹ ਕਹਿੰਦਾ ਮੈਨੂੰ ਨਾ ਗਲਤੀ ਲੱਗ ਗਈ ਮੇਰੇ ਗੂਗਲ ਕੈਲੰਡਰ। ਦੇਖੋ ਕਿੱਡੀ ਹਾਸੋ ਹਾਣੀ ਇਹ ਮਿਨਿਸਟਰ ਆਪਣੇ MP ਗੱਲ ਕਰ ਰਿਹਾ, ਕਹਿੰਦਾ ਮੈਂ ਮਿਸਟੇਕ ਕੀਤੀ ਮੇਰੇ ਗੂਗਲ ਕੈਲੰਡਰ ਕਰਕੇ, ਕਹਿੰਦਾ ਮੈਂ ਉਹਦੇ ਬਾਅਦ ਮੈਨੂੰ, ਮੈਂ ਥੋੜਾ ਜਿਹਾ ਪ੍ਰੈਸ਼ਰ 'ਚ ਆ, ਤੇ ਉਸ ਤੋਂ ਬਾਅਦ ਹੁਣ ਮੈਂ ਕਦੇ ਇਹੋ ਜਿਹਾ ਕੀਤਾ ਨੀ, ਹੁਣ ਮੈਂ ਜਿਮ ਜਾਂਦਾ, ਸੋਨੇ 'ਚ ਬਹਿੰਦਾ, ਮੇਰੀ ਨਰਵਸ ਐਨਰਜੀ ਠੀਕ ਨਹੀਂ, ਤੇ ਮੈਂ ਹੁਣ ਠੀਕ ਹੋ ਰਿਹਾ ਤਾਂ ਮੈਨੂੰ ਹੁਣ ਪਤਾ ਲੱਗੂ ਮੈਂ ਕੀ ਠੀਕ ਕੀਤਾ ਕੀ ਨਹੀਂ ਗਲਤ ਕੀ। ਆਹ ਕੁਝ ਹੋ ਰਿਹਾ ਕੋਰੋਨਾ ਦੇ ਵਿੱਚ ਵੀ ਚੈਰਿਟੀ। ਉਹਦੇ ਬਾਅਦ ਟਿਲਫਰਡ ਦੇ ਘਰ ਵਾਲੇ ਨੂੰ ਜਿਹੜਾ ਸਬਸਿਡੀ ਬਿਜ਼ਨਸ ਵਾਲਿਆਂ ਨੂੰ ਦੇਣੀ ਸੀ $1 billion ਦਾ, $2.5 billion, ਉਹ 'ਚ $84 million ਦੀ ਫੀਸ ਉਸ ਕੰਪਨੀ ਨੂੰ ਜਿਹਦੇ 'ਚ ਚੀਫ ਆਫ ਸਟਾਫ ਦਾ ਘਰ ਵਾਲਾ ਜਨਵਰੀ ਦੇ ਵਿੱਚ ਜੁਆਇਨ ਕਰਦਾ, ਜਿਹੜਾ ਇਹੋ ਜਿਹਾ ਕੰਮ ਕਦੇ ਵੀ ਉਸ ਕੰਪਨੀ ਨੇ ਨਹੀਂ ਕੀਤਾ, ਮੌਰਗੇਜ ਪ੍ਰੋਵਾਈਡਰ ਦੇ ਪੈਕ ਵਾਲੇ, ਤੇ ਉਹਨੂੰ ਚੱਕ ਕੇ ਦਿੱਤਾ। ਵੀ ਚੈਰਿਟੀ ਉਹਨੂੰ ਦਿੱਤੀ ਜਿਹ 'ਚ $500 million ਟਰੂਡੋ ਦੇ ਪਰਿਵਾਰ ਨੂੰ ਪੈਸੇ ਮਿਲੇ ਨੇ। ਉਹਦੇ ਬਾਅਦ ਨਵਦੀਪ ਬੈਂਸ ਉਹਨਾਂ ਨੂੰ ਤੇ ਅਨੀਤਾ ਆਨੰਦ ਕੰਟਰੈਕਟ ਕਰ ਰਹੇ ਨੇ 10 ਸਾਲ ਦਾ, $382 million ਦਾ। ਇੱਕ ਵੀ ਹਲੇ ਤੱਕ ਇੱਕ ਵੀ ਮਾਸਕ ਨਹੀਂ ਬਣਿਆ, ਹਲੇ ਫੈਕਟਰੀ ਲੱਗਣੀ ਹੈ। ਐਕਸ ਮਿਨਿਸਟਰ ਨੂੰ 10,000 ਵੈਂਟੀਲੇਟਰ ਬਣਾਉਣ ਦਾ ਕੰਟਰੈਕਟ ਕਰ ਦਿੱਤਾ, ਤੇ ਉਹਦੇ ਬਾਅਦ ਉਹ ਹਲੇ ਤੱਕ ਕੋਈ ਵੈਂਟੀਲੇਟਰ ਅਪਰੂਵ ਨਹੀਂ ਹੋਇਆ। October 21 ਤੱਕ ਉਹਨੇ 10,000 ਦੇਣਾ, ਹਲੇ ਤੱਕ ਕੋਈ ਅਪਰੂਵਲ ਨਹੀਂ ਹੋਈ। ਕਨਫਲਿਕਟ ਆਫ ਇੰਟਰਸਟ ਦੇ ਵਿੱਚ ਮਿਨਿਸਟਰ ਆਉਂਦਾ, ਕਿਉਂਕਿ 1 ਸਾਲ ਦੇ ਵਿੱਚ ਤੁਸੀਂ ਕੋਈ ਵੀ ਸਰਕਾਰ ਤੋਂ ਕੋਈ ਆਪਣਾ ਦਫ਼ਤਰ ਕੰਮ 1 ਸਾਲ ਦੇ ਵਿੱਚ ਕਰ ਨਹੀਂ ਸਕਦੇ। ਪ੍ਰਿਤਪਾਲ ਸਿੰਘ ਜੀ ਤੁਸੀਂ ਏਅਰ ਤੇ ਲਾਈਨ ਨੰਬਰ 2।
ਹਾਂਜੀ ਸਤਿ ਸ੍ਰੀ ਅਕਾਲ ਗਿੱਲ ਸਾਹਿਬ ਤੇ ਸਤਿ ਸ੍ਰੀ ਅਕਾਲ ਤੁਹਾਡੇ ਲਿਸਨਰ ਨੂੰ ਤੇ ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਬਹੁਤ ਵਿਸਥਾਰ ਪੂਰਵਕ ਗੱਲਾਂ ਕੀਤੀਆਂ ਨੇ ਤੇ ਮੈਂ ਤੁਹਾਡੇ ਸਰੋਤਿਆਂ ਨੂੰ ਇਹ ਚੀਜ਼ ਦੱਸਣਾ ਚਾਹੁੰਦਾ ਕਿ ਮੈਂ ਇੱਕ ਮੁਹਿੰਮ ਵਿੱਢੀ ਹੈ 7 scams 7 days ਔਰ ਰੋਜ਼ ਇੱਕ ਸਕੈਮ ਦਿਆਂਗਾ ਜੀ ਤੁਸੀਂ ਦੇਖੋਗੇ ਸੋਮਵਾਰ ਮੈਂ ਵੈਂਟੀਲੇਟਰਾਂ ਦਾ ਖੁਲਾਸਾ ਕੀਤਾ ਸੀ ਜਿਹੜਾ ਪਾਰਲੀਮੈਂਟ ਚ ਵੀ ਉਹਨੂੰ ਰੌਲਾ ਪੈ ਰਿਹਾ ਗਲੋਬਲ ਮੇਲ ਨੇ ਵੀ ਪ੍ਰਿੰਟ ਕੀਤੀ ਉਹਦੀ ਨਿਊਜ਼ ਕੱਲ ਅੱਛਾ ਜੀ ਫਿਰ ਉਸ ਤੋਂ ਬਾਅਦ ਕੱਲ ਮੈਂ ਮਾਸਕ ਦਾ ਦੱਸਿਆ ਸੀਗਾ ਕਿ ਵੀ ਮਾਸਕ ਦੇ ਵਿੱਚ $320 billion ਕੰਪਨੀ ਲੈ ਗਈ ਔਰ ਉਹਨਾਂ ਨੇ ਵਾਅਦਾ ਕੀਤਾ ਸੀ ਅਸੀਂ ਫੈਕਟਰੀ ਲਾਵਾਂਗੇ ਉਹਨਾਂ ਨੇ ਕੋਈ ਫੈਕਟਰੀ ਨਹੀਂ ਲਾਈ ਉਹਨਾਂ ਨੇ ਫੈਕਟਰੀਆਂ ਜਿਹੜੀਆਂ ਕੈਨੇਡਾ ਤੋਂ ਬਾਹਰ ਨੇ ਔਰ ਉਹ ਕੰਟਰੀਆਂ ਉਹਨਾਂ ਨੂੰ ਉੱਥੋਂ ਮਾਸਕ ਕੈਨੇਡਾ ਨੂੰ ਭੇਜਣ ਨਹੀਂ ਦਿੰਦੇ ਔਰ ਪੈਸੇ ਉਹ ਲੈ ਗਏ ਨੇ ਔਰ ਨਾ ਫੈਕਟਰੀ ਲੱਗੀ ਹੈ ਨਾ ਮਾਸਕ ਆਏ ਨੇ ਔਰ ਟਰੂਡੋ ਸਾਹਿਬ ਤੇ ਨਵਦੀਪ ਬੈਂਸ ਆਪਣੀ ਪਿੱਠ ਬੰਨ੍ਹ ਰਹੇ ਸੀ ਮੇਡ ਇਨ ਕੈਨੇਡਾ ਮਾਸਕ ਬਣਾਵਾਂਗੇ ਇਹ ਇਹਨਾਂ ਦੇ ਹਾਲਾਤ ਨੇ ਅੱਜ ਜਿਹੜਾ ਮੈਂ ਖੁਲਾਸਾ ਕੀਤਾ ਉਹ ਕੀਤਾ ਜਿਹੜੀ ਸਪਾਰਟਨ ਦੀ ਇੱਕ ਡੱਬੀ ਬਣੀ ਸੀ ਨਾ ਕੁਇਕ ਟੈਸਟ ਦੀ ਕੋਵਿਡ 19 ਟੈਸਟ ਦੀ ਉਹ ਵੀ ਤੁਸੀਂ ਦੇਖੋ ਕਿ $150 million ਲੈ ਗਏ ਔਰ ਉਹ ਡੱਬੀ ਠੋਸੋਗੀ ਔਰ ਟੈਕਸ ਪੇਅਰ ਦਾ ਪੈਸਾ ਵੇਸਟ ਕਰਤਾ ਕੱਲ ਇੱਕ ਨਵਾਂ ਖੁਲਾਸਾ ਹੋਰ ਕਰੂੰਗਾ ਹਰਜੀਤ ਜੀ 7 days 7 scams ਲਿਬਰਲ ਤੁਹਾਨੂੰ ਮੈਂ ਦਿਖਾਉਣਾ ਕਿਵੇਂ ਕਰ ਰਹੇ ਤੁਸੀਂ ਵੈਂਟੀਲੇਟਰ ਬਾਰੇ ਦੱਸਿਆ ਕਿ ਇੱਕ ਐਕਸ MP ਜਿਹਨੂੰ ਅਜੇ ਸਾਲ ਵੀ ਨਹੀਂ ਹੋਇਆ ਔਰ 10,000 ਵੈਂਟੀਲੇਟਰ ਦਾ ਉਹ ਠੇਕਾ ਲੈ ਗਿਆ ਪੈਸੇ ਲੈ ਗਿਆ ਔਰ ਇੱਕ ਵੀ ਵੈਂਟੀਲੇਟਰ ਕਿਸੇ ਵੀ ਹੈਲਥ ਅਥਾਰਟੀ ਨੇ ਪਾਸ ਨਹੀਂ ਕੀਤਾ ਸਾਰੇ ਦੇ ਸਾਰੇ ਫੇਲ ਹੋ ਗਏ ਔਰ ਸਾਡੇ ਨਵਦੀਪ ਬੈਂਸ ਸਾਹਿਬ ਇਹ ਕਹਿੰਦੇ ਰਹੇ ਅਸੀਂ ਮੇਡ ਇਨ ਕੈਨੇਡਾ ਵੈਂਟੀਲੇਟਰ ਬਣਾ ਲਏ ਜੀ ਅਸੀਂ 30,000 ਵੈਂਟੀਲੇਟਰ ਪ੍ਰੋਡਿਊਸ ਕਰ ਦਾਂਗੇ ਅਗਲੇ 6 ਮਹੀਨਿਆਂ ਚ ਸੈਕਿੰਡ ਵੇਵ ਆਉਣ ਨੂੰ ਤਿਆਰ ਬੈਠੀ ਹੈ ਔਰ ਨਾ ਇਹਨਾਂ ਦੇ ਕੋਲ ਮਾਸਕ ਮੈਨੂਫੈਕਚਰਿੰਗ ਆਈ ਨਾ ਇਹਨਾਂ ਕੋਲ ਵੈਂਟੀਲੇਟਰ ਮੈਨੂਫੈਕਚਰ ਆਏ ਤੇ ਤੁਸੀਂ ਦੇਖੋ ਕਿ ਪੈਸੇ ਵੀ ਐਡਵਾਂਸ ਦੇ ਤੇ ਪਤਾ ਹੀ ਨਹੀਂ ਵੀ ਕਿੱਥੇ ਗਏ $millions ਕੋਈ ਮਤਲਬ ਕਿ ਇਹ ਨਹੀਂ ਵੀ 20,000-50,000 million 300-300 million 400-400 million ਕੀ ਹੋ ਰਿਹਾ ਮੁਲਕ ਦੇ ਅੰਦਰ ਪ੍ਰਿੰਸੀਪਲ ਸਿੰਘ ਜੀ ਇੱਕ ਦੱਸਿਓ ਜਿਹੜਾ ਮਾਸਕ ਵਾਲਾ ਕੰਟਰੈਕਟ ਦਿੱਤਾ ਉਹ ਨੀਤਾ ਆਨੰਦ ਵੀ ਇਨਵੋਲਵ ਨੇ ਉਹ ਡਾਇਰੈਕਟ ਮਿਨਿਸਟਰ ਨੇ ਇਹ ਮਿਨਿਸਟਰ ਆਫ ਇਨੋਵੇਸ਼ਨ ਆ ਤੇ ਇਹਦੇ ਰਾਹੀਂ ਫੈਕਟਰੀ ਲਵਾਉਣੀ ਸੀ ਪਹਿਲਾਂ ਇਹਦੇ ਦਫ਼ਤਰ ਚ ਉਹਦੇ ਲੌਬੀਅਸਟ 10 times ਆਏ ਨੇ 3 months ਚ ਨਵਦੀਪ ਬੈਂਸ ਦੇ ਮੈਂ ਉਹ ਦੱਸਿਆ ਜੀ ਇਹ ਜਿਹੜੀ ਅਸੀਂ ਜਿਹੜੀ ਨੈਟਵਰਕਿੰਗ ਹੈਗੀ ਹੈ ਜਿਹੜੀ ਤੁਸੀਂ ਵੈਬਸਾਈਟ ਦਾ ਨਾਂ ਲਿੱਤਾ ਹੈਗਾ ਉਹਦੇ ਵਿੱਚ ਤੁਸੀਂ ਦੇਖੋ ਕਿ ਆਟੋਆ ਦੇ ਆਲੇ ਦੁਆਲੇ ਘੱਟੋ ਘੱਟ ਵੀ ਇਹਨਾਂ ਦੇ 100 ਤੋਂ ਉੱਪਰ ਜਰਨਲਿਸਟ ਕੰਮ ਕਰ ਰਹੇ ਨੇ ਜਿਹੜੇ ਫ੍ਰੀਲੈਂਸਰ ਨੇ ਜਿਨ੍ਹਾਂ ਦੇ ਵਿੱਚ ਮੈਂ ਵੀ ਕੋਸ਼ਿਸ਼ ਕਰ ਰਿਹਾ ਕਿ ਵੀ ਅਸੀਂ ਵੱਧ ਤੋਂ ਵੱਧ ਡਿਗ ਆਊਟ ਕਰੀਏ ਕਿ ਕੋਵਿਡ 19 ਦੇ ਵਿੱਚ ਵੀ ਚੈਰਿਟੀ ਤਾਂ ਇੱਕ ਪਾਸੇ ਸੀਗੀ ਤੁਸੀਂ ਦੇਖੋ ਕਿ ਮਤਲਬ ਕਿ $84 million ਜਿਹੜਾ ਇਹਨਾਂ ਨੇ ਠੇਕਾ ਦੇਤਾ ਮੋਰਗੇਜ ਕੰਪਨੀ ਨੂੰ ਜਿਹਦੇ ਵਿੱਚ ਜਿਹੜਾ ਆਪਣੀ ਕੇਤੀ ਟੈਡਫੋਰਡ ਦਾ ਹਸਬੈਂਡ ਰੋਬਰਟ ਸਿਲਵਰ ਜਿਹੜਾ ਕਿ ਲਿਬਰਲ ਦਾ ਮੀਡੀਆ ਮੈਨੇਜਰ ਰਿਹਾ ਜੀ ਕੈਂਪਿੰਗ ਮੈਨੇਜਰ ਰਿਹਾ ਪ੍ਰਾਈਮ ਮਿਨਿਸਟਰ ਆਫਿਸ ਦੇ ਵਿੱਚ ਉਹ ਐਕਟਿਵਲੀ ਕੰਮ ਕਰਦਾ ਰਿਹਾ ਜਨਵਰੀ ਚ ਜਿਹੜੀ ਇਹ ਹੁਣ ਦੇ ਰਹੇ ਨੇ ਜੀ ਅਸੀਂ ਸਕਰੀਨ ਸੈੱਟ ਕਰਤੀ ਸੀ ਸਕਰੀਨ ਤਾਂ ਸੈੱਟ ਇਹ ਕੀਤੀ ਸੀ ਜਨਵਰੀ ਦੇ ਵਿੱਚ ਵੀ ਕੇਤੀ ਟੈਡਫੋਰਡ ਦੇ ਹਸਬੈਂਡ ਜਿਹੜੇ ਫਾਈਨੈਂਸ਼ੀਅਲ ਚੀਫ ਫਾਈਨੈਂਸ਼ੀਅਲ ਐਡਵਾਈਜ਼ਰ ਨੇ ਪ੍ਰਾਈਮ ਮਿਨਿਸਟਰ ਆਫਿਸ ਦੇ ਵਿੱਚ ਜਿਨ੍ਹਾਂ ਨੂੰ ਚੀਫ ਆਫ ਸਟਾਫ ਵੀ ਕਹਿ ਦਿੰਦੇ ਹੈਗੇ ਆ ਵੀ ਉਹਨਾਂ ਦੇ ਹਸਬੈਂਡ ਮੋਰਗੇਜ ਕੰਪਨੀ ਜਾ ਰਹੇ ਨੇ ਕੋਈ ਕਨਫਲਿਕਟ ਉਸ ਟਾਈਮ ਤੇ ਉਹ ਕੰਪਨੀ ਕੋਈ ਬਿਜ਼ਨਸ ਨਹੀਂ ਕਰਦੀ ਸੀਗੀ ਸਰਕਾਰ ਦੇ ਨਾਲ ਔਰ ਜਦੋਂ ਉਹਨੇ ਬਿਜ਼ਨਸ ਕੀਤਾ ਕੋਵਿਡ 19 ਸਭ ਨੂੰ ਪਤਾ ਕਿ ਅਪ੍ਰੈਲ ਤੋਂ ਬਾਅਦ ਆਇਆ ਜਿਹੜੀ ਸਕਰੀਨ ਸੈੱਟ ਕੀਤੀ ਜਨਵਰੀ ਦੇ ਵਿੱਚ ਔਰ ਉਸ ਤੋਂ ਬਾਅਦ ਉਹ ਕੰਪਨੀ ਕਿਵੇਂ ਬਿਜ਼ਨਸ ਕਰਨ ਲੱਗ ਗਈ ਉਹਨੂੰ ਕਿਵੇਂ ਮਤਲਬ ਕਿ ਠੇਕਾ ਮਿਲ ਗਿਆ ਜਿਹੜਾ ਤੁਹਾਡਾ ਕਮਰਸ਼ੀਅਲ ਰੈਂਟ ਅਸਿਸਟੈਂਟ ਪ੍ਰੋਗਰਾਮ ਹੈਗਾ ਉਹ ਸਰਕਾਰ ਨੇ ਆਪਣੇ ਬੰਦਿਆਂ ਤੋਂ ਕਿਉਂ ਨਹੀਂ ਚਲਵਾਇਆ ਉਹ ਠੇਕੇ ਦੇ ਕੇ ਉਹਨਾਂ ਨੂੰ ਮਤਲਬ ਕਿ $84 million ਐਡਮਿਨਿਸਟ੍ਰੇਸ਼ਨ ਦੇ ਪੈਸੇ ਦੇ ਤੇ ਜਿਵੇਂ ਤੁਹਾਨੂੰ ਵੀ ਚੈਰਿਟੀ ਚ ਪਤਾ ਕਿ $30 million ਟ੍ਰਾਂਸਫਰ ਕਰਦੇ ਸੀ ਜੇ ਤੁਸੀਂ $22 million ਅਜੇ ਵਾਪਸ ਆਏ ਨਾ $8 million ਦਾ ਅਜੇ ਪਤਾ ਹੀ ਲੱਗ ਰਿਹਾ ਕਿੱਥੇ ਹੈਗਾ ਕੱਲ ਇਹ ਵੀ ਕਮੇਟੀ ਦੇ ਇਹ ਜਿਹੜੀ ਪਾਰਲੀਮੈਂਟ ਕਮੇਟੀ ਫਾਈਨੈਂਸ਼ੀਅਲ ਕਮੇਟੀ ਬਣੀ ਉੱਥੇ ਇਹ ਵਿਦੇਸ਼ ਚੱਕਰ ਤੋਂ ਸਵਾਲ ਪੁੱਛਿਆ ਗਿਆ ਸੀ ਔਰ ਉਹਨੂੰ ਜਵਾਬ ਨਹੀਂ ਆ ਰਿਹਾ ਸੀ ਵੀ ਉਹ ਪੈਸੇ ਵਾਪਸ ਆਏ ਕਿ ਨਹੀਂ ਆਏ ਔਰ ਬਾਅਦ ਚ ਪਤਾ ਲੱਗਾ ਕਿ ਵੀ $22 million ਆ ਗਿਆ $8 million ਅਜੇ ਨਹੀਂ ਆਇਆ ਉਹ ਤਾਂ ਮੈਂ ਤਾਂ ਦੇਖੋ ਜੀ ਪਹਿਲੇ ਦਿਨ ਤੋਂ ਕਹਿ ਰਿਹਾ ਕਿ ਤੁਹਾਡਾ ਜਿਹੜਾ ਮਾਲ ਹੈ ਚੋਰਾਂ ਦਾ ਮਾਲ ਸਮਝ ਕੇ ਡਾਂਗਾਂ ਦੇ ਗੱਜਾਂ ਨਾਲ ਲੁਟਾਇਆ ਜਾ ਰਿਹਾ ਹੈ ਔਰ ਹੁਣ ਤੁਸੀਂ ਦੇਖੋ ਕਿ ਅਸੀਂ $962 billion ਡੈਫੀਸ਼ੀਟ ਚਲੇ ਗਏ ਕੈਨੇਡੀਅਨ ਜਿਹਨੂੰ ਬੱਚੇ ਸਾਡੇ ਅਗਲੇ 2040 ਤੱਕ
टैक्स पे कर करके दुगनी मेहनत कर करके लाणगे। हुण तां पिछली वार तां पिछली सरकार ने अपना डेफिशिएट सीएन रेल बेच के ला लिया सीगा, ये सरकार हुण साडे कोल तां एसेट कोई नहीं है, कित्थों लाएगी। मैं तां हैरान हां कि हो की रहा। अच्छा, अगले चार दिन जो चार स्कैम होर दूंगा जी। हांजी सर, प्रतपाल सिंह जी सुनियो, पार्टी कबैकवा के लीडर ब्लैंशन ने यह गल कह दी कि जे ट्रूडो मॉर्नो के टेलीफोन रिजाइन नहीं करते, मैं आके फाल के कॉल कर देनी इलेक्शन। यह गल सही है भी फाल के इलेक्शन हो सकती है? देखो जी, इन सियासी जे मैं देखना नजरिए दे नाल दो चीजा समझ वाली ने। पहली गल तो कंजरवेटिव अजे तक लीडर इलेक्ट नहीं हो, कंजरवेटिव भी नहीं चाहती सरकार गिर नहीं, सरकार गिर सकते सके। हाँ, जो लीडर इलेक्ट हो जाएगा उस तो बाद कंजरवेटिव का धड़ा किन्नी स्ट्रोंगली इस चीज न हक आती है यह देखने वाली होगी। दूजी गल है कि ऑपोजिशन लिबरल पार्टी के सन लांच कामयाब होंगी है कि नहीं होंगी, बिल मरे हटाने कामयाब होंगी कि नहीं होंगी, उन्हें ते बेस है। जे उन्होंने हटा दिता जाता है तो हो सकता है कि यह कुछ टल जाए, जे नहीं हटाया जाता तो यह जोर फट जाए। उस तो बाद सब तो इंपोर्टेंट जेड़ा इवेंट मतलब कि समा होएगा जदों एथिक कमीशन की रिपोर्ट आनी है, उनके विच किनू किनू वह गुनाहगार साबित करते हैं, किनू किनू वह क्योंकि माफी तो पहले ही मंग चुके ने, गुना अपनी गलती तो कबूल कर चुके ने। हुण गलती दे विच किहड़े किहड़े व्यक्ति ने, किन्ने किन्ने ने, उन्हां दा की इंटरस्ट सीगा और किन्ने सबूत अगे आते हैं, उन्हें तो बेस हैगा। उस टाइम से हालात बन सकते सरकार कहते, पर मैं डाउट है कि जगमीत सिंह इस चीज के हक च नहीं है, क्योंकि अच्छा सारा दरमदार एनडीपी के उत्ते है जी। अच्छा, अखीर च एक दस के जायो, जिहड़ी तुसीं टेस्ट वाली टेस्ट किट की गल की वह सवार के समझायो, उहदे विच की तुसीं लभिया? देखो जी, 150 मिलियन डॉलर खराब करता स्पार्टन की डब्बी बनी, बड़ी धूमधाम जी कनेडा ने अपनी टेस्ट किट बना ली, बाद हेल्थ अथॉरिटिया ने उन्होंने रिजेक्ट करता कि उनके सारे जेडे टेस्ट ने रिजल्ट एक्यूरेट नहीं है। और उस कंपनी नो मेड इन कैनेडा टेस्ट किट बनाने के पैसे दिते गए और वो पैसे एक तरह ड्रेन आउट हो गए और टेस्ट किट वह कामयाबी नहीं हुई, क्योंकि ये कंपनियां जिहड़ियां असीं कल्ली देखते हैं कि भी मतलब कि बमाड़िए पैसे लै जाती, बमाड़िए नहीं लै जाती, बिलियन ऑफ डॉलर बड़िया कंपनियां लैके जांदियां, फार्मास्यूटिकल कंपनियां लैके जांदियां ने, साडे लाबला वर्गे स्टोर के फ्रिज बदली किए जाते हैं, जेडे बिलियन ऑफ डॉलर की इतों कट के बाहरले मुल्क लै जाते, जिन्हों के उत्ते 348 मिलियन डॉलर टैक्स चोरी की रिकवरी की है, कोर्ट के थ्रू रिकवरी हुई है। तो इदा पैसा इन्होंने लुटाया है कि जिमें मतलब कि तुम सोच ही सकते, मैं तो देख देख हैरान हो रहा किसे कितने। अजे तो तुम देखो जिहड़ियां छे तकरीबन इन्होंने 60 मिलियन के करीब सरिंजा मंगाइया ने, 60 मिलियन के करीब स्वाइप मंगाए ने, वह भी अजे एक स्कैम निकल के आएगा, उसकी भी असं जानकारी कढ़ाने की कोशिश कर रहे हैं, जिदन आ गई तो भी अगर जग जाहिर करांगे। धन्यवाद। मतलब कि जिन्हें भी एमपी ने उन्होंने जिन्हें भी चाहते ने लॉबीस रजिस्टर्ड होए बैठे ने कोविड 19 के टेस्टा टेस्ट किटा प्रोवाइड कराने के लिए। थैंक यू जी। बिल्कुल, एक इतने लोकल क्लोज बंदे का भी ना लॉबीस्ट के तौर पर मैं पढ़िया, अपने देसी बंदे का एक बंदा लॉबीस्ट क्लोज है, उसका भी लॉबीस्ट लॉबी कनेडा से जाओ, उसका नौ है टेस्ट। आज तुम सुन लिया जोड़ा कोई दस के हटे हैं, चार चीजा जे तुम इन देखो बिलियनज ऑफ डॉलर बनते हैं, जोड़ा कुछ धजिया उड़ा दी अपने चहेतियां दे दौ कॉन्ट्रैक्ट से 382 दे दौ, उन्होंने एक भी हले तक एक भी मैस्क नहीं बनया, जिथों मैस्क लैके आने वो कंट्री तो अलाउ नहीं कर रहा, जिमें M95 M5 वाल ने भेजना सी मिनीसोटा च लगी फैक्टरी, कह दिता अपने ने सरपंच उन्होंने भी मेरा मास्क नहीं भेज सकते कनेडा, इस तरह हले फैक्टरी लगनी है तो चक के देते पैसे भी ला दो फैक्टरी। लॉबीस्ट 10-10 बार जाके नवदीप बैंस को मिल के आए मार्च तो मई के 10 बार, हले कुछ होर सबूतों की लोड़ है वो भी आ जाएंगे। ये लॉबीस्ट किसका मैसेज आया, कहते जी लॉबीस्ट को समझाओ, लॉबीस्ट कौन ने जिहड़े सब तो क्लोज बंदे होंगे है उन्होंने रजिस्टर कर देंगे राजनीतिक बंदे, वो फिर पता लग जाता भी फलाने का फलाना क्लोज है, जिमें लोकल अपने कोई इतने MP MLA हो इतने भी लॉबीस्ट ने, सूबे च भी लॉबीस्ट ने, शहर च भी लॉबीस्ट ने,
ਉਹ ਕਲੋਜ਼ ਬੰਦਿਆਂ ਨੂੰ ਫਿਰ ਅਗਲੇ ਅਪਰੋਚ ਕਰਦਾ। ਉੱਥੇ ਜਿਵੇਂ ਯਾਰ ਪਿੰਡਾਂ ਦਾ ਤੁਸੀਂ ਸਮਝ ਸਕਦੇ ਹੋ, ਜਿਹਦੀ ਐਸ ਐਚ ਓ ਨਾਲ, ਐਸ ਐਸ ਪੀ ਨਾਲ, ਡੀ ਸੀ ਨਾਲ ਆ ਰਹੀ, ਉਹਨੂੰ ਜਾ ਕੇ 10 ਪਿੰਡਾਂ ਦੇ ਬੰਦੇ ਮਿਲਦੇ ਸੀ ਨਾ, ਉਹ ਬਾਈ ਜੀ ਆਹ ਕੰਮ ਕਰਾ ਦਿਓ ਤੁਸੀਂ ਫਿਰ, ਉਹ ਕਹਿੰਦਾ ਕਰਾ ਦਿੰਦੇ ਆ, ਬਾਕੀ ਦੇਖ ਲਓ ਫਿਰ ਓਕਣੇ ਕਰ ਲਾਂਗੇ ਜਿਵੇਂ ਤੁਸੀਂ ਕਹੋਗੇ, ਐਂ ਕਹਿ ਜਾਂਦੇ ਨਾ। ਇਹ ਇੱਥੇ ਲੀਗਲ ਨੇ, ਜਿਹੜੇ ਲੋਕਲ ਐਮ ਪੀ ਦੀ ਗੱਲ ਚੱਲੀ ਸੀ ਪ੍ਰਿਤਪਾਲ ਸਿੰਘ ਸੇਖੋਂ, ਉਹਨਾਂ ਨੇ ਸਾਰੀ ਉਹ ਇਨਫੋਰਮੇਸ਼ਨ ਕੱਢੀ ਹੋਈ ਹੈ ਜਿਹੜੀਆਂ ਟੈਸਟ ਕਿੱਟਾਂ ਦੇ ਵਿੱਚ, ਉਹ ਵੀ ਲੋਬੀਅਸਟ ਸੀ। ਉਹ ਕਹਿੰਦਾ ਵੀ ਕਿਸੇ ਫੈਕਟਰੀ ਨੂੰ ਐਂ ਕਰ ਦਿਓ ਤੇ ਮੈਨੂੰ ਵੀ ਕਰ ਦਿਓ। ਹੁਣ ਜਦ ਵੱਡੇ ਵੱਡੇ ਪ੍ਰਧਾਨ ਮੰਤਰੀ ਸਾਹਿਬ ਜਿਨ੍ਹਾਂ ਤੋਂ ਅੱਧਾ ਮਿਲੀਅਨ ਡਾਲਰ ਬੇਬੇ ਤੇ ਭਾਈ ਲੈ ਗਏ ਤੇ ਉਹਨਾਂ ਕੰਪਨੀਆਂ ਨੂੰ ਜਦ ਕੰਟਰੈਕਟ ਕਰ ਰਹੇ ਨੇ, ਹੁਣ ਇਹ ਸਾਰੀ ਸਮਝੋ ਤੁਸੀਂ ਵੀ ਜੇ ਨਾ ਇਹਨੂੰ ਮੀਡੀਆ ਕੱਢਦੀ ਹੈ ਚੀਜ਼ ਨੂੰ, ਬਸ ਖਤਮ ਸੀ। ਵੀ ਚੈਰਿਟੀ ਵਾਲਿਆਂ ਨੇ ਸਮਰ ਸਕੂਲ ਜਿਹੜੀ ਸਮਰ ਸਟੂਡੈਂਟ ਗ੍ਰਾਂਟ ਦੇਣੀ ਸੀ, ਇੰਨੇ ਘੰਟੇ ਕਰੋ ਇੰਨੇ ਹਜ਼ਾਰ, ਤੇ ਉਹ ਵਲੰਟੀਅਰ ਪਹਿਲਾਂ ਹੀ ਉਸ ਕੰਪਨੀ ਚ ਚੈਰਿਟੀ ਚ ਕੰਮ ਕਰਦੇ ਆ, ਉਹ ਕਿਹਨੂੰ ਦੇਣਾ ਸੀ 900 million ਤੇ ਉਹਦੀ ਉਹਨੂੰ ਵੰਡਣ ਦੀ 45 million, ਹਾਲਾਂਕਿ ਸਰਕਾਰ ਕੋਲ ਉਹਨਾਂ ਦੇ ਮੁਲਾਜ਼ਮ ਨੇ, ਸਰਵਿਸ ਕੈਨੇਡਾ ਦੇ ਦਫ਼ਤਰ ਜਿੱਥੇ ਜਾ ਕੇ ਤੁਸੀਂ ਅਨਇੰਪਲਾਇਮੈਂਟ ਜੇ ਵੋ ਕਰਦੇ ਹੋ ਉਹ ਸਾਰੇ ਬੰਦ ਕਰਤੇ ਸੀ COVID-19 ਤੇ, ਲਾਓ ਵੀ 2000 ਸਰਵ ਦਾ ਤੁਸੀਂ ਘਰੇ ਚਲੋ, ਤੇ ਉਧਰੋਂ ਇਹ ਪ੍ਰਾਈਵੇਟ ਕੰਪਨੀਆਂ ਨੂੰ ਲੱਭ ਲੱਭ ਕੇ ਕੰਟਰੈਕਟ ਕਰ ਰਹੇ ਨੇ। ਬਈ ਤੁਸੀਂ ਸਾਡਾ 900 million ਵੰਡਦੇ ਹੋ ਤੇ ਤੁਸੀਂ 45 ਲੈ ਲਿਓ, ਤੁਸੀਂ ਜਾ ਕੇ ਉਹ ਕੰਪਨੀ ਜਿਹਦਾ ਮਤਲਬ ਹੀ ਕੋਈ ਨੀ, ਜਿਸ ਕੰਪਨੀ ਦਾ ਮਤਲਬ ਹੀ ਕੋਈ ਨੀ ਕਿ ਜਿਹੜੀ ਅੱਜ ਤੱਕ ਗੌਰਮੈਂਟ ਗ੍ਰਾਂਟ ਵੰਡਦੀ ਹੋਵੇ, ਜਿਹੜੀ ਮੌਰਗੇਜ ਕਰਨ ਵਾਲੀ ਕੰਪਨੀ ਹੋਵੇ ਤੇ ਉਹਦੇ ਵਿੱਚ ਚੀਫ ਆਫ ਸਟਾਫ ਦਾ ਘਰ ਵਾਲਾ ਚਲੇ ਜਾਵੇ ਤੇ ਉਹਦੇ ਬਾਅਦ ਉਸਨੂੰ ਤੁਸੀਂ ਦੇ ਦਿਓ 2.5-2 billion dollars ਦਾ ਕੰਟਰੈਕਟ, ਉਹ ਚ ਗੱਲ ਆ ਬਈ ਤੁਸੀਂ ਆਹ ਲਓ 84.5 crore dollars ਤੁਹਾਨੂੰ ਦੇਵਾਂਗੇ, ਤੁਸੀਂ ਚੱਕ ਕੇ ਗਾਹਾਂ ਦਿਓ ਪੈਸੇ, ਸਰਵਿਸ ਕੈਨੇਡਾ ਦੇ ਬੰਦੇ ਘਰੇ ਬਿਠਾ ਤੇ। ਉਹਦੇ ਬਾਅਦ ਮਾਸਕ ਬਣਾਉਣ ਲਈ ਤੁਸੀਂ ਕੰਪਨੀਆਂ ਨੂੰ ਦਿੰਦੇ ਹੋ $382 million, ਮੈਡੀਕਾ ਜਿਹੜੀ ਕੰਪਨੀ ਹੈ ਮੈਡੀਕੋਮ, ਤੇ ਉਹਦੇ ਚ ਨਵਦੀਪ ਬੈਂਸ ਉਹਨਾਂ ਦਾ ਨਾਂ ਬੋਲਦਾ। ਨਵਦੀਪ ਬੈਂਸ ਉਹਨਾਂ ਨੂੰ ਕੱਲ ਸਵਾਲ ਜਿਹੜੇ ਨੇ ਠੋਕ ਕੇ ਕੀਤੇ ਨੇ ਹਾਊਸ ਆਫ ਕਾਮਨਸ ਦੇ ਵਿੱਚ ਤੇ ਮਿਨਿਸਟਰੀ ਦੇ ਵਿੱਚ, ਐਥਿਕਸ ਕਮੇਟੀ ਦੇ ਵਿੱਚ, ਵੀ ਸਾਰੀਆਂ ਕੰਪਨੀਆਂ ਇਗਨੋਰ ਕੀਤੀਆਂ ਤੇ ਕਿਸੇ ਨੂੰ ਕੰਟਰੈਕਟ ਨਹੀਂ, ਕਿਸੇ ਨੂੰ ਅਲਾਓ ਨਹੀਂ ਕੀਤਾ, ਕਿਸੇ ਨੂੰ ਕੁਛ ਨਹੀਂ, ਤੇ ਇਹ ਕੰਪਨੀ ਦੇ ਸਕਦੇ ਹੋ ਤੁਸੀਂ ਕੰਟਰੈਕਟ, ਬਈ ਲਓ ਜੀ ਇੱਦਾਂ ਫੈਕਟਰੀ ਮੌਂਟਰੀਅਲ 'ਚ ਲੱਗੀ ਹੋਈ ਆ, ਤੁਸੀਂ ਛੇਤੀ ਬਣਾਓ। ਫੈਕਟਰੀ ਵੀ ਨਹੀਂ ਲੱਗੀ ਹੋਈ ਹਲੇ ਫੈਕਟਰੀ ਲੱਗਣੀ ਹੈ ਮੌਂਟਰੀਅਲ 'ਚ, ਉਹ ਕੰਪਨੀ ਕੌਣ ਹੈ, ਉਹ ਕੰਪਨੀ ਦੇ ਲੋਬੀਇਸਟ ਕੌਣ ਨੇ ਜਿਹੜੇ 9 times ਜਾ ਕੇ ਸੀਨੀਅਰ ਮਿਨਿਸਟਰ ਨੂੰ ਨਵਦੀਪ ਬੈਂਸ ਨੂੰ ਮਿਲਦੇ ਨੇ। ਤੇ ਦੂਸਰੇ ਬੰਨੇ ਜਿਹੜੀ ਵੱਡੀ ਕੰਪਨੀ ਜਿਹੜੇ ਮਿਨਿਸਟਰ ਸੋਰੀ ਕਬੈਕ ਦਾ ਲਿਬਰਲ ਐਮ ਪੀ ਉਹਨੂੰ ਚੱਕ ਕੇ 10,000 ਵੈਂਟੀਲੇਟਰ ਦਾ ਕੰਟਰੈਕਟ ਦੇਤਾ, October 21 ਤੱਕ ਤੂੰ ਸਾਨੂੰ ਦੇਣਾ, June 15 ਨੂੰ ਦੇ ਦਿੱਤਾ, ਇੱਕ ਵੀ ਉਹਦਾ ਵੈਂਟੀਲੇਟਰ ਹਲੇ ਤੱਕ ਅਪਰੂਵ ਨਹੀਂ ਹੋਇਆ। 1 year ਦਾ ਉਹਦੇ ਤੇ ਕੋਡ ਆਫ ਕੰਡਕਟ ਲੱਗਦਾ, ਜਦ ਤੁਸੀਂ ਐਮ ਪੀ ਦਾ ਦਫ਼ਤਰ ਛੱਡਦੇ ਹੋ 1 year ਤੱਕ ਆਪਣਾ ਸਰਕਾਰੀ ਰੁਤਬੇ ਦੇ ਤੌਰ ਤੇ ਤੁਸੀਂ ਸਰਕਾਰ ਤੋਂ ਕੋਈ ਕੰਮ ਨਹੀਂ ਕਰਾ ਸਕਦੇ, ਇਹਨੇ ਅਕਤੂਬਰ ਤੋਂ ਪਹਿਲਾਂ ਹੀ ਕੜਮਚੂ ਕਰਤਾ। ਉਹਦੇ ਬਾਅਦ ਟੈਸਟ ਕਿੱਟਾਂ ਦੀ ਤੁਸੀਂ ਸੁਣ ਕੇ ਹੱਸੇ ਹੋ, ਬਈ ਉਹ ਟੈਸਟ ਕਿੱਟਾਂ ਸਾਰੀਆਂ ਫੇਲ ਹੋ ਗਈਆਂ, ਹਲੇ ਸਰਿੰਜਸ ਸਵਾਈਪ ਚ ਜਿਹੜੇ ਬਹੁਤ ਕੁਛ ਬਹੁਤ ਸਮਾਨ ਜਿਹੜਾ ਉਹ ਪਤਾ ਲੱਗ ਰਿਹਾ ਜਿਹੜਾ COVID-19 ਦੇ ਵਿੱਚ ਇਹ ਸਾਰਾ ਹੋਇਆ। ਲੱਕੀ ਧਾਲੀਵਾਲ ਜੀ ਲਾਈਨ ਨੰਬਰ 2 ਤੁਸੀਂ ਚਾਹੁੰਦੇ ਹੋ ਗੱਲ ਸਾਹਿਬ ਵੀਰ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ। ਹਾਂਜੀ ਗੱਲ ਸਾਹਿਬ ਵੀਰ ਜੀ, ਮੈਂ ਜੋਕ ਸੁਣ ਕੇ ਬੜੀ ਸ਼ਰਮ ਆਉਂਦੀ ਆ ਵੀ ਅਸੀਂ ਇਸ ਕੰਟਰੀ ਚ ਬੈਠ ਕੇ ਵੀ ਟਰੂਡੋ ਨੇ ਜੋ ਘਪਲੇ ਕਰਨੇ ਸ਼ੁਰੂ ਕਰ ਦਿੱਤੇ, ਇੰਨੇ ਤਾਂ ਬੈਂਕ ਕੰਟਰੀਆਂ ਦੇ ਵਿੱਚ ਵੀ ਸੁਣਦੇ ਨਹੀਂ ਸੀ, ਬੜੀ ਕਮਾਲ ਵਾਲੀ ਗੱਲ ਹੋ ਗਈ। ਪਰ ਜਿਹੜਾ ਹੁਣ ਮਤਲਬ ਕਿ ਲੋਕ ਜੇ ਹੁਣ ਦੁਬਾਰਾ ਵੀ ਇਹ ਬੰਦੇ ਨੂੰ ਵੋਟ ਪਾਉਣਗੇ ਜਾਂ ਇਸ ਪਾਰਟੀ ਨੂੰ, ਮੈਂ ਕਹਿੰਦਾ ਉਦੋਂ ਵੱਡਾ ਤਾਂ ਮੇਰੇ ਵਰਗਾ ਕੋਈ ਮਹਾਂਮੂਰਖ ਨਹੀਂ ਹੋਊਗਾ ਜੇ ਵੋਟ ਪਾਊਗਾ। ਪਰ ਇੰਨੇ ਘਪਲੇ ਘਪਲੇ ਤੇ ਘਪਲਾ, ਘਪਲੇ ਦੇ ਘਪਲਾ, ਘਪਲੇ ਦੇ ਘਪਲਾ, ਇਹ ਟਰੂਡੋ ਨੇ ਹੱਦ ਹੀ ਚੱਕ ਦਿੱਤੀ। ਸਾਡੀ ਕਮਿਊਨਿਟੀ ਇਹਨੇ ਬਣਾ ਦਿੱਤੀ ਆ ਡਰੱਗ ਖਾਣ ਵਾਲੀ, ਸਾਰੇ ਭੰਗੀ ਬਣਾ ਦਿੱਤੇ ਆ, ਇਹਨੇ ਕੀ ਕੁਛ ਨਹੀਂ ਕੀਤਾ। ਪਰ ਵੀਰ ਜੀ ਮੈਂ ਤਾਂ ਇਸ ਚੀਜ਼ ਐਟ ਦਾ ਐਂਡ ਮੇਰਾ ਇਹ ਕੀ ਕਹਿਣਾ ਚਾਹੁੰਦਾ ਵੀ ਜੋ ਕੁਛ ਸੁਣਿਆ ਸੁਣ ਰਹੇ ਆ, ਬੜੀ ਇਸ ਕੰਟਰੀ ਵਿੱਚ ਰਹਿੰਦੇ ਹੁੰਦੇ ਸ਼ਰਮ ਆਉਂਦੀ ਆ, ਤੇ ਇੱਕ ਪਾਸੇ ਹਰਟ ਵੀ ਹੁੰਦਾ ਵੀ ਅਸੀਂ ਟੈਕਸ ਦਿੰਦੇ ਮਰ ਗਏ, ਹੁਣ ਤੱਕ ਚਵਾਨੀ ਲਈ ਗਏ ਇਸੇ ਟੈਕਸ ਦੇ ਵਿੱਚੋਂ ਵਾਪਸ। ਵੀ ਇਹ ਟਰੂਡੋ ਕਿਸ ਤਰ੍ਹਾਂ ਗੱਫੇ ਵੰਡ ਰਿਹਾ, ਅੰਡਾ ਦੇਵੇ ਅੰਨਾ ਦੇਵੇ ਸ਼ੀਰਨੀਆਂ ਮੁੰਡ ਮੁੰਡਾ ਘਰਦਿਆਂ ਨੂੰ ਦੇਵੇ। ਪਰ ਜੇ ਹੁਣ ਵੀ ਜੇ ਨਹੀਂ ਲੋਕ ਇਹਨਾਂ ਤੋਂ ਜੋ ਇਹ ਘਪਲਾ ਕਰ ਰਹੇ ਆ ਇਹਨਾਂ ਤੋਂ ਰਿਜਾਇਨ ਮੰਗਣਗੇ, ਮੇਰਾ ਖਿਆਲ ਆ ਫਿਰ ਸਾਡੇ ਕੈਨੇਡੀਅਨ ਦੀ ਗਲਤੀ ਹੋਊ। ਵੀਰ ਜੀ ਮੈਂ ਰਿਮਾਇੰਡ ਤੁਹਾਨੂੰ ਕਰਾ ਦੇਵਾਂ, ਤੁਹਾਨੂੰ ਚੇਤਾ ਹੋਊਗਾ, ਸਟੀਵਨ ਹਾਰਪਰ ਦੇ ਮੌਕੇ ਸਿਰਫ 96,000 ਡਾਲਰ ਦੀ ਮਿਸਟੇਕ ਹੋਈ ਸੀ ਬੰਦੇ ਕੋਲੋਂ।
ਉਹਨੇ 24 ਘੰਟੇ ਵਿੱਚ ਰਿਜ਼ਾਈਨ ਕਰ ਦਿੱਤਾ ਸੀ। ਕਮਾਲ ਹੋ ਗਈ। ਹੁਣ ਸਾਡਾ ਟਰੂਡੋ ਕਦੋਂ ਨਹੀਂ ਕਮਾਲ ਦਾ ਰਿਜ਼ਾਈਨ ਦੇ ਰਿਹਾ, ਸਾਡਾ ਫਾਈਨੈਂਸ ਮਿਨਿਸਟਰ ਕਦੋਂ ਨਹੀਂ ਕਰ ਰਿਹਾ ਦੇ ਰਿਹਾ ਰਿਜ਼ਾਈਨ। ਪਰ ਇਹ ਲੋਕਾਂ ਨੂੰ ਬਾਕੀ ਹੋਰ ਸਾਡੇ ਨਿੱਕੇ ਮੋਟੇ ਸਾਡੀਆਂ ਗੱਲਾਂ ਛੱਡ ਕੇ ਨਾ ਇਹਨਾਂ ਨੂੰ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ। ਵੱਧ ਤੋਂ ਵੱਧ ਈਮੇਲਾਂ ਕਰਨੀਆਂ ਚਾਹੀਦੀਆਂ, ਇਹਨਾਂ ਦੀਆਂ ਵੈਬਸਾਈਟ ਲੱਭ ਕੇ ਦੇ ਸ਼ੁੱਡ ਰਿਜ਼ਾਈਨ ਰੈਡ ਵੇ ਤੇ ਜੋ ਕੁਛ ਇਹਨਾਂ ਨੇ ਵੀਰ ਜੀ ਘਪਲਾ ਕੀਤਾ, ਜਿਵੇਂ ਮਿਲੀਅਨ ਮਿਲੀਅਨ ਡਾਲਰ ਦੇ ਨਾਲ ਨਿਕਲ ਰਹੇ ਆ। ਬਾਕੀ ਤੁਹਾਡੇ ਵਰਗੇ ਹੋਸਟ ਬੜੇ ਪੜ੍ਹੇ ਲਿਖੇ ਆ ਤੇ ਤੁਹਾਡਾ ਥੈਂਕ ਯੂ। ਇਸ ਤਰ੍ਹਾਂ ਤੁਸੀਂ ਮੁੱਦਾ ਚੱਕੀ ਚੱਲੋ ਤੇ ਹੋਰ ਗਾਹਾਂ ਦੀ ਗਾਹਾਂ ਖੁੱਡ ਪੱਟੀ ਚੱਲੋ ਤੇ ਬੜਾ ਕੁਛ ਹੋਰ ਵੀਰ ਜੀ ਨਿਕਲੂਗਾ ਜਿਸ ਹਿਸਾਬ ਨਾਲ ਨਿਕਲ ਰਿਹਾ ਵਾ। ਤੁਹਾਡਾ ਵੀਰ ਜੀ ਦੁਆਰਾ ਥੈਂਕ ਯੂ ਤੁਹਾਡਾ ਪ੍ਰੋਗਰਾਮ ਲੈ ਕੇ ਆਉਣ ਲਈ। ਥੈਂਕ ਯੂ ਜੀ। ਸਿਮਰਨ ਜੀ ਲਾਈਨ ਨੰਬਰ 3 ਤੁਸੀਂ ਏਅਰ ਤੇ। ਸਤਿ ਸ੍ਰੀ ਅਕਾਲ ਸਾਹਿਬ। ਸਤਿ ਸ੍ਰੀ ਅਕਾਲ ਵੀਰ ਜੀ। ਗੱਲ ਸਾਹਿਬ ਬਾਤ ਆ ਨਾ ਜੀ, ਹੁਣ ਇੰਨੇ ਘਪਲੇ ਸੁਣ ਸੁਣ ਕੇ ਨਾ ਜੀ, ਹੁਣ ਤਾਂ ਇਹ ਸ਼ਰਮ ਆਉਂਦੀ ਆ ਵੀ ਅਸੀਂ ਕੈਨੇਡਾ ਚ ਰਹਿੰਦੇ ਆ ਜਾਂ ਕਿਸੇ ਇੰਡੀਆ ਵਰਗੇ ਮੁਲਕ ਚ ਰਹਿੰਦੇ ਆ ਜਾਂ ਕਿਸੇ ਅਰਬ ਕੰਟਰੀ ਰਹਿੰਦੇ ਹਾਂ ਜਿੱਥੇ ਕਰਪਟ ਮਿਨਿਸਟਰ ਜਾਂ ਕਰਪਟ ਬੰਦੇ ਜਿਹੜੇ ਸਾਨੂੰ ਅਸੀਂ ਭੇਜ ਚੁਣ ਕੇ ਭੇਜੇ ਆ, ਉਹ ਸਾਡੇ ਟੈਕਸ ਪੇਅਰ ਦਾ ਪੈਸਾ ਧਿਆਨ ਖਾਣਗੇ। ਇਹ ਤਾਂ ਤੁਸੀਂ ਹੁਣ ਇੱਕ ਘਪਲਾ ਹੋ ਗਿਆ, ਦੋ ਹੋ ਗਿਆ, ਤੁਸੀਂ ਹੁਣ ਹੈਰਾਨੀ ਵਾਲੀ ਗੱਲ ਹੀ ਆ, ਕੋਈ ਹਜ਼ਾਰਾਂ ਚ ਨੀ, ਲੱਖਾਂ ਚ ਨੀ, ਮਿਲੀਅਨ ਚ ਤਾਂ ਜਿਹਨੂੰ ਕਹਿੰਦਾ ਵੀ ਹੁਣ ਤਾਂ ਬਿਲੀਅਨ ਵਾਲਾ ਕੰਮ ਹੋਇਆ ਪਿਆ। ਤੇ ਮੇਨ ਗੱਲ ਮੈਨੂੰ ਇੱਕ ਇਹ ਗਰੰਟੀ ਦਿੰਦਾ, ਇੱਕ ਗੱਲ ਹੋਰ, ਜਿਹੜੇ ਹੁਣ ਆਪਣੇ ਜਿਹੜੇ ਜਿਵੇਂ ਨਵਦੀਪ ਬੈਂਸ ਉਹਨਾਂ ਦਾ ਘਪਲਾ ਤੁਸੀਂ ਕਹਿੰਦੇ ਆ, ਇਹ ਘਪਲਾ ਹੀ ਕਹਿ ਸਕਦੇ ਹੁਣ ਜਦੋਂ ਉਜਾੜ ਹੋਇਆ ਹੋਇਆ, ਤੇ ਗਰੰਟੀ ਆ ਜੀ ਸਰੀ ਦਾ ਵੀ ਇੱਕ ਜਿਹੜਾ 5-6 ਵਾਰੀ MLA ਬਣ ਗਿਆ ਨਾ, ਸਰੀ MP ਬਣਿਆ ਹੋਇਆ ਬੰਦਾ ਜੀ, ਇਹਦੇ ਵੀ ਗਰੰਟਡ ਆ ਮੈਂ ਕਹਿ ਸਕਦਾ ਕੁਛ ਨਾ ਕੁਛ ਹੋਊਗਾ, ਕਿਉਂਕਿ ਐਵੇਂ ਨੀ ਜਿਹੜੇ ਇੱਥੇ ਇੱਕ ਇਮੀਗ੍ਰੇਸ਼ਨ ਕੰਸਲਟੈਂਟ ਸੀ ਜਿਹਦਾ ਹੁਣ ਲਾਇਸੈਂਸ ਕੈਂਸਲ ਹੋਇਆ, ਥਾਪੀਆਂ ਮਾਰਦਾ ਫਿਰਦਾ ਸੀ ਅਗਲਾ, ਇਹ ਕਹਿੰਦਾ ਸੀ ਜਿਹੜਾ ਕੁਛ ਕਰਨਾ ਕਰ ਲਓ, ਮੈਂ ਤੁਹਾਡੇ ਪੈਸੇ ਨੀ ਮੋੜਦਾ। ਹੁਣ ਇਹ ਵੀ ਪਿੱਛੇ ਕੋਈ ਨਾ ਕੋਈ ਰਾਜ ਹੋ, ਇਹਦੀ ਵੀ ਸੇਖੋ ਸਾਹਿਬ ਨੂੰ ਨਾ ਜਿਹੜੀ ਇਨਕੁਆਇਰੀ ਕਰਨੀ ਚਾਹੀਦੀ ਆ, ਜਿਹੜਾ ਇੱਥੇ ਆਪਣਾ ਇੱਕ ਲੋਕਲ ਸਰੀ ਨਿਊਟਨ ਦਾ MP ਆ, ਗਰੰਟਡ ਆ ਜੀ ਕੁਛ ਨਾ ਕੁਛ ਇਹਦਾ ਵੀ ਨਿਕਲੂ। ਮੈਂ ਇੱਕ ਤੁਹਾਡਾ ਕਾਲਰ ਆਇਆ ਸੀ ਅੱਜ ਤੋਂ ਮਹੀਨਾ ਪਹਿਲਾਂ ਜਦੋਂ ਮੇਰੀ ਕਾਲ, ਉਦੋਂ ਬਾਅਦ ਚ ਉਹ ਕਹਿੰਦਾ ਹੁੰਦਾ ਸੀ ਜਿਹੜਾ ਟੂਡੋ ਆ ਜੀ ਇਹ ਸਾਡਾ ਇੰਡੀਆ ਦਾ ਜਿਹੜਾ ਸਾਡਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੈ, ਉਹ ਪੁੱਛਣ ਵਾਲਾ ਹੋਵੇ ਬੰਦੇ ਨੂੰ ਵੀ ਹਾਂ ਹੁਣ ਮਨਮੋਹਨ ਸਿੰਘ ਕਿੱਥੇ ਆ, ਮਨਮੋਹਨ ਸਿੰਘ ਨੇ ਇੰਨੇ ਘਪਲੇ ਕੀਤੇ ਸੀ। ਹੁਣ ਤਾਂ ਇਹ ਜਵਾਬਦੇਹੀ ਹੋਣਾ ਚਾਹੀਦਾ ਗੌਰਮੈਂਟ ਨੂੰ, ਅਸੀਂ ਜਿਹੜੇ ਮੁਲਕ ਚੋਂ ਛੱਡ ਕੇ ਆਏ ਹਾਂ ਉਹ ਤੋਂ ਵੀ ਜ਼ਿਆਦਾ, ਉਹ ਤੋਂ ਵੀ ਕਈ ਗੁਣਾ ਜ਼ਿਆਦਾ ਇਹ ਘਪਲੇ ਨੇ, ਜੇ ਅਸੀਂ ਆਪਣੇ ਡਾਲਰਾਂ ਨੂੰ ਰੁਪਈਆਂ 'ਚ ਕਨਵਰਟ ਕਰੀਏ ਨਾ, ਇਹ ਤਾਂ ਬਹੁਤ ਜ਼ਿਆਦਾ ਵੱਡਾ ਘਪਲੇ ਨੇ। ਹੁਣ ਸਾਨੂੰ ਲੋਕਾਂ ਨੂੰ ਸਮਝਣਾ ਪੈਣਾ ਵੀ ਕੀ ਆ, ਤੁਸੀਂ ਸੱਚੀ ਦੁਬਾਰਾ ਇਹ ਗੌਰਮੈਂਟ ਨੂੰ ਪ੍ਰਵਾਨ ਕਰੋਗੇ ਜਾਂ ਨਹੀਂ ਕਰੋਗੇ। ਤੇ ਇਹ ਸਾਡੇ ਲੋਕਾਂ ਦੀ ਵੋਟ ਹੈ, ਸਾਡੇ ਲੋਕਾਂ ਦਾ ਟੈਕਸ ਹੈ, ਸਾਡੇ ਲੋਕ ਜਿਹੜੇ 12-12 14-14 7-7 ਦਿਨ 18-18 ਘੰਟੇ ਬੰਦੇ ਕੰਮ ਕਰਕੇ ਟੈਕਸ ਪੇ ਕਰਦੇ ਨੇ, ਸਾਡੇ ਟੈਕਸ ਦੇ ਪੈਸੇ ਨਾਲ ਉਹ ਸ਼ਰੇਆਮ ਖਿਲਵਾੜ ਕੀਤਾ ਜਾਂਦਾ, ਖੇਲਿਆ ਜਾਂਦਾ ਸਾਡੇ ਵਰਗੇ ਲੋਕਾਂ ਦੇ ਪੈਸਿਆਂ ਨਾਲ। ਜੇ ਇੱਥੇ ਵਿਚਾਰਾ ਕੋਈ ਬੰਦਾ $10 ਦੀ ਬੇਈਮਾਨੀ ਵੀ ਕਰ ਦੇਵੇ ਤਾਂ ਉਹਨੂੰ ਕਹਿਣਗੇ ਟੈਕਸ ਵਾਲੇ ਆ, ਤੇਰਾ $10 ਟੈਕਸ ਘੱਟ ਆਇਆ ਸੀ ਪਿਛਲੇ ਸਾਲ, ਟੈਕਸ ਭਰਨੀ ਪੈਨਲਟੀ ਪਊਗੀ। ਤੇ ਇਹ ਸਾਨੂੰ ਦੇਖਣਾ ਪੈਣਾ ਆ ਅਸੀਂ ਕੀ ਕਰਨਾ ਆ। ਹੁਣ ਤੁਹਾਡੇ ਹੱਥ 'ਚ ਆ ਲੋਕੋ, ਤੁਸੀਂ ਕੀ ਕਰਨਾ ਚਾਹੁੰਦੇ ਹੋ, ਤੁਹਾਡੀਆਂ ਵੋਟਾਂ ਤੁਸੀਂ ਕਿਵੇਂ ਵੋਟ ਨੂੰ ਆਪਦੇ ਇਸਤੇਮਾਲ ਕਰਨੇ ਆ। ਧੰਨਵਾਦ ਜੀ। ਦੇਖੋ ਇਹ ਵੀ ਚੱਲ ਰਿਹਾ, ਕੁਛ ਵੀ ਚੱਲ ਰਿਹਾ, ਜਦ ਤੱਕ ਕੋਈ ਚੀਜ਼ ਬਾਹਰ ਨਹੀਂ ਆਉਂਦੀ ਕਿਸੇ ਨੂੰ ਆਪਾਂ ਕਹਿ ਨਹੀਂ ਸਕਦੇ ਵੀ ਫਲਾਣੇ MP ਨੇ ਕੀ ਕੀਤਾ ਨਹੀਂ ਕੀਤਾ। ਇਹਦੇ ਵਿੱਚ ਵੀ ਹੁਣ ਇਹ ਤਾਂ ਕਦੇ ਵੀ ਇਹ ਚੀਜ਼ਾਂ ਬਾਹਰ ਨਹੀਂ ਸੀ ਆਉਣੀਆਂ। ਮੈਂ ਤੁਹਾਨੂੰ ਦੱਸਾਂ ਵੀ ਕੁਝ ਜਰਨਲਿਸਟ ਨੇ ਜਿਹੜੇ ਆਟਵਾ ਬੇਸਡ ਨੇ, ਜਿਹੜੀ ਮੈਂ ਤੁਹਾਨੂੰ ਕੰਪਨੀ ਦੱਸੀ ਹੈ, ਇੱਕ ਉਹਨਾਂ ਨੇ ਆਰਗੇਨਾਈਜੇਸ਼ਨ ਬਣਾਈ ਹੋਈ ਹੈ, ਉਹ ਜਰਨਲਿਸਟ ਉਸਨੂੰ ਬਹੁਤ ਸੀਨੀਅਰ ਜਰਨਲਿਸਟ ਨੇ ਜਿਹੜੇ ਉਹ ਲੱਭ ਕੇ ਲਿਆਉਂਦੇ ਆ। ਮੈਂ ਤੁਹਾਨੂੰ ਦੱਸਦਾ ਜਿਹਦੇ 'ਚ ਮਿਹਨਤ ਆਪ ਇਹਦੇ 'ਚ ਉਹ ਕਰਦੇ ਨੇ, ਬਹੁਤ ਔਖਾ ਹੈ, ਨਹੀਂ ਤਾਂ ਅੰਦਰੋਂ ਦਫ਼ਤਰਾਂ 'ਚੋਂ ਕਿੱਥੋਂ ਚੀਜ਼ ਕੱਢ ਲੈਣੀ ਆ ਤੁਸੀਂ। ਇਹਦੇ ਬਾਅਦ ਹੁਣ ਲੋਕਾਂ ਦੀ ਮਰਜ਼ੀ ਹੈ ਕਿ ਲੋਕ ਇਸ ਨੂੰ ਕਿਵੇਂ ਸੋਚਦੇ ਆ। ਯੈਸ, ਸਰੀ ਦੇ ਵਿੱਚ ਸਭ ਤੋਂ ਵੱਡੀ ਕਰਪਸ਼ਨ ਜਦ ਹੋਈ ਹੈ, ਤੁਹਾਨੂੰ ਪਤਾ ਹੈ ਕਿ ਅੱਜ ਤੋਂ 20 ਵਰੇ ਪਹਿਲਾਂ ਕੀ ਸ਼ਹਿਰ ਦੇ ਵਿੱਚ ਹੋਇਆ, ਸਿਟੀ ਹਾਲ ਦੇ ਵਿੱਚੋਂ ਕਿਵੇਂ ਗੱਲਾਂ ਬਾਹਰ ਗਈਆਂ ਵੀ ਕਿਹੜੇ ਏਰੀਏ ਦੇ ਵਿੱਚ ਜਿਹੜਾ ਉਹ ਜਿਹੜਾ ਨੇਬਰਹੁੱਡ ਕਾਨਸੈਪਟ ਪਲਾਨ NCP, ਜਿਹੜੇ ਬੰਦਿਆਂ ਕੋਲ ਕੱਖ ਨਹੀਂ ਸੀ, ਅੱਜ ਉਹ ਮਿਲੀਅਨਸ ਆਫ ਡਾਲਰ ਕਿੱਥੋਂ ਲੈ ਗਏ ਕਮਾ ਕੇ, ਕਿਵੇਂ ਇੱਕ ਬਦਨਾਮ ਜਿਹੜਾ ਮੈਨੇਜਰ ਸੀ ਉਹਨੇ ਕੀ ਕੀਤਾ, ਕਿਵੇਂ ਇੱਕ ਘਰ ਵਾਈਟ ਰੌਕ 'ਚ ਬਣਿਆ ਉਹਦੇ 'ਤੇ ਕਿਹੜੇ ਕਿਹੜੇ ਠੇਕੇਦਾਰ ਨੇ ਉਹਦਾ ਕੰਮ ਕੀਤਾ ਅਤੇ ਕਿਵੇਂ ਉਹ ਘਰ ਬਣਾਇਆ ਅਤੇ ਕੌਣ ਕੌਣ ਬੰਦੇ ਉੱਤੇ ਕੰਮ ਕਰਦੇ ਰਹੇ, ਉਹਦੇ ਬਿੱਲ ਕਿਹਨੇ ਦਿੱਤੇ।
ਇਹ ਇੱਕ ਇਹ ਬਹੁਤ ਕਿਹੜੇ ਕਿਹੜੇ ਟੱਬਰ ਦੇ ਕੌਣ ਕੌਣ ਬੰਦੇ ਨੌਕਰੀਆਂ ਲੈ ਗਏ, ਕਿਹਦੀ ਯਾਰੀ ਸੀ, ਕੌਣ ਦਫ਼ਤਰ ਚ ਬਹਿੰਦਾ ਸੀ, ਕਿਹਦੇ ਬੰਦੇ ਛੱਡੇ ਹੋਏ ਸੀ, ਲੈ ਛੇ ਦੀ ਤੇਰੀਆਂ ਅੱਠ ਬਣਾ ਦਿੰਦੇ ਲੋਟਾਂ ਦੋ ਸਾਡੀਆਂ, ਤੇ ਅਸੀਂ ਉਹਦੇ ਤੇ ਇੰਪਲੀਮੈਂਟ ਕੀਤਾ ਨਹੀਂ, ਲੋਕ ਨਹੀਂ ਇੰਪਲੀਮੈਂਟ ਕਰਦੇ। ਜਦ ਤੁਸੀਂ ਖੋਪੇ ਲਾ ਲੈਣੇ ਨੇ ਫਿਰ ਤੁਹਾਡੀ ਮਰਜ਼ੀ ਹੈ। ਆਹ ਹੁਣ ਜਿਹੜੇ ਜਰਨਲਿਸਟ ਕੱਢ ਕੱਢ ਕੇ ਆਟਵਾ ਚੋਂ ਲੈ ਕੇ ਆ ਰਹੇ ਨੇ, ਉਹ ਲੋਕਾਂ ਲਈ ਲੈ ਕੇ ਆ ਰਹੇ ਨੇ, ਕੈਨੇਡੀਅਨ ਲੋਕਾਂ ਦੇ ਵੀ, ਲੋਕੋ ਤੁਹਾਡਾ ਟ੍ਰਿਲੀਅਨ ਡਾਲਰ ਦਾ ਜਿਹੜਾ ਇੱਕ ਖਰਬ ਡਾਲਰ ਦਾ ਕੋਵਿਡ 19 ਦੇ ਵਿੱਚੋਂ ਇੱਕ ਖਰਬ ਡਾਲਰ ਦਾ ਘਾਟਾ, ਜਿਹੜਾ ਘਾਟੇ ਦਾ ਬਜਟ ਤੁਹਾਡੇ ਜਵਾਕ ਦੇਣਗੇ ਕਿਵੇਂ, ਕਿਹਨਾਂ ਨੇ ਔਖੇ ਹੋਣਾ, 70-80 ਹਜ਼ਾਰ ਲੱਖ ਡਾਲਰ ਬਣਾਉਣ ਵਾਲੇ ਨੇ, ਜਿਹਨਾਂ ਕੋਲ ਮਲਟੀ ਮਿਲੀਅਨ ਆਫ ਡਾਲਰ ਨੇ, ਉਹਨਾਂ ਨੇ ਚੱਕ ਕੇ ਪੈਸੇ ਲੈ ਜਾਣੇ ਨੇ ਬਾਹਰਲੇ ਦੇਸ਼ਾਂ ਚ, ਆਫਸ਼ੋਰ ਅਕਾਊਂਟ ਚ ਉਹਨਾਂ ਨੇ ਲੈ ਜਾਣਾ ਨੇ, ਸ਼ੈਲ ਕੰਪਨੀਆਂ ਬਣਾ ਕੇ, KPMG ਫਸੀ ਤਾਂ ਹੋਈ ਆ, ਕਿੰਨੀਆਂ ਕੰਪਨੀਆਂ ਫਸੀਆਂ ਨੇ, ਪਨਾਮਾ ਪੇਪਰ ਚ ਕੀ ਹੈ, ਕਿੰਨੀਆਂ ਕੈਨੇਡਾ ਦੀਆਂ ਕੰਪਨੀਆਂ ਨੇ ਜਿਹੜੇ ਕਰੋੜਾਂ ਹੀ ਡਾਲਰ ਚੱਕ ਕੇ ਲੈ ਗਈਆਂ। ਹੁਣ ਆਹ ਜਿਹੜਾ ਕੁਛ ਲੱਭ ਰਿਹਾ, ਤੁਸੀਂ ਚੱਕ ਚੱਕ ਕੇ 400-400 ਮਿਲੀਅਨ 40-40 ਕਰੋੜ ਡਾਲਰ ਦੇ ਕੰਟਰੈਕਟ ਦੇ, 40-40 ਕਰੋੜ ਡਾਲਰ ਦੇ 10-10 ਸਾਲ ਦੇ ਕੰਟਰੈਕਟ ਉਸ ਕੰਪਨੀ ਨੂੰ ਦੇ ਰਹੇ ਹੋ ਜਿਹਦਾ ਕੋਈ ਵੀ ਪਲਾਂਟ ਨਹੀਂ ਹਲੇ, ਤੇ ਤੁਸੀਂ ਕਹਿੰਦੇ ਹੋ ਅਸੀਂ ਮੇਡ ਇਨ ਕੈਨੇਡਾ ਇਹਦਾ ਸੋਲੂਸ਼ਨ ਲੈਣ ਦਾ। ਕੌਣ ਉਹਦੇ ਚ ਮਿਨਿਸਟਰ ਇਨਵੋਲਵ ਨੇ, ਇਹਨਾਂ ਦੇ ਨਾਂ ਬੋਲ ਰਹੇ ਨੇ। ਚਲੋ ਇਹਨੂੰ ਮੈਂ ਸਕੈਮ ਨਾ ਕਹਾ, ਇਹਨੂੰ ਆਪਾਂ ਘਪਲਾ ਨਾ ਕਹੀਏ ਆਪਾਂ, ਕਿਉਂਕਿ ਘਪਲੇ ਵਾਲੀ ਗੱਲ ਹਲੇ ਸਿੱਧ ਨਹੀਂ ਹੋ ਰਹੀ, ਕਿਉਂਕਿ ਉਹ ਲਾ ਰਹੇ ਨੇ ਫੈਕਟਰੀਆਂ, ਪਰ ਕੋਈ ਚੀਜ਼ ਤਾਂ ਬਣ ਨਹੀਂ ਨਾ ਰਹੀ। ਲਿਬਰਲ ਦਾ MP ਜਿਹੜਾ ਐਕਸ MP 19 ਚ ਨਿਕਲਿਆ ਅਕਤੂਬਰ ਚ 10 ਚ, ਉਹਨੂੰ 10,000 ਵੈਂਟੀਲੇਟਰ ਦਾ ਠੇਕਾ ਦਿੱਤਾ, ਇੱਕ ਵੀ ਵੈਂਟੀਲੇਟਰ ਉਹਦਾ ਅਥਾਰਟੀਆਂ ਨੇ ਪਾਸ ਨਹੀਂ ਕੀਤਾ, ਤੇ ਇੱਕ ਵੀ ਵੈਂਟੀਲੇਟਰ ਹਜੇ ਤੱਕ ਸਪਲਾਈ ਨਹੀਂ ਹੋਇਆ। ਤੇ ਜਿਹੜੀ ਲੋਕਲ ਤੁਸੀਂ ਗੱਲ ਕਰਦੇ ਹੋ, ਅਗਲਾ ਕਹਿੰਦਾ ਸ਼ਰਿਆਮ ਇਹ ਚ ਹੈ ਕੋਈ ਬਿਫਰੇ, ਅਗਲਾ ਕਹਿੰਦਾ ਜਾਓ ਰੱਖ ਲਿਆ ਤੁਹਾਡਾ 40,000, ਜਿਹੜਾ ਕੋਈ ਕਰਨਾ ਕਰ ਲਓ, ਕੈਮਰੇ ਲਾ ਕੇ ਅਗਲਾ ਦਫ਼ਤਰ ਦੇ ਵਿੱਚ ਬਦਮਾਸ਼ੀ ਕਰਦਾ, ਉਹ ਕਹਿੰਦਾ ਪੁਲਿਸ ਨੂੰ ਸੱਦ ਨੂੰ ਜੇ ਇੱਥੇ ਬਾਹਰ ਗੱਲ ਕੀਤੀ, ਫੋਨ ਰੱਖ ਕੇ ਜਾਓ ਰਿਸੈਪਸ਼ਨ ਤੇ, ਮੇਰੇ ਨਾਲ ਗੱਲ ਕਰਨੀ, ਅੰਦਰ ਫੋਨ ਨਹੀਂ ਲੈ ਕੇ ਜਾ ਸਕਦਾ ਤੂੰ। ਤੇ ਉਹਦੇ ਨਾਲ ਸ਼ਰਿਆਮ ਜਿਹੜੀਆਂ ਯਾਰੀਆਂ ਲੋਕਾਂ ਦੇ ਕੋਲ ਸਾਹਮਣੇ ਨੇ, ਜਦ ਤੁਸੀਂ ਬਦਨਾਮ ਬੰਦਿਆਂ ਦੇ ਨਾਲ ਫਿਰਦੇ ਹੋ ਤਾਂ ਤੁਸੀਂ ਬਦਨਾਮ ਬੰਦੇ ਨਾਲ ਧੱਜਾ ਤਾਂ ਐਂ ਹੋਵੇ ਨਾ, ਇੱਕ ਬੰਦੇ ਕੋਲ 10,000 ਵੋਟ ਹੈ, ਇਹ ਇਲੈਕਸ਼ਨਾਂ ਦੇ ਵਿੱਚ ਪਾਰਟੀਆਂ ਕਿੱਥੇ ਹੋ ਰਹੀਆਂ ਨੇ, ਕੌਣ ਪਾਰਟੀਆਂ ਹੋਸਟ ਕਰ ਰਿਹਾ, ਕੋਈ ਲੁਕਵੀ ਤਾਂ ਗੱਲ ਨਹੀਂ ਹੈ ਇਹਦੇ ਚ। ਪਰ ਫਿਰ ਲੋਕ ਜਿੱਦਣ ਵੋਟ ਪਾਉਣ ਜਾਂਦੇ ਨੇ ਉਹ ਕੌਣ ਨੇ, ਕਿਹੜੀਆਂ ਬੱਸਾਂ ਭਰ ਕੇ ਆਉਂਦੀਆਂ ਬਾਹਰ ਸੂਬੇ ਦੇ ਵਿੱਚੋਂ, ਬਾਹਰਲੇ ਸ਼ਹਿਰਾਂ ਚੋਂ, ਫਿਰ ਹੋਵੋ ਕਾਇਮ, ਘੇਰੋ ਉਹਨਾਂ ਨੂੰ, ਕੱਢੋ ਜਲੂਸ ਲੋਕਾਂ ਦਾ ਜਿਹੜੇ ਤੁਹਾਡੇ ਆ ਕੇ ਹੱਕਾਂ ਤੇ ਡਾਕਾ ਮਾਰ ਕੇ ਤੁਹਾਡੀ ਜਗ੍ਹਾ ਵੋਟਾਂ ਪਾ ਕੇ ਬੰਦਿਆਂ ਨੂੰ ਜਿਤਾਉਂਦੇ ਨੇ, ਕਿਤੇ ਹੁਣ ਲੁਕਵੀ ਤਾਂ ਗੱਲ ਨਹੀਂ ਹੈ। ਜਦ ਤੁਸੀਂ ਹਰ ਇਕੱਠ ਚ ਬੈਠ ਕੇ ਇਹ ਗੱਲ ਕਰਦੇ ਹੋ ਵੀ ਆਹ ਹੁੰਦਾ ਆਹ ਹੁੰਦਾ, ਤੇ ਰੋਕਣਾ ਕਿਹਨੇ, ਉਹਨੂੰ ਜ਼ਿੰਮੇਵਾਰੀ ਲਾਓ, ਆਓ ਅੱਗੇ। ਕੱਲ ਭਾਈ ਸਾਹਿਬ ਇੱਕ ਮੇਰੀ ਜ਼ਿੰਮੇਵਾਰੀ ਲੈਂਦਾ ਸੀ ਵੀ ਤੁਸੀਂ ਦੱਸੋ ਆ ਕੇ, ਮੈਂ ਜ਼ਿੰਮੇਵਾਰੀ ਦੇਈ ਜਾਂਦਾ, ਰੋਕੋ ਆ ਕੇ, ਕਿਹਨੇ ਨਿਕਲਣਾ। ਲੋਕਲ ਚੈਰਿਟੀਜ਼ ਜਿਹੜੀਆਂ ਬਣਾਈਆਂ ਨੇ ਉਹਨੇ ਕਿੰਨੇ ਕਿੰਨੇ ਮਿਲੀਅਨ ਡਾਲਰ ਸਾਲ ਦਾ ਮਿਲਦਾ, ਅਗਲੇ ਹਫ਼ਤੇ ਦੱਸ ਦੇਣਾ ਮੈਂ ਤੁਹਾਨੂੰ, ਫਿਰ ਮੇਰੇ ਨਾਲ ਜਾ ਕੇ ਮੰਗੋਗੇ ਹਿਸਾਬ, ਕਿਸੇ ਨੂੰ ਨਹੀਂ ਆਉਣਾ ਕੰਮ ਛੱਡ ਕੇ। ਆ ਗੈਂਗ ਪ੍ਰੀਵੈਂਸ਼ਨ ਤੇ ਡਰੱਗ ਵਾਲਿਆਂ ਤੇ $5 ਮਿਲੀਅਨ ਇੱਕ ਚੈਰਿਟੀ ਇੱਥੇ ਲੈ ਗਈ, $5 ਮਿਲੀਅਨ ਜਿਹਨੇ ਡੱਕਾ ਨਹੀਂ ਕੀਤਾ ਇਸ ਕੰਮ ਦੇ ਵਿੱਚ, ਡੱਕਾ ਕੱਟ ਕੀਤਾ ਤਾਂ ਵੇਕਅਪ ਸਰੀ ਦੇ ਕਹਿਣ ਤੇ ਤੁਸੀਂ 10,000 ਇਕੱਠ ਕੀਤਾ, ਅਸੀਂ ਸਾਰਿਆਂ ਨੇ ਮਿਹਨਤ ਕੀਤੀ, $5 ਮਿਲੀਅਨ ਦੀ ਗ੍ਰਾਂਟ ਇੱਥੇ ਇੱਕ ਲੋਕਲ ਤੁਹਾਡੀ ਆਰਗੇਨਾਈਜੇਸ਼ਨ ਨੂੰ ਮਿਲੀ ਆ, ਜਿਹਨੇ ਕਦੇ ਡੱਕਾ ਨਹੀਂ ਕੀਤਾ, ਡੱਕਾ ਲੈ ਗਏ ਅਗਲੇ, ਉਹ ਚ ਬੰਦੇ ਰੱਖੋ 4, ਲਓ ਜੀ ਇਹ ਡਰੱਗ ਛਡਾਉਣ ਵਾਲੇ ਨੇ ਜੀ, ਇਹ ਗੈਂਗ ਦੇ ਵਿੱਚ ਕੰਮ ਕੀਤਾ, ਇਹ ਐਕਸ ਆਹ ਨੇ ਐਕਸ ਨੂੰ $2-2 ਲੱਖ ਸਾਲ ਦਾ, ਤੇ ਮੌਜਾਂ। ਜਦ ਤੁਸੀਂ ਹੁਣ ਸਮਾਨ ਘਰੋਂ ਕੋਈ ਲੁੱਟ ਕੇ ਲੈ ਜਾਏ, ਉਹ ਘਰ ਦੇ ਬੰਦਿਆਂ ਦਾ, ਚੋਰ ਤੁਹਾਡੇ ਘਰ ਚ ਵੜਦੇ ਨੇ ਤਾਂ ਨਿਗਾਹ ਕਿਹਨੇ ਰੱਖਣੀ ਹੈ ਘਰਾਂ ਚ। ਸੈਮ ਜੀ ਲਾਈਨ ਨੰਬਰ 3। ਕੈਨੇਡੀਅਨ ਪੋਲਿਟਿਕਸ ਵਿੱਚ ਇੱਦਾਂ ਲੱਗਦਾ ਸੀ ਵੀ ਜਿੱਦਾਂ ਬਹੁਤ ਹੀ ਸਾਫ ਸੁਥਰਾ ਆ, ਬੜੀ ਸਾਫ ਸੁਥਰੀ ਜਗ੍ਹਾ ਤੇ ਅਸੀਂ ਆ ਕੇ ਬਹਿ ਗਏ, ਪਰ ਮੈਨੂੰ ਲੱਗਦਾ ਆਹੀ ਦੁੱਖ ਦੀ ਰੰਗ ਸੀ, ਆਹੀ ਉਹ ਚੋਰ ਮੋਰੀ ਸੀ ਜਿਹੜੀਆਂ ਆਰਗੇਨਾਈਜੇਸ਼ਨਾਂ ਦੇ ਥਰੂ ਦਿੱਤੀ ਜਾਂਦੇ ਪੈਸੇ ਔਰ ਬਾਅਦ ਚ ਵੋਟਾਂ ਦੇ ਤਰ੍ਹਾਂ ਵਸੂਲੇ ਜਾਂਦੇ ਆ। ਸੋ ਇਹ ਬਹੁਤ ਹੀ ਵਧੀਆ ਕੰਮ ਹੋ ਰਿਹਾ ਹੈ ਤੇ ਜਿੰਨਾ ਜ਼ਿਆਦਾ ਜ਼ੋਰ ਪਾਇਆ ਜਾਵੇ ਉਹ ਘੱਟ ਆ, ਕੋਈ ਸ਼ੱਕ ਨਹੀਂ ਜਿਹੜੀਆਂ ਆਰਗੇਨਾਈਜੇਸ਼ਨਾਂ ਉਹ ਨਹੀਂ ਹੋਣਗੀਆਂ 10% ਜਿਹੜੀਆਂ ਇਫੈਕਟਿਵ ਆ, 90% ਇਹ ਸਭ ਇਹਨਾਂ ਦੇ ਚਹੇਤੇ ਆ
ਔਰ ਪੈਸੇ ਲੈ ਰਹੇ ਆ, ਆਪਾਂ ਇੱਕ ਪਾਰਟੀ ਨੂੰ ਨੀ ਕਹਿ ਸਕਦੇ, ਦੂਜੀਆਂ ਪਾਰਟੀਆਂ ਦੇ ਵਿੱਚ ਵੀ ਹੋਣਗੇ, ਔਰ ਇਹ ਅਗਰ ਇਹਨਾਂ ਤੇ ਆਪਾਂ ਪ੍ਰੈਸ਼ਰ ਪਾਈ ਗਏ ਸਾਰੇ ਲੋਕ, ਔਰ ਕਿੱਡਾ ਪਟਾਕਾ ਫੜਾਇਆ ਇਹ, ਸਭ ਟੈਕਸਪੇਅਰ ਦੀ ਮਨੀ ਡਿਸਟਰੋਏ ਹੋ ਰਹੀ ਆ, ਇਹਨਾਂ ਲੋਕਾਂ ਦੇ ਮੂੰਹ ਦੇ ਵਿੱਚ ਪੈ ਰਹੀ ਹੈ ਸਿਰਫ ਆਪਣੀਆਂ ਵੋਟਾਂ ਦੀ ਖਾਤਰ। ਇੱਥੇ ਬਹੁਤ ਜ਼ੋਰ ਲਾਓ ਇੱਥੇ, ਕੀ ਫਿਰ ਆਪ ਇਹਨੂੰ ਬੰਦ ਨਹੀਂ ਕਰਨਾ ਚਾਹੁੰਦਾ, ਇਹੀ ਕਹਿਣਾ। ਥੈਂਕ ਯੂ ਵੀਰ ਜੀ, ਥੈਂਕ ਯੂ। ਆਪਣੇ ਵੱਲੋਂ ਕੋਸ਼ਿਸ਼ ਕਰ, ਲੋਬੀਇਸਟ ਬਾਰੇ ਪੁੱਛਦੇ ਸੀ, ਲੋਬੀਇਸਟ ਦਾ ਜੇ ਸ਼ਬਦ ਦਾ ਅਰਥ ਦੇਖੋ ਤਾਂ ਸਮਰਥਕ ਵਰਗ ਹੈ ਜੀ, ਉਹ ਸਮਰਥਕ, ਉਹ ਸਭ ਤੋਂ ਕਲੋਜੈਸਟ ਬੰਦੇ ਹੁੰਦੇ ਨੇ ਜਿਹੜੇ ਕੰਪਨੀਆਂ ਦੇ ਵਿੱਚ ਉਹ ਜਾਂਦੇ ਨੇ, ਕਿਸੇ ਪਹਿਲਾਂ ਮਿਨਿਸਟਰ ਦੇ ਕਲੋਜ ਹੁੰਦੇ ਆ, ਫਿਰ ਉਹ ਕੰਪਨੀਆਂ ਨੂੰ ਕਹਿੰਦੇ ਲਿਆਓ ਤੁਹਾਡਾ ਆ ਕਰਾ ਕੇ ਦੇਈ, ਇਹ ਹੈ ਉਹ। ਕੁਲਵੰਤ ਸਿੰਘ ਜੀ ਲਾਈਨ ਨੰਬਰ 4। ਹਾਂਜੀ, ਸਤਿ ਸ੍ਰੀ ਅਕਾਲ ਜਨਾਬ। ਸਤਿ ਸ੍ਰੀ ਅਕਾਲ ਜੀ। ਜਨਾਬ ਗੱਲ ਆ, ਇੰਡੀਆ ਦਾ ਵੋਟਰ ਹੋਵੇ ਜਾਂ ਕੈਨੇਡਾ ਦਾ ਵੋਟਰ ਹੋਵੇ, ਉਹਦੇ ਅੱਗੇ ਪ੍ਰੋਬਲਮ ਆ ਰਹੀ ਆ ਕਿ ਉਹ ਵੋਟ ਪਾਉਣ ਦੇ ਲਈ ਕਿਹਨੂੰ ਚੂਜ਼ ਕਰੇ। ਏ ਵੀ ਚੋਰ, ਬੀ ਵੀ ਚੋਰ, ਸੀ ਵੀ ਚੋਰ, ਹੁਣ ਕਿਹੜਾ ਬੰਦਾ ਸਾਧ ਹੈ ਜਿਹੜਾ ਪੋਲੀਟਿਕਸ ਦੇ ਅੰਦਰ ਆਏਗਾ। ਸੋ ਵੋਟਰ ਦੇ ਅੱਗੇ ਸਮੱਸਿਆ ਇਹ ਆਉਂਦੀ ਹੈ, ਮੈਂ ਵੀ ਹੁਣ ਵੋਟ ਪਾਉਣ ਜਾਂਦਾ, ਮੇਰੇ ਅੱਗੇ ਵੀ ਇਹੀ ਸਮੱਸਿਆ ਆਉਂਦੀ ਆ ਕਿ ਵੋਟ ਕਿਹਨੂੰ ਪਾਇਆ ਜਾਏ। ਕੋਈ ਸਾਧੂ ਤੇ ਆਈ ਨੀ ਗਾ, ਹੁਣ ਉੱਥੇ ਵੇਖੀ ਦਾ ਇਹ ਵੀ ਚੋਰ ਹੈ, ਬੀ ਵੀ ਚੋਰ ਹੈ, ਸੀ ਵੀ ਚੋਰ ਹੈ, ਜਿਹੜਾ ਸਭ ਤੋਂ ਛੋਟਾ ਚੋਰ ਹੈ ਉਹਨੂੰ ਵੋਟ ਪਾ ਦੀਦੀ ਆ। ਹੁਣ ਫਿਰ ਅਸੀਂ ਰੋਂਦੇ ਆ ਕਿ ਵੀ ਉਹ ਹੋ ਗਿਆ, ਉਹ ਹੋ ਗਿਆ, ਚੋਰ ਤਾਂ ਸਾਰੇ ਹੀ ਆ, ਤੇ ਚੋਰੀ ਤੇ ਕਰਨੀ ਕਰਨੀ ਆ, ਉਹਦਾ ਕੰਮ ਹੀ ਹੈ ਚੋਰ ਦਾ ਚੋਰੀ ਕਰਨਾ, ਤੇ ਫਿਰ ਅਸੀਂ ਕਿਉਂ ਐਵੇਂ ਰੋਲਾ ਪਾਉਂਦੇ ਹਾਂ। ਜਾਂ ਤਾਂ ਕੋਈ ਸਾਧੂ ਆਵੇ ਪੋਲੀਟਿਕਸ ਦੇ ਅੰਦਰ ਤੇ ਸਾਧੂ ਨੂੰ ਦੇਖ ਕੇ ਵੋਟ ਪਾਈ ਜਾਵੇ, ਸਾਧੂ ਤੇ ਕੋਈ ਹੈ ਹੀ ਨੀ ਗਾ ਉੱਥੇ, ਹੁਣ ਨਾ ਇੰਡੀਆ ਵਿੱਚ ਹੈ ਤੇ ਨਾ ਇੱਥੇ ਹੈਗਾ। ਹੁਣ ਤੁਸੀਂ ਮੈਨੂੰ ਦੱਸੋ ਬਈ ਸੁਧਾਰ ਦੀ ਲੋੜ ਕਿੱਧਰ ਆ, ਇੰਡੀਆ ਜ਼ਿਆਦਾ ਜਾਂ ਇੱਥੇ ਕੈਨੇਡਾ ਜ਼ਿਆਦਾ? ਬਹੁਤ ਸਿਆਣੇ ਹੋ ਜੀ, ਪਹਿਲਾਂ ਤੁਸੀਂ ਕੁਲਵੰਤ ਸਿੰਘ ਜੀ ਬਹੁਤ ਸਿਆਣੇ ਹੋ, ਤੁਸੀਂ ਆਲਰੇਡੀ ਵਿਸ਼ਲੇਸ਼ਣ ਕਰੀ ਬੈਠੇ ਹੋ, ਉਹ ਤੁਸੀਂ ਆਪ ਹੀ ਦੱਸੋ ਵੀ ਕਿੱਥੇ ਸੁਧਾਰ ਦੀ ਲੋੜ ਹੈ, ਮੈਨੂੰ ਕਾਹਨੂੰ ਪੁੱਛਦੇ ਹੋ? ਇੰਡੀਆ ਜਾਵਾਂਗਾ, ਸੋਚਾਂ ਉੱਥੇ ਜਾ ਕੇ ਪੋਲੀਟਿਕਸ ਜਾਣਾ, ਮੈਂ ਉੱਥੇ ਜਾ ਕੇ ਹੀ ਸੁਧਾਰ ਕਰਾਂਗਾ, ਔਰ ਠੀਕ ਹੈ ਉੱਧਰ ਹੀ ਮੈਂ ਜਾ ਰਿਹਾ ਕਿਉਂਕਿ ਉੱਥੇ ਪਾਪੂਲੇਸ਼ਨ ਵੀ ਜ਼ਿਆਦਾ ਹੈ ਔਰ ਮੁਸੀਬਤਾਂ ਜਿਹੜੀਆਂ ਲੋਕਾਂ ਦੀਆਂ ਉੱਥੇ ਮੈਂ 6 ਮਹੀਨੇ 'ਚ ਦੇਖ ਕੇ ਆਇਆ, ਉਹ ਵੀ ਉੱਥੇ ਜ਼ਿਆਦਾ ਨੇ ਜੀ। ਨਹੀਂ ਜੀ ਉੱਥੇ ਕਰੋ, ਉਹ ਦਿੱਲੀ ਤੁਹਾਡੇ ਲਈ ਫਿੱਟ ਹੈ, ਨਾਲੇ ਉੱਥੇ ਦੇ ਤੁਹਾਡਾ ਉੱਥੇ ਜਾ ਕੇ ਸੈੱਟ ਰਹਿਣ ਦਾ ਕੰਮ, ਤੁਸੀਂ ਖੁਸ਼ ਰਹਿੰਦੇ ਹੋ, ਉੱਥੇ ਕਰੋ ਤੁਸੀਂ ਸੁਧਾਰ। ਧੰਨਵਾਦ। ਮੁਕੰਦ ਸਿੰਘ ਜੀ ਲਾਈਨ ਨੰਬਰ 5। ਗਿੱਲ ਸਾਹਿਬ ਬਹੁਤ ਸਤਿਕਾਰ ਸਾਹਿਬ ਤੁਹਾਨੂੰ ਤੇ ਸਾਰੇ ਸੱਤਰੋਂ, ਸਤਿ ਸ੍ਰੀ ਅਕਾਲ। ਦੇਖੋ, ਸਤਿ ਸ੍ਰੀ ਅਕਾਲ ਬਾਈ ਜੀ, ਮੈਨੂੰ ਇੱਕ ਗੱਲ ਮੈਂ ਕਲੀਅਰ ਕਰ ਦਿਆਂ ਕਿ ਜਿਹੜੀ ਸੂਈ ਸੱਕ ਦੀ ਸੂਈ ਚੱਲ ਰਹੀ ਹੈ, ਇਹਦੇ ਚ ਕਾਫੀ ਲੱਗਦਾ ਕਿ ਕੁਛ ਨੀ ਲੋਕ ਕਾਫੀ ਜ਼ਿੰਮੇਵਾਰ ਆ ਲਿਬਰਲ ਪਾਰਟੀ ਚ ਇਹਨਾਂ ਘਪਲਿਆਂ ਲਈ, ਕੋਈ ਸ਼ਕਲ ਨਾ ਮਤਲਬ ਲਿਬਰਲ ਦਾ ਸਪੋਰਟਰ। ਲੇਕਿਨ ਮੈਂ ਜਿਹੜਾ ਮੈਂ ਅਜੇ ਸੋਚਦਾ ਹੈ ਬਈ ਸਪੋਜ ਕਰੋ ਲਿਬਰਲ ਵਾਲੇ ਅਸਤੀਫਾ ਦੇ ਦਿੰਦੇ ਆ, ਵਟ ਨੈਕਸਟ, ਅੱਗੇ ਅਲਟਰਨੇਟਿਵ ਕੀ ਆ? ਮੈਂ ਬਿਲਕੁਲ ਮੰਨਦਾ ਹੈ, ਪਰ ਮੈਨੂੰ ਜਦੋਂ ਮੈਂ ਇਹ ਸੋਚਦਾ ਹੈ, ਅਸੀਂ ਕੋਈ ਵੀ ਕਹਿ ਦਈਏ ਵੀ ਇਹਨੂੰ ਹਟਾ ਦਿਓ, ਬਿਲਕੁਲ ਠੀਕ ਹੈ ਹਟਾ ਦੇਣਾ ਚਾਹੀਦਾ, ਦੈਨ ਵਟ ਨੈਕਸਟ? ਕਿਹਨੂੰ ਲਿਆਈਏ? ਕੰਜ਼ਰਵੇਟਿਵ ਨੂੰ, ਜਿਹਨੂੰ ਅਸੀਂ ਅੱਗੇ ਦੋ ਤਿੰਨ ਟਰਮਾਂ ਵੇਖਿਆ, ਕਿੱਧਰ ਨੂੰ ਜਾਵਾਂਗੇ? ਜਾਂ ਫਿਰ ਗੱਲ ਤਾਂ ਜਿਵੇਂ ਕੁਲਵੰਤ ਸਿੰਘ ਕਹਿੰਦੇ ਆ, ਫਿਰ ਸਾਨੂੰ ਤਾਂ ਹੁਣ ਇਹ ਲੱਗਦਾ ਵੀ ਕਿਹਨੂੰ ਪਾਈਏ ਵੋਟ? ਜਿੱਥੋਂ ਤੱਕ ਹੈ ਮੈਂ ਆਪ ਅੰਦਾਜ਼ਾ ਲਾਉਣਾ ਹੈ ਕਿ ਮੈਂ ਸਮਝਦਾ ਕਿ ਜਗਮੀਤ ਸਿੰਘ ਬਿਲਕੁਲ ਸਹੀ ਚੱਲ ਰਿਹਾ, ਉਹਦੇ ਦਿਲ ਚ ਅਜੇ ਤੱਕ ਇਹ ਆ ਕਿ ਅਸੀਂ ਲੋਕ ਅਜੇ ਤੱਕ ਕਿਹੜਾ ਐਨ ਡੀ ਪੀ ਪਾਰਟੀ ਦੀ ਚੜ੍ਹਾਈ ਕਾਫੀ ਹੋ ਗਈ ਸੀ, ਉਦੋਂ ਬਾਅਦ ਐਨ ਡੀ ਪੀ ਕਾਫੀ ਡਾਊਨ ਹੋ ਗਈ, ਉਹ ਲੀਡਰ ਜੋ ਪਾਰਟੀ ਦੇ ਵਿੱਚ ਉਹ ਸੰਸਾਰ ਤੋਂ ਚਲਾ ਗਿਆ, ਪਾਰਟੀ ਉਸ ਪੈਰਾਂ ਤੇ ਆਈ ਨੀ। ਲੇਕਿਨ ਮੈਨੂੰ ਜਿਹੜੀ ਚਿੰਤਾ ਇਸ ਦੀ ਜੀ ਵੀ ਟੂਡੋ ਸਰਕਾਰ ਬਚਣੀ ਚਾਹੀਦੀ ਹੈ, ਨਾ ਮੈਂ ਸਪੋਰਟਰ, ਮੈਨੂੰ ਸਿਰਫ ਇਹ ਹੈ ਵੀ ਕੀ ਦੁਬਾਰਾ ਇਸ ਭੇਡ ਚੋ ਉਹਨਾਂ ਲੋਕਾਂ ਨੂੰ ਫੇਰ ਲੈ ਗਿਆ ਜਿਨ੍ਹਾਂ ਨੇ ਮੁਲਕ ਦਾ ਭੱਠਾ ਬਿਠਾਇਆ 1800 ਸਾਲਾਂ ਚ, ਲਿਬਰਲ ਪਾਰਟੀ ਆ ਜਿਹੜੀ ਹੁਣ ਅਸੀਂ ਰੋਣਾ ਰੋਂਦੇ ਆ, ਇਹਨਾਂ ਨੇ ਫੇਰ ਸ਼ੁਰੂ ਕੀਤਾ ਸੀ ਕੰਜ਼ਰਵੇਟਿਵ ਵਾਲਿਆਂ ਨੇ ਕਿ 10 ਸਾਲ ਦਾ ਦੇ ਦੋ ਵੀ ਜੇ ਨਾ ਖਰਚਾ ਦੇਣਾ ਪਵੇ ਨਾ ਕਰਨਾ ਪਵੇ। ਅਸੀਂ ਲੋਕ ਜਿਹੜੇ ਕੰਜ਼ਰਵੇਟਿਵ ਪਾਰਟੀ ਤੋਂ ਤੰਗ ਹੋਏ ਆਏ ਸੀ, ਉਹਨਾਂ ਲੋਕਾਂ ਨੇ ਵੋਟਾਂ ਪਾ ਦੀਆਂ, ਠੀਕ ਹੈ ਮੈਂ ਇਹ ਚੀਜ਼ ਨੂੰ ਮੰਨਦਾ। ਮੈਂ ਹੁਣ ਵੀ ਕਹਿੰਦਾ ਹੈ ਕਿ ਅਸੀਂ ਵੱਧ ਤੋਂ ਵੱਧ ਕਹਿ ਸਕਦੇ ਹਾਂ ਕਿ ਜਿਹੜੇ ਬੰਦੇ ਜ਼ਿ੮ਮੇਵਾਰ ਹੈ ਉਹ ਅਸਤੀਫਾ ਦੇਣ ਤਾਂ ਲਿਬਰ ਸਰਕਾਰ ਚੱਲਦੀ ਰਹੇ, ਉਹਨਾਂ ਨੂੰ ਕੱਢ ਦਿੱਤਾ ਜਾਣਾ ਚਾਹੀਦਾ। ਦੂਜੇ ਨਾਲ ਦੀ ਨਾਲ ਅਸੀਂ ਇਹ ਵੀ ਕਹਿ ਨਹੀਂ ਸਕਦੀ ਦੂਜੀ ਪਾਰਟੀ
ਬਈ ਆ ਜਿਹੜਾ ਪਾਰਟੀ ਲੀਡਰ ਹੈ ਟਰੂਡੋ ਬਦਲ ਕੇ ਫਲਾਂ ਨੂੰ ਲਿਆ ਦਿਓ, ਉਹ ਕਿਉਂਕਿ ਅਸੀਂ ਇੱਥੋਂ ਦੇ ਡੈਮੋਕਰੇਟ ਦੇ ਮੁਤਾਬਕ ਉਸ ਪਾਰਟੀ ਦਾ ਕੰਮ ਹੈ, ਉਹਦੀ ਪਾਰਟੀ ਨੂੰ ਕਿਹਨੂੰ ਲੀਡਰ ਚੁਣਨਾ। ਜਿਹਨੂੰ ਮੈਂ ਤਾਂ ਸਿਰਫ ਇਹ ਕਹਿ ਸਕਦਾ ਕਿ ਜਦੋਂ ਤੁਸੀਂ ਇਹ ਸੋਚਦੇ ਆ ਵੀ ਵਾਕਿਆ ਗਲਤੀਆਂ ਹੋਈਆਂ ਇਹਨਾਂ ਨੂੰ ਜਾਣਾ ਚਾਹੀਦਾ, ਤੇ ਫਿਰ ਤੁਸੀਂ ਜਦੋਂ ਨਾਲ ਹੀ ਮੇਰੇ ਦਿਮਾਗ 'ਚ ਇਹ ਆਉਂਦਾ, ਪਤਾ ਨੀ ਕਿਸੇ ਹੋਰ ਦੇ ਆਉਂਦਾ ਕਦੇ ਆਉਂਦਾ, ਵੀ ਗਾਹ ਫਿਰ ਕਿਹਨੂੰ ਕਰਕੇ ਜੀ? ਸੋ ਵਟ ਨੈਕਸਟ? ਸੋ ਆਏ ਮੈਨੂੰ ਡਾਇਲਮਾ ਕਿ ਸਾਡੇ ਇਸ ਵਧੀਆ ਮੁਲਕ ਦਾ ਇਹ ਗਾਹ ਨੂੰ ਵਾਲੀ ਵਾਰਸ ਕੌਣ ਹੈ? ਤੇ ਜੇ ਆਹ ਹਾਲਾਤ ਚੱਲਦੇ ਰਹੇ ਤੇ ਬਿਲਕੁਲ ਹਾਲਾਤ ਹੋ ਜਿਹੜੇ ਇੰਡੀਆ ਵਾਲੇ ਹੋ ਰਹੇ ਆ। ਬਹੁਤ ਤੁਹਾਡਾ ਧੰਨਵਾਦ। ਥੈਂਕ ਯੂ। ਥੈਂਕ ਯੂ ਜੀ ਮਕਾਨ ਸਿੰਘ। ਸਰ ਗੁਰਮੀਤ ਸਿੰਘ ਲਾਈਨ ਨੰਬਰ 2। ਰਾਵਿੰਦਰਪਾਲ ਸਿੰਘ ਜੀ ਲਾਈਨ ਨੰਬਰ 3। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਗੁਰਫਤਿਹ ਭਾਈ ਸਾਹਿਬ। ਹਾਂਜੀ ਹਾਂਜੀ ਸਿੰਘ ਸਾਹਿਬ, ਦੂਜਾ ਮੈਂ ਭਾਈ ਸਾਹਿਬ ਦੀ ਕਾਲ ਸੁਣ ਕੇ ਮੈਂ ਹੁਣੇ ਫੋਨ ਕੀਤਾ ਹੈਗਾ। ਦੇਖੋ ਅਸੀਂ ਸੋਚਦੇ ਵੀ ਜੇ ਜਸਟਿਨ ਟਰੂਡੋ ਸਾਹਿਬ ਉਹਨਾਂ ਨੂੰ ਇਹ ਨੀ ਕਹਿੰਦੇ ਵੀ ਤੁਸੀਂ MLA-ship ਤੋਂ ਅਸਤੀਫਾ ਦੇ ਦਿਓ, ਪ੍ਰਧਾਨ ਮੰਤਰੀ ਤੋਂ ਕਹਿੰਦੇ। ਜੇ ਉਹ ਪ੍ਰਧਾਨ ਮੰਤਰੀ ਤੋਂ ਅਸਤੀਫਾ ਦੇ ਦਿੰਦੇ ਤਾਂ ਉਹਨਾਂ ਦੀ ਪਾਰਟੀ ਚ ਹੀ ਹੋਰ ਕੈਪੇਬਲ ਲੀਡਰ ਹੈਗੇ ਆ, ਕ੍ਰਿਸਟੀਆ ਫ੍ਰੀਲੈਂਡ ਉਹਨੀ ਜਿਹੜਾ ਹੈਗਾ ਛੋਟੇ ਪ੍ਰਧਾਨ ਮੰਤਰੀ ਬਣਾਇਆ ਹੈ, ਵੀ ਆਪ ਉਹਨਾਂ ਦੀ ਕੈਪੇਬਿਲਿਟੀ ਨੂੰ ਸਮਝਦੇ ਆ। ਤਾਂ ਅਸੀਂ ਸੋਚਦੇ ਹਾਂ ਵੀ ਸਿਰਫ ਤੇ ਸਿਰਫ ਜਿਹੜਾ ਲੀਡਰ ਆ ਲੀਡ ਕਰ ਰਿਹਾ, ਜੇ ਉਹ ਪਰੇ ਹੋ ਜਾਵੇ ਤੇ ਸਭ ਕੁਛ ਖਤਮ ਹੋ ਜਾਂਦਾ, ਇਹੋ ਜਿਹੀ ਕੋਈ ਗੱਲ ਨੀ। ਤੇ ਇੱਥੇ ਮੈਂ ਰਿਮਾਇੰਡ ਕਰਾਉਣਾ ਚਾਹੁੰਦਾ ਆ, ਇੱਕ ਟਾਈਮ ਸੀ ਜਦੋਂ ਕੰਜ਼ਰਵੇਟਿਵ ਦੀ ਜਿਹੜੀ ਆ ਮਨਿਓਰਿਟੀ ਗਵਰਨਮੈਂਟ ਸੀ, ਉਹ ਮਨਿਓਰਿਟੀ ਗਵਰਨਮੈਂਟ ਨਾਲ NDP ਦੇ ਲੀਡਰ, ਹੁਣ ਮੈਨੂੰ ਨਾਂ ਨੀ ਉਹਨਾਂ ਦਾ ਚੇਤੇ ਆਉਣ ਡਿਆ, ਉਹ ਚੜਾਈ ਕਰ ਗਿਆ ਉਹਨੀ, ਜਿੱਦਾਂ ਨੈਗੋਸ਼ੀਏਸ਼ਨ ਜੈਕ ਲੇਟਨ, ਹਾਂਜੀ ਉਹਨੀ ਇਹਨਾਂ ਨਾਲ ਕੰਜ਼ਰਵੇਟਿਵ ਪਾਰਟੀ ਨਾਲ ਇਹੋ ਜਿਹੀਆਂ ਸੋਹਣੀਆਂ ਜਿਹੜੀਆਂ ਨੈਗੋਸ਼ੀਏਸ਼ਨ ਕੀਤੀਆਂ, ਸਗੋਂ ਤੇ ਉਹ ਸਾਰਿਆਂ ਨਾਲੋਂ ਵਧੀਆ ਉਹ ਜਿਹੜਾ ਟਾਈਮ ਪੀਰੀਅਡ ਹੋ ਨਿਬੜਿਆ ਸੀ। ਸੋ ਹੁਣ ਵੀ ਜਿਹੜਾ ਆ ਇਸ ਵੇਲੇ ਮਨਿਓਰਟੀ ਗਵਰਨਮੈਂਟ ਚੱਲ ਰਹੀ ਆ, ਭਾਵਾਂ ਦੀ ਉਹ ਸਿੱਧੀ ਸਪੋਰਟ ਨਹੀਂ ਹੈਗੀ, ਪਰ ਇਨਡਾਇਰੈਕਟਲੀ ਇਹਨਾਂ ਦਾ ਇੱਕ ਤਰ੍ਹਾਂ ਨਾਲ ਵਰਚੁਅਲ ਕੋਲੀਸ਼ਨ ਹੀ ਹੈਗਾ ਆ ਬਾਕੀ ਪਾਰਟੀਆਂ ਦਾ। ਕਦੀ ਇਹ ਬਲਾਕ ਦੀ ਸਪੋਰਟ ਲੈ ਲੈਂਦੇ ਆ, ਕਦੀ ਕੰਜ਼ਰਵੇਟਿਵ ਦੀ ਲੈ ਲੈਂਦੇ ਆ, ਤੇ ਕਦੀ NDP ਦੀ ਲੈ ਲੈਂਦੇ ਆ। ਉਹ ਉਸੇ ਤਰ੍ਹਾਂ ਹੀ ਗਵਰਨਮੈਂਟ ਚੱਲ ਰਹੀ ਆ। ਈਵਨ ਜਿਹੜਾ ਇਸ ਵੇਲੇ ਜਿਹੜਾ ਸਭ ਤੋਂ ਘੱਟ ਗਿਣਤੀ ਵਾਲੀ ਜਿਹੜੀ ਪਾਰਟੀ ਵੀ ਉੱਥੇ ਹੈਗੀ ਆ, ਜੇ ਉਹਨਾਂ ਚੋਂ ਵੀ ਪ੍ਰਧਾਨ ਮੰਤਰੀ ਬਣ ਜਾਵੇ ਸਮਝੌਤੇ ਨਾਲ, ਇਹੋ ਐਡਵਾਂਸ ਦੇਸ਼ ਆ, ਤੇ ਇੱਥੇ ਜਿਹੜੇ ਆ ਦੂਜਾ ਕਿਹਨਾਂ ਸੁਹਿਰਦ ਹੋ ਕੇ ਕੰਮ ਕੀਤੇ ਵੀ ਜਾਂਦੇ ਆ ਜਦੋਂ ਦੇਸ਼ ਦੀ ਭਲਾਈ ਲਈ, ਤੇ ਦੂਸਰੀ ਪਾਰਟੀ ਦਾ ਵੀ ਕੋਈ ਪ੍ਰਧਾਨ ਮੰਤਰੀ ਬਣ ਸਕਦਾ ਆ ਜੇ ਜਿੱਦਾਂ ਇਹ ਆਪਣੇ ਇਹਨਾਂ ਕੋਲ ਕਿਹੜੀ ਮੈਜੋਰਿਟੀ ਹੈਗੀ ਆ। ਸੋ ਇਹ ਕਹਿਣਾ ਵੀ ਸਾਡੇ ਕੋਲ ਹੋਰ ਸਲਿਊਸ਼ਨ ਹੈ ਨੀ, ਇਹ ਸਾਡੀ ਗਲਤ ਫਹਿਮੀ ਹੈਗੀ ਆ। ਬਹੁਤ ਕੁਛ ਅਵੇਲੇਬਲ ਹੈਗਾ ਆ, ਤੇ ਬਹੁਤ ਸਾਰੇ ਐਵਨਿਊ ਜਿਹੜੇ ਐਕਸਪਲੋਰ ਹੋ ਸਕਦੇ ਆ ਤੇ ਕੀਤੇ ਜਾਣੇ ਚਾਹੀਦੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਗੁਰਫਤਿਹ ਜੀ, ਪਾਲ ਸਿੰਘ ਜੀ ਕੀ ਕਹਿਣਾ ਚਾਹੁੰਦੇ? ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਇਹਨਾਂ ਨੂੰ ਹੌਸਲਾ ਦਿਆ ਕਰੋ ਬਈ, ਤੁਸੀਂ ਕਿਸੇ ਨੇ ਤੁਹਾਡਾ ਨਾ ਟਰੱਕ ਚਲਾਉਣਾ ਨਾ ਕਿਸੇ ਨੇ ਕਰਨਾ, ਇਹਦਾ ਸਾਰਿਆਂ ਨੂੰ ਇਹਨਾਂ ਨੂੰ ਚਾਹੀਦੀਆਂ ਸੀਗੀਆਂ, ਸੀਟਾਂ ਮਿਲ ਗਈਆਂ, ਤੇ ਇਹਦਾ ਤੁਹਾਡੀ ਪਾਰਟੀ ਕੋਈ ਵੀ ਨੀ ਜੱਜ ਦੀ ਹੈ ਹੀ ਨਹੀਂ। ਉਹ ਜਿਹੜੀ ਪਾਰਟੀ ਆ ਉਹ ਹੈ ਹੀ ਨੀ, ਇੱਥੇ BC ਦੇ ਵਿੱਚ ਵੀ ਹੈ ਨੀ ਨਾ ਕੈਨੇਡਾ ਵਿੱਚ ਆ। ਇਸ ਕਰਕੇ ਜਿਹੜੀਆਂ ਵੋਟਾਂ ਪਾਉਂਗੇ ਉਹ ਜਿੱਥੇ ਨੂੰ ਜਾਣੀਆਂ, ਖੂਹ ਚ ਡਿੱਗਣੀਆਂ ਸਾਰੀਆਂ, ਐਵੇਂ ਬਹਿਵੇ ਹੀ ਆ ਤੁਹਾਨੂੰ ਬਈ। ਹੁਣ ਤੁਸੀਂ ਦੇਖ ਲਓ ਜਗਵੀਰ ਸਿੰਘ ਦੀ ਗੱਲ ਕਰਦੇ ਆ, ਤੁਸੀਂ ਸੱਚ ਬੋਲਦੇ, ਇਸੇ ਕਰਕੇ ਤੁਹਾਨੂੰ ਬਣ ਨੀ ਦਿੱਤਾ, ਕਿਉਂਕਿ ਸੱਚ ਦੀ ਤੁਹਾਨੂੰ ਪੇ ਕਰਨਾ ਪੈ ਗਿਆ। ਸੋ ਉੱਥੇ ਉਹੀ ਬੰਦੇ ਉਹਨਾਂ ਨੂੰ ਪਾਰਲੀਮੈਂਟ ਚਾਹੀਦੇ ਆ ਜਿਹੜੇ ਮੂੰਹ ਤੇ ਕੁਛ ਆ, ਤੇ ਪੇਪਰ ਵਰਕ ਤਾਂ ਕੁਛ ਵੀ ਨੀ ਕਰਦੇ, ਡਾਕੂਮੈਂਟ ਦਾ ਤੁਸੀਂ ਕੁਛ ਵੀ ਨੀ ਕਰਦੇ, ਟਰੱਕਾਂ ਵਾਲਿਆਂ ਨੇ ਵੀ ਨੀ ਕੀਤਾ, ਕਰੇਟੀ ਕਲਾਰਕ ਨੇ ਕਿੱਥੋਂ ਧੱਕਾ ਖਾ ਗਈ ਸੀਗੀ ਉਹ। ਸਾਡੀ ਕੌਮ ਚ ਹੈ ਹੀ ਨੀ ਵੀ ਅਸੀਂ ਪਰਨੋਟ, ਪੁਰਾਣੇ ਬਜ਼ੁਰਗ ਪਰਨੋਟ ਬਣਾ ਕੇ ਲਿਖਦੇ ਹੁੰਦੇ ਤੇ ਇੱਥੇ ਲਿਖ ਸਾਈਨ ਕਰ ਫਿਰ ਮੁੱਕਰ ਕੇ ਦਿਖਾ ਲਈ, ਤਾਂ ਕਿਹੜਾ ਮੁੱਕਰ ਜਾਊਗਾ ਲੀਡਰ ਵੀ ਕੋ? ਉਹ ਗੱਲੀ ਗੱਲੀ ਕਹਿ ਜਾਂਦੇ ਜੀ ਆਹ ਕਰ ਗਏ ਅਸੀਂ, ਜੇ ਕਰ ਗਏ। ਜਦੋਂ ਤੁਸੀਂ ਗੌਰਮੈਂਟ ਦੇ ਦਫ਼ਤਰਾਂ ਚ ਜਾਵੋ ਉਹ ਕਹਿੰਦੇ ਏਦਾਂ ਕਰੋ, ਇੱਥੇ ਟੂਡੋ ਨੂੰ ਲਿਆਵੋ, ਇੱਥੇ ਸੁੱਖ ਧਾਲੀਵਾਲ ਨੂੰ ਲਿਆਓ, ਇੱਥੇ ਹੋਰ ਜਿਹੜੇ ਜਗਵੀਰ ਸਿੰਘ ਨੂੰ ਲਿਆਓ, ਇੱਥੇ ਸਾਰਿਆਂ ਨੂੰ ਲਿਆਓ, ਇੱਥੇ ਕੰਜ਼ਰਵੇਟ ਵਾਲਿਆਂ ਨੂੰ ਲਿਆਓ। ਇਹ ਸਾਰੇ ਡਰਾਮਾ ਕਰਦੇ ਆ, ਲੋਕਾਂ ਨੂੰ ਸਿਰਫ ਆਪਣੀ ਜੌਬ ਦਾ ਖਿਆਲ ਰੱਖੋ, ਆਪਣੀ ਨੌਕਰੀ ਦਾ। ਉਹ ਕਿਸੇ ਨੇ ਤੁਹਾਨੂੰ ਕੱਖ ਵੀ ਦੇਣਾ, ਮੇਰਾ ਪ੍ਰਭ ਜੋ ਸਿੰਘ ਟਰੱਕ ਧਿਆਨ ਨਾਲ ਭਰਾਵਾ ਚਲਾਇਆ ਕਰ, ਕੰਮ ਕਰ ਲਿਆ ਕਰ ਧਿਆਨ ਨਾਲ, ਤੈਨੂੰ ਆਉਣਾ ਪੈਣਾ ਲਵਾਟਾ ਤੋਂ BC ਨੂੰ, ਤਾਂ ਹੀ ਨਿਆਣੇ ਪੜ੍ਹਨੇ ਆ। ਕੋਈ ਨੀ ਇੱਦਾਂ ਕੰਮ ਚਲਾਉਣਾ, ਇੱਦਾਂ ਚੱਲਦਾ ਰਹਿਣਾ, ਕਿਉਂਕਿ ਬਾਹਲਾ ਇਹਨਾਂ ਦਾ ਫਿਕਰ ਕਰੋ ਤੁਸੀਂ ਆਪਣਾ ਏਰੀਆ ਬਸ ਸਵਾਰ ਲਓ, ਉਹਨਾਂ ਬਹੁਤ ਆ, ਖਾਲਸਾ ਕਰ ਲਓ ਘਰੇ ਬਹੁਤ ਆ, ਰੋਟੀਆਂ ਦੋ ਖਾ ਲਿਆ ਕਰੋ, ਚੱਜ ਦੀਆਂ ਐਵੇਂ ਨਾ ਤਮਾ ਲਿਆ ਕਰੋ, ਕੁਛ ਨੀ ਹੈਗਾ ਇੱਥੇ ਨਾਲ ਲਿਜਾਣ ਨੂੰ, ਸਾਰਾ ਕੁਛ ਇੱਥੇ ਛੱਡ ਜਾਣਾ, ਲੋਕਾਂ ਨੇ ਸਭ ਛੱਡ ਗਿਆ ਬੜੇ ਬੜੇ। ਸਤਿ ਸ੍ਰੀ ਅਕਾਲ ਜੀ। ਠੀਕ, ਸਤਿ ਸ੍ਰੀ ਅਕਾਲ ਚਾਲ ਸਾਹਿਬ।
ਵਪਾਰਕ ਸੰਦੇਸ਼ ਮੁੜ ਕੇ ਆ ਕੇ ਜਿਹੜੀਆਂ ਡਿਫਰਡ ਹੋਈਆਂ ਆਪਣੇ ਜਿਹਨਾਂ ਜਿਹਨਾਂ ਨੇ ਕਿਸ਼ਤਾਂ ਅੱਗੇ ਕਰਾਈਆਂ ਸੀ ਮਾਰਗੇਜ ਦੀਆਂ, ਉਹਨਾਂ ਨੂੰ ਹੁਣ ਬੈਂਕ ਮੈਨੇਜਰ ਕੀ ਕਹਿੰਦੇ ਆ ਸੁਣਾਉਣਾ। ਇੱਕ ਸਰਕਾਰ ਨੇ ਕਿਸ਼ਤਾਂ ਦਾ ਕਿਹਾ ਸੀ ਕਿ ਵੀ ਕਿਸ਼ਤਾਂ ਗਾਂਹ ਕਰ ਦਿਓ ਤਿੰਨ ਤਿੰਨ ਮਹੀਨੇ, ਟਰੱਕਾਂ ਵਾਲੇ ਘਰਾਂ ਵਾਲੇ ਜਿਹੜੀਆਂ ਕਿਸ਼ਤਾਂ ਨਹੀਂ ਦੇ ਸਕਦੇ ਡਿਫਰਡ ਕਰ ਦਿਓ, ਤਿੰਨ ਮਹੀਨੇ ਦਾ ਸਮਾਂ ਸਰਕਾਰ ਨੇ ਕਹਿਤਾ ਟੂਡੋ ਸਾਹਿਬ ਨੇ ਵੀ ਕਿਸ਼ਤਾਂ ਗਾਂਹ ਕਰੋ ਇਹਨਾਂ ਦੀਆਂ। ਕਿਸ਼ਤਾਂ ਤਾਂ ਅਗਲੇ ਕਹਿੰਦੇ ਵੀ ਚੱਲ ਜੇ ਗਾਂਹ ਹੁੰਦੀਆਂ ਤਾਂ ਗਾਂਹ ਕਰਾ ਲਓ ਤਿੰਨ ਮਹੀਨੇ, ਫਿਰ ਸੌਖੇ ਕੱਟ ਲਓ। ਤੇ ਗਾਂਹ ਕਰਾਤੀਆਂ ਤੇ ਹੁਣ ਜਦ ਮੌਰਗੇਜ ਕਿਸੇ ਦੀ ਰੀਨਿਊ ਹੋਣੀ ਹੈ ਜਾਂ ਘਰ ਵੇਚ ਕੇ ਨਵੀਂ ਮੌਰਗੇਜ ਲੈਣੀ ਹੈ, ਬੈਂਕ ਵਾਲੇ ਕਹਿੰਦੇ ਤੈਨੂੰ ਤਾਂ ਨਹੀਂ ਹੁੰਦਾ, ਤੇਰੀ ਨਹੀਂ ਪਾਸ ਹੋਣੀ ਮੌਰਗੇਜ ਹੁਣ। ਉਹ ਕਹਿੰਦਾ ਕਿਉਂ ਨਹੀਂ ਹੋਣੀ ਮੇਰੀ ਪਾਸ? ਕਹਿੰਦਾ ਤੂੰ ਤਾਂ ਤੇਰਾ ਤਾਂ ਰਿਕਾਰਡ ਮਾੜਾ ਹੋ ਗਿਆ। ਉਹ ਕਹਿੰਦਾ ਮੇਰਾ ਰਿਕਾਰਡ ਕਿਵੇਂ ਮਾੜਾ ਹੋ ਗਿਆ? ਉਹ ਕਹਿੰਦੇ ਜਿਹੜੀਆਂ ਤੂੰ ਤਿੰਨ ਮਹੀਨੇ ਦੀਆਂ ਕਿਸ਼ਤਾਂ ਹੀ ਦਿੱਤੀਆਂ, ਤੇਰਾ ਤਾਂ ਖਾਤੇ ਚ ਲਾਲ ਬਹੀ ਚ ਪਾਤਾ ਨੋ ਅਸੀਂ, ਤੇ ਨਾਲੇ ਉਧਰ ਐਕੁਆਫੈਕਸ ਵਾਲੇ ਨਾਲ ਵੀ ਕਰ ਲਾ ਚੈੱਕ ਬਈ ਉੱਥੇ ਵੀ ਤੇਰਾ ਰਿਕਾਰਡ ਮਾੜਿਆ ਚ ਪੈ ਗਿਆ। ਮੈਂ ਹੈਰਾਨ ਹੋ ਗਿਆ ਵੀ ਇਹ। ਉਹ ਕਹਿੰਦਾ ਵੀ ਮੈਨੂੰ ਤੁਸੀਂ ਹੁਣ ਬੰਦਾ ਗੱਲਬਾਤ ਕਰਨ ਵਾਲਾ ਸੀ, ਉਹਨੇ ਟੇਬਲ ਤੇ ਮਾਰਿਆ ਧੱਫਾ, ਕਹਿੰਦਾ ਮੈਨੇਜਰ ਨੂੰ ਬੁਲਾਓ, ਲਿਆ ਕਰੀਏ ਗੱਲ ਹੁਣੇ, ਜਾਂ ਥੋੜਾ ਜਿਹਾ ਉੱਚੀ ਬੋਲਿਆ ਬਾਹਰ ਟੈਲਰ ਦੇ ਲਾਈਨਾਂ ਲੱਗੀਆਂ, ਉਹਨਾਂ ਨੇ ਕੰਨ ਚੱਕ ਲਿਆ ਵੀ ਅੰਦਰ ਹੁੰਦਾ ਕੋਈ। ਉਹ ਫਿਰ ਜਦ ਪੰਜਾਬੀ ਚ ਮਲਵਈ ਸਟਾਈਲ ਬੋਲਿਆ ਵੀ ਕਿਹੜੇ ਐ ਕਹਿ ਕੇ, ਜਦ ਉਹਨੇ ਕੱਢੀਆਂ ਦੋ ਤਿੰਨ ਇਕੱਠੀਆਂ, ਉਹ ਕਹਿੰਦਾ ਵੀ ਨਾ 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 ਤੂੰ ਆ ਜਾ ਅੰਦਰ, ਤੇਰੀ ਮੌਰਗੇਜ ਕਰਦੇ ਆ। ਉਹ ਕਹਿੰਦਾ ਤੁਸੀਂ ਨਾਲੇ ਗਾਹਾਂ ਕਰਾਤੀਆਂ ਵੀ ਸਰਕਾਰ ਕਰਕੇ ਦਿੰਦੀ ਆ, ਤੇ ਸਾਨੂੰ ਕਿਹੜੇ ਕੁੱਤੇ ਨੇ ਵੱਢਿਆ ਸੀ? ਮੇਰੇ ਤਾਂ ਪੈਸੇ ਬੈਂਕ ਚ ਪਿਆ ਸੀ 15,000 ਤਿੰਨ ਮਹੀਨੇ, ਤੁਸੀਂ ਕਹਿਤਾ ਤੇ ਮੇਰੇ ਕੁਤਕੁਤੀ ਹੋ ਗਈ, ਮੈਂ ਗਾਹਾਂ ਕਰਾਤੀਆਂ, ਤੇ ਹੁਣ ਮੈਨੂੰ ਦਿਨਾਂ ਤੋਂ ਲੈਕਚਰ ਮੂਹਰੇ ਖੜ ਕੇ। ਮੈਨੇਜਰ ਵੀ ਪੰਜਾਬੀ ਸੀ, ਉਹਨੇ ਪੱਗ ਭੁੱਖਣਾ ਤੋਂ ਉੱਪਰ ਨੂੰ ਚੱਕ ਲਈ, ਪਿੱਛੋਂ ਬਾਜ ਕੱਢ ਕੇ ਪਿੱਛੋਂ ਬਾਲ ਅੰਦਰ ਕਰ ਲਏ। ਉਹਨੇ ਕਹਿੰਦਾ ਵੀ ਬੈਠ ਗਿਆ ਭਾਈ ਸਾਹਿਬ, ਬੈਠੋ ਤੁਸੀਂ ਨਾ, ਬੈਠਾ ਬੁੱਠਾ ਨੀ। ਕਹਿੰਦਾ ਇਹ ਗੱਲ ਕੀ ਆ ਤੁਹਾਡੀ ਉੱਚੀ ਹੋਰ ਬੋਲੇ ਨਾਲੇ ਬਾਹਰ ਨੂੰ ਮੂੰਹ ਕਰੇ ਟੈਲਰਾਂ ਬਾਅਦ। ਉਹ ਫਿਰ ਹੁਣ ਮਾਨ ਮਰਿਆਦਾ ਤੇ ਬੈਂਕ ਦੇ ਵਿੱਚ ਹੁਣ ਭੋਰਾ ਭੋਰਾ ਤਾਂ ਅੰਦਰ ਕਮਰੀਆਂ ਜੀਆਂ ਨੇ, ਉਹਦੇ ਚ ਆਵਾਜ਼ ਆਵੇ ਬਾਹਰ, ਕਿਹੜਾ ਛੱਤੀਆਂ ਹੋਈਆਂ ਨੇ ਉੱਪਰੋਂ ਕੈਬਨ ਜੇ ਬਣਾਏ ਹੋਏ ਨੇ, ਤੇ ਕਹਿੰਦੇ ਆ ਜਾ ਤੂੰ ਰੌਲਾ ਨਾ ਪਾਈ। ਕਹਿੰਦਾ ਮੈਂ ਤਾਂ ਕਰਾਇਆ ਆ, ਮੈਨੂੰ ਪੂਰਾ ਸੀਨ ਉਹਨੇ ਦੱਸਿਆ। ਤੇ ਹੋਰ ਕਿ ਜੇ ਕਿਸੇ ਨੇ ਦਾ ਇਹ ਤਜਰਬਾ ਹੋਇਆ ਵੀ ਵਾਕਿਆ ਤੁਹਾਡੀਆਂ ਜਾਂ ਬੈਂਕਾਂ ਜਿਹਨਾਂ ਨੇ ਅੱਗੇ ਕਿਸ਼ਤਾਂ ਕਰਾਈਆਂ ਉਹਨਾਂ ਨੂੰ ਬੈਂਕਾਂ ਤੰਗੀ ਦੇ ਰਹੀਆਂ, 1844-247-1550, ਮੈਨੂੰ ਦੋ ਕੇਸਾਂ ਦਾ ਪਤਾ ਲੱਗਿਆ, ਬੈਂਕ ਤੋਂ ਵੀ ਮੈਂ ਪਤਾ ਕੀਤਾ। ਕਹਿੰਦੇ ਬਿਲਕੁਲ ਜੀ, ਜਿਹੜੀਆਂ ਡਿਫਰਡ ਮੀਨਸ ਤੁਹਾਡੇ ਸਿਸਟਮ ਦੇ ਵਿੱਚੋਂ ਪੈ ਗਿਆ ਵੀ ਤੁਸੀਂ ਤਿੰਨ ਕਿਸ਼ਤਾਂ ਨਹੀਂ ਦਿੱਤੀਆਂ, ਸਰਕਾਰ ਜ਼ਿਆਦਾ ਤੁਹਾਡੀ ਜਗ੍ਹਾ ਕਿਸ਼ਤਾਂ ਭਰ ਦੇ, ਜੇ ਸਰਕਾਰ ਨੇ ਕਹਿ ਦੀਆਂ ਤੁਸੀਂ ਗਾਹ ਕਰਾਤੀਆਂ, ਇਹਦੇ ਨਾਲ ਇਹਦੇ ਨਾਲ ਤੁਹਾਡਾ ਇਫੈਕਟ ਪੈਣਾ ਹੀ ਪੈਣਾ, ਤੁਹਾਡੇ ਸਿਸਟਮ ਚ ਆਉਣਾ ਹੀ ਆਉਣਾ ਵੀ ਤਿੰਨ ਤੁਸੀਂ ਦਿੱਤੀਆਂ, ਨਾਲੇ ਜਿਹੜੀਆਂ ਤਿੰਨ ਮਹੀਨੇ ਦਿੱਤੀਆਂ ਨੇ ਉਹਦੇ ਤੇ ਵਿਆਜ ਪਹਿਲਾਂ ਤਾਂ ਪਾਇਆ ਹੀ ਹੋਇਆ, ਸਾਡੀਆਂ ਕਿਸ਼ਤਾਂ ਬਣਾਈਆਂ ਨੇ, ਉਹਦੇ ਤੇ ਵਿਆਜ ਤੇ ਅਸੀਂ ਵਿਆਜ ਠੋਕ ਕੇ ਫੇਰ ਉਹ ਪ੍ਰਿੰਸੀਪਲ ਦੇ ਵਿੱਚ ਪਾਉਣਾ। ਹੁਣ ਕਰਤੀਆਂ ਨਾ ਦਾੜੀ ਨਾਲੋਂ ਮੁੱਛਾਂ ਲੰਮੀਆਂ, 1-844-247-1550 ਕੀ ਇਹ ਸੱਚ ਹੈ? ਜਿਹਨਾਂ ਨੇ ਅੱਗੇ ਕਰਾਈਆਂ ਕਿਸ਼ਤਾਂ, ਹੁਣ ਤੁਹਾਨੂੰ ਦੱਸਣਾ ਤਾਂ ਔਖਾ ਲੱਗਣਾ ਜਿਹਨਾਂ ਨੇ ਕਰਾਈਆਂ, ਪਰ ਦੱਸ ਜਿਓ। ਗੁਰਿੰਦਰ ਸਿੰਘ ਜੀ, ਲਾਈਨ ਨੰਬਰ 4। ਸਤਿ ਸ੍ਰੀ ਅਕਾਲ ਜੀ, ਮੈਂ ਉਹ ਹੋਲਡ ਕਰਦਾ ਰਿਹਾ, ਮੈਨੂੰ ਲੱਗਦਾ ਸਬਜੈਕਟ ਬਦਲ ਗਿਆ। ਮੈਂ ਤਾਂ ਜਿਹੜੇ ਤੁਹਾਡੀ ਉਹ ਕਰਪਸ਼ਨ ਵਾਲੀ ਗੱਲ ਤੇ ਗੱਲ ਕਰਨੀ, ਜੇ ਟਾਈਮ ਹੈਗਾ ਤਾਂ ਕਰ ਲੈਂਦੇ, ਨਹੀਂ ਤਾਂ ਫਿਰ ਕਰ ਲਵਾਂਗੇ। ਕਰ ਦਿਓ ਜੀ, ਕਰ ਦਿਓ ਕਰ ਦਿਓ ਕਰ ਦਿਓ। ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਜਿੱਦਾਂ ਆਪਣੇ ਹੁਣ ਕਈ ਚਲੋ ਕਲਰ ਆਉਂਦੇ ਆ, ਸਾਰੇ ਕਹਿੰਦੇ ਆ ਬਈ ਇਹ ਤਾਂ ਇੱਦਾਂ ਹੀ ਚੱਲਣਾ ਇੱਦਾਂ। ਮੈਂ ਕਹਿੰਦਾ ਜੀ ਇਹ ਥੋੜੇ ਜਿਹਾ ਨੈਗੇਟਿਵ ਵਿਚਾਰ ਆ, ਜੇ ਆਪਾਂ ਕਹਿ ਦਈਏ ਵੀ ਬਿਮਾਰੀ ਬੰਦੇ ਨੂੰ ਲੱਗ ਗਈ ਤਾਂ ਮਰਨਾ ਹੀ ਮਰਨਾ, ਜਾਂ 10 ਸਾਲਾਂ ਦੀ ਮਰਨਾ ਹੋਣੀ, ਹੁਣ ਕਾਹਨੂੰ ਇਲਾਜ ਕਰਾਉਣਾ? ਜਿੱਦਾਂ ਮਰਦਾ ਤਾਂ ਮਰ ਜਾਵੇ। ਮੈਂ ਕਹਿੰਦਾ ਇਹੋ ਹੀ ਗੱਲ ਆ ਬਈ ਐਕਚੁਲੀ ਹੁਣ ਅਸੀਂ ਵਹੀਕਲ ਲੈਂਦੇ ਹਾਂ, ਜੇ ਆਪਾਂ ਕਹਿੰਦੇ ਵੀ ਛੱਡੋ ਵਰੇ ਕੀ ਤੇਲ ਚਲਾਉਣਾ, ਚੱਲਦੀ ਚਲਾਈ ਚੱਲੋ। ਜੇ ਇਹ ਡੈਮੋਕਰੇਸੀ ਹੈ ਕਿਸਮ ਦੀ ਵਹੀਕਲ ਆ ਬਈ, ਜੇ ਸਾਨੂੰ ਬਹੁਤ ਵਧੀਆ ਵਹੀਕਲ ਮਿਲਿਆ ਆ ਤੇ ਇਹਦੀ ਮੇਨਟੇਨੈਂਸ, ਇਹਦਾ ਤੇਲ ਪਾਣੀ ਚੇਂਜ ਕਰਾਉਣਾ, ਉਹ ਸਾਡੀ ਜ਼ਿੰਮੇਵਾਰੀ ਵਰਤੀ ਆ, ਅਸੀਂ ਆਪਣੇ ਘਰ ਨਿਆਣਿਆਂ ਨੂੰ ਵੀ ਇਹ ਜ਼ਿੰਮੇਵਾਰੀ ਬਈ ਇਹਦੇ ਵਿੱਚ ਜਿੰਨੇ ਪਾਰਟੀਸਪੇਟ ਕਰੂੰਗੇ ਉਨਾ ਚਿਰ ਇਹ ਵਧੀਆ ਚੱਲਣਾ। ਜਿੱਦਾਂ ਤੇ ਜੇ ਤੁਸੀਂ ਜਿੱਦਾਂ ਇਗਨੋਰ ਕਰ ਰਹੇ ਤਾਂ ਆਪਣੀ ਐਂਟਰਟੇਨਮੈਂਟਾਂ 'ਚ ਫਸੇ ਰਹਿ, ਫਿਰ ਇਹਨੇ ਵਿਗੜਨਾ ਹੀ ਵਿਗੜਨਾ। ਜਿਹੜੇ ਓਪਰਚੁਨਿਟ ਬੰਦੇ ਆ ਉਹਨੀ ਫਾਇਦਾ ਉਠਾਉਣਾ ਹੀ ਹੋਣਾ, ਤੇ ਜਾਂ ਤਾਂ ਤੁਸੀਂ ਫਿਰ ਓਪਰਚੁਨਿਟ ਬਣ ਕੇ ਉਹਦਾ ਮੁੱਖ ਫਾਇਦਾ ਉਠਾ ਲਓ, ਨਹੀਂ ਤਾਂ ਫਿਰ ਜਿੱਦਾਂ ਵੀ ਕਹਿ ਲਓ ਵੀ ਆਪਣੇ ਸੇਵਾਦਾਰ ਬਣ ਕੇ, ਤਾਂ ਜਿੱਦਾਂ ਕਹਿ ਲਓ ਵੀ ਸਿਕਿਉਰਿਟੀ ਗਾਰਡ ਬਣ ਕੇ ਤਾਂ ਇਹਨੂੰ ਬਚਾ ਲਓ। ਇੰਨੀ ਕੁ ਬਚਾ ਸੀ, ਸਤਿ ਸ਼੍ਰੀ ਅਕਾਲ। ਬਿਲਕੁਲ ਠੀਕ, ਬਹੁਤ ਵਧੀਆ ਗੱਲ ਕੀਤੀ। ਇਹੀ ਕਰਦੇ ਤਾਂ ਭੱਜ ਇੱਥੋਂ ਵੀ, ਹੁਣ ਇਹ ਸਾਡੇ ਤੋਂ ਸੂਤ ਨਹੀਂ ਆਉਣਾ, ਦੇਸ਼ ਛੱਡ ਜਾਓ, ਤੇ ਆਹ ਛੱਡ ਕੇ ਕਿੱਥੇ ਨੂੰ ਜਾਓਗੇ ਬਈ? ਇਹ ਨਹੀਂ ਗੱਲ ਹੈ, ਕੋਈ ਚੀਜ਼ ਨੂੰ ਮੇਨਟੇਨ ਕਰ ਲਈ ਉਹਦੇ ਚ ਪਾਰਟਿਸਪੇਟ ਕਰਨਾ ਪੈਂਦਾ। ਘਰ ਬਣਾ ਰਿਹਾ, ਘਰ ਤੋਂ ਸਾਲ ਬਾਅਦ ਸਮਰ ਦੇ ਵਿੱਚ ਉਹਦਾ ਟੀਲ ਟੱਪਾ ਕਰਨਾ ਪੈਂਦਾ, ਬਾਅਦ ਸਫਾਈ ਕਰਨੀ ਪੈਂਦੀ, ਉਹਦਾ ਕਾਗਜ਼ ਪੱਤਰ ਦੇਖਣੇ ਪੈਂਦੇ,
ਉਹਨੂੰ ਵੇਖਣਾ ਪੈਂਦਾ ਇਹ 'ਚ ਕੀ ਕਮੀ ਆ। ਜੇ ਤੁਸੀਂ ਕਹੋ ਵੀ ਇਹ ਇਸ ਤਰ੍ਹਾਂ ਹੀ ਛੱਡ ਦਿਓਗੇ ਤੁਸੀਂ, ਇਹਦੇ ਨਾਲ ਨਹੀਂ ਗੱਲ ਹੁੰਦੀ। ਬਹੁਤ ਵਧੀਆ ਗੱਲ ਕੀਤੀ। ਤੇ ਇੱਕ ਮੈਂ ਮੈਸੇਜ ਆ ਰਹੇ ਨੇ, ਕੋਈ ਬ੍ਰੋਕਰ ਕਿਸੇ ਦਾ ਮਿੱਤਰ ਸੀ, ਉਹ ਕਹਿੰਦਾ ਵੀ ਡਿਫੈਂਡ ਕਰਾਉਣ ਨੂੰ ਪੁੱਛਿਆ, ਉਹ ਕਹਿੰਦਾ ਨਾ ਨਾ ਰੈਕਰਡ ਤੇ ਪਊ। ਉਹ ਕਹਿੰਦਾ ਬਿਲਕੁਲ ਪਊ, ਇਹ ਪੈਣਾ। ਤੇ ਹੁਣ ਜਦ ਤੁਸੀਂ ਜਾਂਦੇ ਹੋ ਤਾਂ ਉੱਥੇ ਤੰਗੀ ਹੁੰਦੀ ਹੈ। ਹੁਣ ਦੱਸਿਓ ਕਿਹਨੂੰ ਕਿਹਨੂੰ ਹੋ ਰਹੀ ਹੈ, ਤੇ ਕੀ ਉਹ ਚੰਗਾ ਸਟੈਪ ਸੀ ਜਾਂ ਉਹ ਗਲਤ ਸਟੈਪ ਸੀ ਸਰਕਾਰ ਦਾ। ਲੋਕਾਂ ਨੂੰ ਤੁਸੀਂ ਭਲੱਥੇ 'ਚ ਕਾਹਨੂੰ ਮਾਰਦੇ ਹੋ? ਤੁਹਾਨੂੰ ਪਤਾ ਜੇ ਯਾਰ ਇੱਕ ਵਾਰ ਇੱਥੇ ਬੈਂਕਾਂ ਜਵਾਬ ਦੇ ਦੇਣ, ਮੁੜ ਕੇ ਦੂਜੀ ਬੈਂਕ ਲੱਤ ਨਹੀਂ ਲਾਉਂਦੀ। ਬ੍ਰੋਕਰ ਕਹਿੰਦੇ ਨੇ ਅਵਾਰਡ ਵਿਨਿੰਗ ਜਿਹੜੇ ਆ ਜਾ, ਕਹਿੰਦੇ ਅੰਦਰ ਬਿਠਾ ਕੇ ਤੇਰੇ ਨੂੰ ਦੱਸਦੇ ਆ ਵੀ ਕਿੰਨੇ ਪਰਸੈਂਟ ਤੈਨੂੰ ਮਿਲੂਗਾ। ਉਹ ਵੀ ਹੈ ਤਾਂ ਨਹੀਂ, ਬੈਂਕਾਂ ਤਾਂ ਨਹੀਂ ਜਵਾਬ ਦਿੰਦੀਆਂ। ਦੇਖੋ ਤੁਹਾਨੂੰ ਬਾਹਰੋਂ ਬੈਂਕਾਂ 5 ਤੇ ਤੁਹਾਨੂੰ 12% ਦਵਾ ਦਿੰਦੇ ਪੈਸੇ, ਜੇ ਤੁਹਾਡੀ ਔਖੇ ਸੌਖੇ ਤੁਸੀਂ ਕਰ ਲਓ ਤੇ 12% ਤੇ ਤੁਹਾਨੂੰ ਵਿਆਜ ਮਿਲੂਗਾ। ਡੀਲ ਪੂਰੀ ਕਰੋ, ਨਹੀਂ ਤੁਹਾਡਾ ਲੱਖ ਜਿਹੜਾ ਗਿਆ ਹੋ ਗਿਆ। ਆਦਮੀ ਦਿਮਾਗ ਚ ਅੰਦਰ ਵਾੜ ਕੇ। ਪ੍ਰਜਪਾਲ ਸਿੰਘ ਜੀ ਲਾਈਨ ਨੰਬਰ 2। ਸਿੰਘ ਸਾਹਿਬ ਮੈਂ, ਹਾਂਜੀ ਸਿੰਘ ਸਾਹਿਬ, ਵਾਹਿਗੁਰੂ ਜੀ ਖਾਲਸਾ। ਮੈਂ ਵਰਨਾ ਨਾ ਟਰੱਕ ਖੜਾ ਕਰਕੇ ਤੇ ਦੂਜਾ ਕਿਨਾਂ ਵਾਕ ਕਰ ਰਿਹਾ ਸੀ, ਇੰਜੋਏ ਕਰ ਰਿਹਾ ਸੀ। ਵੈਰੀ ਗੁੱਡ, ਆਪਾਂ ਰਿਲੈਕਸ ਹੋ ਕੇ ਕੰਮ ਕਰੀਦਾ, ਇਹੋ ਜਿਹੀ ਕੋਈ ਗੱਲ ਨੀ ਹੈਗੀ। ਅਸੀਂ ਕਿਹੜੇ ਦੂਜਾ ਕਿਨਾਂ ਉੱਥੇ ਬਾਦਲਾਂ ਤੋਂ ਪੈਸੇ ਲਿਜਾ ਕੇ ਮਾਇਆਵਤੀ ਦੇ ਉੱਥੇ ਬੁੱਤ ਬਣਵਾਉਣੇ ਆ? ਜਿੱਥੇ ਕੋਈ ਗਲਤ ਲੱਗਦਾ ਉੱਥੇ ਕਹਿਣਾ ਹੀ ਆ, ਤੇ ਜੇ ਕਿਸੇ ਨੂੰ ਨਹੀਂ ਚੰਗਾ ਲੱਗਦਾ ਤੇ ਫੋਨ ਨੰਬਰ ਜਦੋਂ ਮਰਜ਼ੀ ਤੁਹਾਡੇ ਕੋਲ ਹੈਗਾ ਲੈ ਕੇ ਤੇ ਕਾਲ ਕਰ ਸਕਦੇ ਆ, ਕੋਈ ਚੱਕਰ ਨੀ ਹੈ। ਬਿਲਕੁਲ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਗੁਰਫਤਿਹ ਜੀ, ਹੈਰੀ ਜੀ ਲਾਈਨ ਨੰਬਰ 3। ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ ਜੀ। ਇਹ ਵੀਰ ਜੀ ਦੇਖੋ, ਜਿਹੜੇ ਦਾ ਘੁਟਾਲੇ ਵਾਲਾ ਸਕੈਂਡਲਾਂ ਦਾ ਕੰਮ ਹੈ ਜੀ, ਇਹਦਾ ਦੇਖੋ ਆਪਣੇ ਸਤਿਕਾਰਯੋਗ MP ਆਪਣੇ ਸੁਖ ਧਾਰੀਵਾਲ ਵੀ ਇੱਥੇ ਆਉਂਦੇ ਹੁੰਦੇ ਆ, ਪਰ ਦੇਖੋ ਉਹਨਾਂ ਨੇ ਕਿੰਨਾ ਡਿਫਰੀਸ਼ੀਏਟ ਕੀਤਾ ਜੀ। ਤੁਹਾਡੇ ਸਵੇਰ ਵਾਲੇ ਪ੍ਰੋਗਰਾਮ 'ਚ ਆ ਜਾਂਦੇ ਆ, ਹੋਰ ਰੇਡੀਓ ਸਟੇਸ਼ਨ ਆਉਂਦੇ ਆ, ਜਦੋਂ ਲੋਕਾਂ ਦੇ ਕਾਲਾਂ ਦਾ ਜਵਾਬ ਦੇਣਾ ਉਦੋਂ ਕੋਈ ਹੈ ਨੀ ਜੀ ਇਹਨਾਂ ਦਾ। ਪਰ ਮੈਂ ਹੋਪ ਕਰਦਾ ਜੀ ਵੀ ਇਹਨਾਂ ਦਾ ਵੀ ਕੋਈ ਹੱਥ ਨਹੀਂ ਹੈਗਾ ਵਿੱਚ। ਆ ਬਾਕੀ ਜਿਹੜਾ ਤੁਸੀਂ ਬੈਂਕਾਂ ਵਾਲਾ ਦੱਸਿਆ ਜੀ, ਮਾੜਾ ਜਿਹਾ ਦੇਖਿਓ ਜੀ, ਉਹ ਜਿਹੜੇ ਪ੍ਰੋਪਰਟੀ ਟੈਕਸ ਅੱਗੇ ਸਤੰਬਰ ਨੂੰ ਕਰਾਏ ਆ, ਉਹਨਾਂ ਦਾ ਤਾਂ ਨੀ ਕੋਈ ਫਰਕ ਪੈਂਦਾ। ਥੈਂਕ ਯੂ ਵੀਰ ਜੀ, ਸਤਿ ਸ੍ਰੀ ਅਕਾਲ। ਥੈਂਕ ਯੂ ਜੀ। ਸਰਬਜੀਤ ਸਿੰਘ ਲਾਈਨ ਨੰਬਰ। ਹਾਂਜੀ ਬਾਈ ਜੀ, ਜਿਹੜੇ ਆਹ ਬੈਂਕ ਦੀ ਆਪਾਂ ਡਿਫਾਲਟ ਪੇਮੈਂਟ ਦੀ ਗੱਲ ਕਰਦੇ ਸੀ, ਇਹ ਜਦੋਂ ਇਹਨਾਂ ਨੇ ਐਲਾਨ ਕੀਤਾ ਸੀਗਾ ਗਵਰਨਮੈਂਟ ਨੇ, ਉਦੋਂ ਹੀ ਸਭ ਨੂੰ ਪਤਾ ਸੀਗਾ, ਸਿਰਫ ਇਹ ਕੋਈ ਕਹਿ ਨਹੀਂ ਸੀਗਾ, ਜਸਟ ਇਹ ਇੱਕ ਅਪਰਚੁਨਿਟੀ ਲੈ ਰਹੇ ਸੀਗੇ ਵੀ, ਕਿਉਂਕਿ ਉਹ ਤੁਹਾਡੇ ਕ੍ਰੈਡਿਟ ਤੇ ਜਾਣਾ ਹੀ ਜਾਣਾ ਸੀਗਾ। ਜੇ ਤੁਸੀਂ ਕਿਸੇ ਵਧੀਆ ਮੋਰਗੇਜ ਬ੍ਰੋਕਰ ਤੋਂ ਜਾਂ ਬੈਂਕ ਤੋਂ ਜਾ ਕੇ ਪੁੱਛਦੇ ਤਾਂ ਉਹ ਤੁਹਾਨੂੰ ਆਲਵੇਜ ਨਾ ਕਰਦੇ ਸੀ ਵੀ ਤੁਸੀਂ ਇਹ ਪੰਗਾ ਨਾ ਲਵੋ, ਇਹਦਾ ਤੁਹਾਨੂੰ ਬਾਅਦ ਚ ਗਲਤ ਨਤੀਜਾ ਭੁਗਤਣਾ ਪੈਣਾ। ਉਹ ਹੁਣ ਅੱਜ ਤੁਸੀਂ ਦੱਸ ਹੀ ਰਹੇ ਹਾਂ। ਥੈਂਕ ਯੂ ਜੀ, ਧੰਨਵਾਦ ਜੀ। ਦਾਊ ਮਾਜਰਾ ਕਹਿੰਦਾ ਜਦ ਇਸਰੋ ਤੇ ਚੰਦਰ ਭਾਨ ਦਾ ਰੌਲਾ ਜਿਹਾ ਚੱਲਦਾ ਸੀ ਨਾ, ਜਿਹੜਾ ਬੰਦੇ ਕਹਿੰਦੇ ਨੇ ਨਾ ਬਈ ਕੁਛ ਨੀ ਕਰਨਾ ਚਾਹੀਦਾ, ਆਹ ਇੱਕ ਗੱਲ ਸੁਣਾਉਣਾ ਇਹ ਚ ਦੇਖਿਓ ਵੀ ਕੀ ਕਰੀਦਾ, ਆਖਰੀ ਮੂਮੈਂਟ ਤੱਕ ਵੀ ਬੰਦਾ ਕੀ ਕਰ। ਕਹਿੰਦਾ ਡਾਕਟਰ ਆ ਧਾਰੀ, ਸਾਡੇ ਬਾਈ ਦੇ ਪਿੰਡ ਜਾਂਦਾ ਹੁੰਦਾ ਸੀ, ਪਿੰਡ ਡਾਕਟਰ ਸਾਡੇ ਪਿੰਡ ਦਾ ਸੀ ਉਹ ਧਾਰੀ, ਨਾ ਉਹਨਾਂ ਨੇ ਹੋਰ ਦੱਸਿਆ ਰੱਖਿਆ ਹੋਇਆ, ਮੈਨੂੰ ਪਤਾ ਕਿਹੜਾ ਡਾਕਟਰ ਹੈ। ਤਾਰੀ 55 ਦੇ ਨੇੜੇ ਆ, ਕਹਿੰਦਾ ਅੱਠ ਨੇ ਸਵੇਰੇ 2 ਟਾਈਮ ਪਿੰਡ ਲੋਕ ਸੇਵਾ ਨੂੰ ਗੇੜਾ ਦਿੰਦਾ ਸਾਈਕਲ ਤੇ, 8 ਵਜੇ ਨੂੰ ਚਾਹ ਵਾਲੇ ਪਤੀਲੇ ਮਾਂਜ ਕੇ, ਜਿਹਨਾਂ ਜਿਹਨਾਂ ਦੇ ਘਰੇ ਕੋਈ ਬਿਮਾਰ ਹੁੰਦਾ ਅਗਲਿਆਂ ਨੇ ਪਾਣੀ ਪਾ ਕੇ ਧਰ ਦੇਣਾ ਸੂਈਆਂ ਬਾਲਣੋਂ, ਆਉਂਦੇ ਸਾਰ ਅਗਲੇ ਦੇ ਮੂੰਹ 'ਚ ਥਰਮਾਮੀਟਰ ਲਾ ਕੇ ਸੂਈਆਂ ਆਪ ਹੀ ਪਤੀਲੇ ਸਿੱਟ ਕੇ ਕਹਿ ਦਿੰਦਾ ਵੈ, ਕਈ ਵਾਰੀ ਬੁਖਾਰ ਹੋਣਾ ਜਾਂ ਫਿਰ ਵੀ ਕਹਿੰਦਾ ਚੱਲ ਕੋਈ ਨਾ ਤੂੰ ਇਉਂ ਕਰੋ, ਜੇ ਤੁਹਾਡੇ ਹੈ ਨੀ ਤੁਹਾਨੂੰ ਉਹਨਾਂ ਦਾ ਪੀਤਾ ਵੀ ਫਿਰਦਾ ਕੱਲ ਦਾ, ਇਹਨੂੰ ਸਾਡੇ ਲੋ ਰਹੇ ਇਹਦੇ ਲਾ ਦਿੰਦੇ ਹਾਂ, ਹੁਣ ਸੂਈਆਂ ਤਾਂ ਉੱਬੜ ਗਈਆਂ। ਮਤਲਬ ਜੇ ਸੂਈ ਉੱਬੜ ਗਈ ਤਾਂ ਸਾਰੇ ਪਿੰਡ ਦਾ ਚਾਹੇ ਤਾਪ ਚੈੱਕ ਕਰਨਾ ਪਵੇ, ਪੁੜੇ ਗੱਡਣੇ ਗੱਡਣੇ ਆਉਣੇ। ਉੱਧਰ ਜਲੰਧਰ ਔਰ ਦੂਰਦਰਸ਼ਨ ਹੁੰਦੇ ਸੀ ਪ੍ਰੋਗਰਾਮ ਚੱਲਿਆ ਕਰਨ, ਖਤ ਲਈ ਸ਼ੁਕਰੀਆ ਤੇ ਪੰਜਾਬੀ ਚਿੱਤਰ ਹਰ ਕਾਵਿ ਰੰਗ, ਕਵੀਆਂ ਨੂੰ ਬਾਹਲਾ ਪੈਂਦਾ। ਕਹਿੰਦਾ ਉੱਧਰੋਂ ਉਹ ਚੱਲਿਆ ਕਰੇ, ਕਹਿੰਦਾ ਪ੍ਰਧਾਨ ਆ ਨਸਲ ਜਮਾ ਹੀ ਸਿਰੇ ਆ, ਅਖੇ ਲੈਣ ਕਿਸੇ ਦੀ ਸੁਣਦੇ ਨੀ, ਪਤੰਦਰ ਉਈਓ ਵਾਹ ਵਾਹ ਕਰੀ ਜਾਂਦੇ ਨੇ। ਇੱਕ ਇਹਨਾਂ ਦੇ ਕੱਪੜੇ ਅਲੱਗ ਨੇ, ਅਚਕਨ ਪਾ ਲੈਂਦੇ ਉਹ ਚ ਢਿੱਡ ਫਿੱਟ ਨਹੀਂ ਆਉਂਦਾ, ਪਜਾਮੀ ਇੰਨੀ ਕੈੜੀ ਆ ਜੇ ਬਹਿ ਜਾਣਾ ਤਾਂ ਪਜਾਮੀ ਬੰਦਾ ਅੱਧਾ ਨੰਗਾ ਹੋ ਜਾਂਦਾ, ਨਹੀਂ ਤਾਂ ਪਜਾਮੀ ਦਾ ਨੇਫਾ ਪਾਟ ਜਾਂਦਾ ਬਹਿੰਦੇ ਪਰ ਚੱਪ ਮਾਰ ਕੇ, ਗੱਲ ਚ ਮਫਲਰ ਵੀ ਰੱਖਦੇ ਨੇ। ਅੱਛਾ ਵਾਹ ਵਾਹ ਕਰੀ ਜਾਣਗੇ ਤੇ ਜੇ
ਨਾਲ ਦੇ ਨੂੰ ਵਾਹਵਾ ਤਾਂ ਕਹਿੰਦੇ ਨੇ ਵੀ ਉਹਦੀ ਵਾਰ ਨੂੰ ਵਾਹਵਾ ਕਹਿਣਗੇ। ਜੇ ਦੇਖ ਲਾ ਕੋਈ ਬਿਨਾਂ ਕਵਿਤਾ ਸੁਣੇ ਉੱਠ ਖੜੇ ਝੱਗੇ ਦੀਆਂ ਲੀਰਾਂ ਕਰਨ ਤੱਕ ਜਾਂਦੀਆਂ ਨੇ, ਕਹਿੰਦੇ ਜਨਾਬ ਸਾਡੇ ਵਾਲੀ ਵੀ ਸੁਣ ਕੇ ਜਾਓ, ਹੁਣ ਕਿੱਥੇ ਨੂੰ ਚੱਲੇ ਹੋ, ਫਿਲਮ ਦਾ ਇੱਕ ਦਾ ਡਾਇਲੋਗ ਚੱਲੇ ਨਾਲੇ ਤਾਰੀ ਸਰਿੰਜ ਭਰੇ, ਡਾਇਲੋਗ ਫਿਲਮ ਦਾ ਚੱਲ ਪਿਆ ਮੇਰੀ ਕਿਸ਼ਤੀ ਵਹਾਂ ਡੂਬੀ ਜਹਾਂ ਪਾਣੀ ਖਮ ਥਾ, ਸਰਿੰਜ ਭਰਦਾ ਭਰਦਾ ਸੈੱਟ ਆਇਆ ਹੋਇਆ, ਕਹਿੰਦਾ ਜਿੱਥੇ ਪਾਣੀ ਕਮ ਸੀ ਉਸਦੀ ਉੱਥੇ ਕਿਸ਼ਤੀ ਚ ਬਾਪੂ ਨੂੰ ਲੈ ਕੇ ਗਿਆ ਸੀ, ਕਿਸ਼ਤੀ ਕੀ ਕਰਨੀ ਸੀ ਉੱਥੇ, ਨਾਲੇ ਚੱਲ ਬੇਬੇ ਪੈਕ ਲਾਵਾਂ ਟੀਕਾ ਨਾਲੇ ਟੀਕਾ, ਐਂ ਆਥਣੇ ਸੀਬੇ ਕੇ ਰੌਲਾ ਪਏ, ਬਾਪੂ ਜੀ ਗਏ ਬਾਪੂ ਜੀ ਗਏ, ਬੁਲਾ ਲਓ ਰਿਸ਼ਤੇਦਾਰ ਦੂਰ ਵਾਲਿਆਂ ਨੂੰ, ਹੁਣੇ ਸਾਈਕਲ ਤੇ ਬੰਦਾ ਭੇਜ ਦੋ, ਕੱਲ ਤੱਕ ਆ ਜਾਣ, ਬਾਪੂ ਤਾਂ ਗਿਆ, ਲਾ ਲਓ ਮੰਜੇ ਤੋਂ, ਕੋਈ ਕਹੇ ਰਾਤ ਨੀ ਕਟਾਉਂਦਾ, ਜਾਨੂੰ ਹੀਰੋ ਜੱਟ ਤੇ ਆ ਉਤਰਿਆ ਤਾਰੀ ਡਾਕਟਰ, ਕਹਿੰਦਾ ਪ੍ਰਧਾਨ ਕਿਹੜਾ ਤੁਰ ਗਿਆ ਝੋਟੇ ਵਾਲੇ ਬਾਬੇ ਨਾਲ, ਕਹਿੰਦਾ ਆਖੇ ਸੀਬੇ ਕਾ ਬਜ਼ੁਰਗਾ ਤੂੰ ਗਏ ਮੈਂ ਹਥਿਆਰ ਆ ਜੰਦ ਨੂੰ ਹੁੰਗਰ ਵੱਜਦੀ ਆ, ਕਹਿੰਦਾ ਹਰ ਜੋ ਪਾਸੋਂ ਦੇਖੀਏ ਲਾਸਟ ਮੂਮੈਂਟ, ਬੁੜੀਆਂ ਨੇ ਪਤੀਲੇ ਚ ਪਾਣੀ ਗਰਮ ਕਰ ਲਿਆ, ਸੂਈਆਂ ਬਾਲਣ ਨੂੰ ਸੂਈਆਂ ਸਿੜਤੀਆਂ, ਟੂਟੀਆਂ ਜੇ ਲਾ ਕੇ ਦੇਖੀਆਂ, ਕਹਿੰਦਾ ਵੀ ਟੀਕਾ ਟੂਕਾ ਤਾਂ ਲੱਗਣ ਦਾ ਕੰਮ ਹੈ ਨੀ, ਗਲੂਕੋਜ਼ ਖਾਤਰ ਨਾੜ ਨੀ ਲੱਭਣੀ, ਆਖਰੀ ਹੱਲ ਹੈ ਪੱਕਾ ਗਲਾਸ, ਇਹ ਗਲਾਸ ਪਾਣੀ ਦਾ ਦੂਜਾ ਗਲਾਸ ਖਾਲੀ ਛੇਤੀ ਹਾਜ਼ਰ ਕਰੋ, ਕਹਿੰਦਾ ਫੜ ਕੇ ਪਾਣੀ, ਕਹਿੰਦਾ ਬਾਕੀ ਬਾਹਰ ਹੋ ਜਾਓ ਕਮਰੇ ਚੋਂ, ਅੰਦਰੋਂ ਕੁੰਡਾ ਲਾ ਕੇ ਕਰਤਾ ਲਾ, ਡਾਕਟਰ ਨੇ ਬਾਬੇ ਦਾ ਜਦ ਕੁੰਡਾ ਖੋਲਿਆ ਸਾਰਾ ਟੱਬਰ ਬਾਹਰ ਖੜਾ, ਡਾਕਟਰ ਹਾਲੇ ਮਗਰ ਆਵੇ ਬਾਬਾ ਡਾਕਟਰ ਦੇ ਮੂਹਰੇ ਤੁਰਿਆ ਆਵੇ, ਸੀਬਾ ਕਹਿੰਦਾ ਡਾਕਟਰ ਆ ਤਾਂ ਚਮਤਕਾਰ ਹੋ ਗਿਆ, ਬੇਬੇ ਦਾ ਸੁਹਾਗ ਵੱਜ ਗਿਆ, ਦਵਾਈ ਦੱਸ ਕਿਹੜੀ ਦਿੱਤੀ ਆ, ਕਹਿੰਦਾ ਡਾਰੀ ਦਵਾਈ ਦਵੂਈ ਕੋਈ ਨੀ, ਇੱਕ ਸਿਆਲ ਨੇ ਦੂਜਾ ਬਲੱਡ ਘਟਿਆ, ਤੀਜੇ ਦਿਨ ਪਊਆ ਦੇ ਦਿਆ ਕਰੋ, ਸੀਬਾ ਕਹਿੰਦਾ ਡਾਕਟਰ ਪੈਸੇ ਕਿੰਨੇ, ਕਹਿੰਦਾ ਪੈਸੇ ਪੂਹੇ ਦੀ ਗੱਲ ਨੀ, ਵਧੀਆ ਲਿਆ ਸੀ ਮੈਂ ਆਪ ਨੂੰ ਉਹ ਚ ਦੋ ਢਾਈ ਪੈਕ ਬਜ਼ੁਰਗ ਨੂੰ ਲੱਗ ਗਏ, ਮੇਰੇ ਜਿਹੜੇ ਘਟੇ ਨੇ ਮੇਰੇ ਆ ਗਲਾਸ ਚ ਪਾ ਦੇ ਮੇਰਾ ਵੀਰ, ਜੈਨੂੰ ਬੇਬੇ ਕਹਿੰਦੀ ਤਾਰੀ ਪੁੱਤ ਸੂਈਆਂ ਉੱਬਲ ਗਈਆਂ ਮੇਰੇ ਵੀ ਲਾ ਦਾ ਠੀਕ ਆ, ਮਾਤਾ ਦਿਲ ਜਿਹਾ ਤਾਂ ਬਜ਼ੁਰਗ ਦੇ ਵਿਛੋੜੇ ਤੇਰਾ ਵੀ ਘਟ ਗਿਆ ਹੋਊ, ਕਹਿੰਦਾ ਹੋ ਜਾ ਉਰੇ ਨੂੰ, ਕਹਿੰਦਾ ਤੂੰ ਵੀ ਹੋ ਸਿੱਧੀ, ਪਤਾ ਨੀ ਕਿਹੜੇ ਤਾਕਤ ਵਾਲੇ ਟੀਕੇ ਧੱਕੇ ਨਾਲ ਤਿੰਨ ਲਾ ਗਿਆ, ਜਿਹੜੇ ਜਿਹੜੇ ਕਹਿੰਦੇ ਸੀ ਬਜ਼ੁਰਗੀ ਵੱਧ ਅੱਧੀ ਰਾਤ ਤੱਕ ਬੇਬੇ ਉਹਨਾਂ ਨੂੰ ਜਿੰਦਾਬਾਦ ਮੁਰਦਾਬਾਦ ਕਰੀ ਗਏ, ਪੈਸੇ ਮੇਰੇ ਸੁਹਾਗ ਨੂੰ ਤੋੜਦੇ ਸੀ, ਸੀਬੀ ਉਹਨੇ ਸੋਚਿਆ ਵੀ ਬੇਬੇ ਨੂੰ ਰਿਐਕਸ਼ਨ ਕਰਕੇ ਟੀਕੇ ਅੱਧੀ ਰਾਤ ਧਾਰੀ ਠਾਲ ਲਿਆ ਸਾਡੇ ਪਿੰਡ, ਡਾਕਟਰਾਂ ਬੇਬੇ ਤਾਂ ਕੋਠੇ ਤੇ ਖੜੀ ਨਾਰੇ ਲਾਈ ਜਾਂਦੀ ਹੈ, ਕਿਹੜੇ ਟੀਕੇ ਠੋਕ ਆਇਆ, ਖਾਸੀ ਪੀ ਕੇ ਪਿਆ, ਕਹਿੰਦਾ ਵਗ ਜਾਓ ਪ੍ਰਧਾਨ, ਗੋਡਿਆਂ ਚ ਖੂਨ ਉਤਰਿਆ ਪਿਆ ਸੀ, ਹੁਣ ਦਿਮਾਗ ਨੂੰ ਜਾਂਦਾ, ਬੇਬੇ ਨੇ ਨਰਮ ਹੋ ਜਾਣਾ ਸਵੇਰ ਤੱਕ, ਡਿਫਰਡ ਜਿਹੜੇ ਇਸ਼ੂ ਸੀ ਉਹਦੇ ਵਿੱਚ ਤੁਸੀਂ ਇਹਨੂੰ ਪਲੀਜ਼ ਸਮਝ ਲਿਓ, ਉਹ ਤੁਹਾਡੇ ਰੈਕਡ ਤੇ ਆਉਣਾ ਹੀ ਆਉਣਾ, ਸੋ ਇਹ ਖਿਆਲ ਰੱਖਣਾ, ਹੁਣ ਤਾਂ ਚਲੋ ਜਿਹੜਾ ਕੁਛ ਕਰਾਉਣਾ ਸੀ ਕਰਾ ਲਿਆ, ਪਰ ਗਾਂਹ ਨੂੰ ਸਰਕਾਰਾਂ ਦੇ ਭੁਲੱਥੇ ਚ ਨਹੀਂ ਆਉਣਾ, ਇਹ ਇਸ ਤਰ੍ਹਾਂ ਹੀ ਹੁੰਦਾ, ਖੁਸ਼ੀ ਦੇ ਦਿੰਦੇ ਨੇ ਉਹ ਖੁਸ਼ੀ ਦੇ ਵਿੱਚ ਹੀ, ਆ ਦੋ ਦੋ ਹਜ਼ਾਰ ਦੀ ਖੁਸ਼ੀ ਦੇ ਨਾਲ ਹੁਣ ਅਗਲੀਆਂ ਵੋਟਾਂ ਲੈਣਗੇ, ਪਰ ਉਹ 2000 ਤੁਹਾਨੂੰ ਮੋੜਨਾ ਪੈਣਾ, ਅਬ ਤੁਸੀਂ ਨੀ ਮੋੜੋਗੇ, ਆਉਣ ਵਾਲੀ ਪੀੜ੍ਹੀ ਮੋੜ ਲੂ, 1 ਟ੍ਰਿਲੀਅਨ ਦੇ ਕਰੀਬ, ਟ੍ਰਿਲੀਅਨ 1 ਖਰਬ ਹੁੰਦਾ, ਉਹ ਘਾਟੇ ਦੇ ਵਿੱਚ ਜਾਣਾ ਦੇਸ਼, ਤੇ 40 ਸਾਲ ਆਉਣ ਵਾਲੇ 25 ਸਾਲ ਘੱਟੋ ਘੱਟ ਉਹ ਦੇਈ ਚੱਲਿਓ ਕਿਸ਼ਤਾਂ, ਉਹ ਗੱਲ ਬਰਾਬਰ ਹੋ ਜਾਣੀ ਹੈ। ਹੋਰ ਖਬਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਉਹ ਇਹ ਹੈ ਕਿ ਅਮਰੀਕਾ ਵਾਲੇ ਪਾਸੇ ਜੋ ਬਾਈਡਨ ਹੋਣੀ ਜਿਹੜੇ ਡੈਮੋਕਰੈਟਿਕ ਦੇ ਪ੍ਰੈਜੀਡੈਂਸ਼ੀਅਲ ਨੋਮੀਨੀ ਨੇ, ਉਹਨਾਂ ਨੇ ਆਪਣੀ ਵਾਈਸ ਪ੍ਰੈਜੀਡੈਂਟ ਲਈ, ਪਹਿਲੀ ਵਾਰ ਹਿਸਟਰੀ ਚ ਹੋਇਆ ਕਿ ਵਾਈਸ ਪ੍ਰੈਜੀਡੈਂਟ ਲਈ ਇੱਕ ਇਸਤਰੀ ਨੂੰ ਉਹਨਾਂ ਨੇ ਚੂਜ਼ ਕੀਤਾ, ਜਿਹੜੀ ਕਹਿੰਦੇ ਨੇ ਸਿਆਹ ਰੰਗ ਦੀ, ਪਿਤਾ ਜਿਹੜਾ ਜਮੈਕਾ ਦਾ ਵੈਸਟ ਇੰਡੀਜ਼ ਦਾ, ਤੇ ਮਾਂ ਤਾਮਿਲਨਾਡੂ ਤੋਂ ਆਈ ਸੀ, ਤੇ ਦੋਨੇ ਹੀ ਯੂਨੀਵਰਸਿਟੀ ਬਰਕਲੇ ਦੇ ਵਿੱਚ ਮਿਲੇ ਕੈਂਸਰ ਰਿਸਰਚ ਦੇ ਤੌਰ ਤੇ, ਸ਼ਮਿਆਲਾ ਗੋਪਾਲਨ ਤਾਮਿਲਨਾਡੂ ਤੋਂ ਆਈ, ਤੇ ਮਿਸਟਰ ਹੈਰਿਸ ਜਿਹੜੇ ਨੇ ਉਹ ਜਮੈਕਾ ਤੋਂ ਪੜ੍ਹਨ ਆਏ ਸੀ, ਇਕੱਠੇ ਹੋ ਗਏ, ਤੇ ਉੱਥੇ ਦੋਨਾਂ ਦੇ ਵਿੱਚੋਂ ਕਮੈਲਾ ਹੈਰਿਸ ਜਿਹੜੀ ਕਮਲਾ, ਅਸਲ ਕਮੈਲਾ ਤਾਂ ਹੁਣ KML ਜਿਹੜਾ ਇੰਡੀਅਨ ਨਾਂ ਹੈ ਉਹ ਮਾਂ ਵਾਲਾ ਰੱਖਿਆ ਉਹਨੇ, ਤੇ ਮਤਲਬ ਕਮੈਲਾ ਹੈਰਿਸ ਦੇ ਨਾਨਕੇ ਤਾਮਿਲਨਾਡੂ, ਤੇ ਉਸਨੂੰ ਜਿਹੜਾ ਜੋ ਬਾਈਡਨ ਉਹਨਾਂ ਨੇ ਆਪਣੇ ਨਾਲ ਦਾ ਜਿਹੜਾ ਵਾਈਸ ਪ੍ਰੈਜੀਡੈਂਟ ਲਈ ਨੋਮੀਨੀ ਜਿਹੜਾ ਕੈਂਡੀਡੇਟ ਚੁਣਿਆ, ਅਟਾਰਨੀ ਜਨਰਲ ਵੀ ਰਹੇ ਨੇ ਉਹ, ਸੈਨੇਟਰ ਰਹੇ ਨੇ, ਬਹੁਤ ਵੋਕਲ ਨੇ ਤੇ ਮਨੁੱਖੀ ਹੱਕਾਂ ਦੀ ਗੱਲ ਕਰਨ ਵਾਲੇ ਨੇ, ਮਾਤਾ ਵੀ ਜਿਹੜੀ ਸੀ ਉਹਨਾਂ ਦੀ, ਮਾਤਾ ਜਿਹੜੀ ਹੈ ਸੋਰੀ ਸ਼ਮਿਆਲਾ ਗੋਪਾਲਨ, ਉਹ ਆਪਣਾ
ਉਹ ਵੀ ਹਿਊਮਨ ਰਾਈਟਸ ਦੇ ਲਈ ਬਹੁਤ ਕੰਮ ਕਰਦੇ ਰਹੇ ਨੇ ਤੇ ਸੋਰੀ ਉਹ ਪੂਰੇ ਹੋ ਗਏ ਆ 2009 ਦੇ ਵਿੱਚ ਤੇ ਜਦ ਉਹਨਾਂ ਦੀ ਮੈਂ ਇੱਕ ਖਬਰ ਪੜ੍ਹ ਰਿਹਾ ਸੀ ਜਾਂ ਸੈਨੇਟਰ ਦੇ ਲਈ ਨਾ ਸੈਨੇਟਰ ਦੇ ਨਹੀਂ ਅਟੋਰਨੀ ਜਨਰਲ ਦੇ ਲਈ ਉਹਨਾਂ ਨੇ ਸ਼ੁਰੂ ਕੀਤਾ ਉਸ ਸਮੇਂ ਉਹ ਕੈਂਪੇਨ ਜਿਹੜੀ ਇਹਨਾਂ ਨੇ ਸ਼ੁਰੂ ਕੀਤੀ ਸੀ ਸ਼ੈਮਾਲਾ ਗੋਪਾਲਨ ਨੇ ਤੇ ਜਿਹੜੇ ਮਦਰਾਸ ਦੇ ਵਿੱਚ 1938 ਚ ਜੰਮੇ ਸੀ ਤੇ ਉਹਦੇ ਬਾਅਦ ਓਕਲੈਂਡ ਕੈਲੀਫੋਰਨੀਆ ਚ 2009 ਦੇ ਵਿੱਚ ਉਹ ਪੂਰੇ ਹੋਏ ਯੂਨੀਵਰਸਿਟੀ ਆਫ ਦਿੱਲੀ ਪੜ੍ਹੇ ਯੂਨੀਵਰਸਿਟੀ ਆਫ ਕੈਲੀਫੋਰਨੀਆ ਬਰਕਲੇ ਪੜ੍ਹੇ ਡੋਨਲਡ ਹੈਰਿਸ ਘਰਵਾਲਾ ਕਮੈਲਾ ਤੇ ਮਾਇਆ ਹੈਰਿਸ ਦੋਨੇ ਧੀਆਂ ਜਿਹੜੀਆਂ ਉਹ ਇਹ ਕਮੈਲਾ ਦੀ ਛੋਟੀ ਭੈਣ ਮਾਇਆ ਹੈਰਿਸ ਇਹ ਹੁਣ ਜੋ ਬਾਈਡਨ ਦੇ ਨਾਲ ਰਹਿਣਗੇ ਤੇ ਦੂਸਰੇ ਬੰਨੇ ਲਾਸਟ 10 ਦਿਨ ਰਹਿ ਗਏ ਕੰਜ਼ਰਵੇਟਿਵ ਆਪਣਾ ਜਿਹੜਾ ਲੀਡਰ ਚੁਣ ਰਹੇ ਨੇ ਮੇਲ ਇਨ ਬੈਲਟ ਜਾਣੇ ਨੇ ਸਾਰੇ ਪੂਰਾ ਜ਼ੋਰ ਲੱਗਿਆ ਹੋਇਆ 4 ਰਹਿ ਗਏ ਨੇ ਅਖੀਰ ਦੇ ਸਮੇਂ ਜਿਹਦੇ ਵਿੱਚ ਐਰਨ ਓਟੂਲ ਲੈਸਲਿਨ ਲਿਊਸ ਡੈਰਕ ਸਲੋਨ ਤੇ ਪੀਟਰ ਮਕੇ ਹੁਣ ਬਾਕੀ ਇਹ ਪਤਾ ਲੱਗੂਗਾ 21 ਨੂੰ ਜਿਹੜਾ ਅਗਸਤ 21 ਤੱਕ ਉੱਥੇ ਪਹੁੰਚਣੇ ਚਾਹੀਦੇ ਨੇ ਤੇ ਫਿਰ ਉਹਦਾ ਰਿਜ਼ਲਟ ਦੇਣਾ ਇਹਦੇ ਚ ਜਿਹੜੇ ਹੋਰ ਵੀ ਪੋਲੀਟੀਕਲ ਜਿਹੜੇ ਕੰਜ਼ਰਵੇਟਿਵ ਦੇ ਚੰਗੇ ਆ ਚਿਹਰੇ ਸੀ ਉਹ ਸ਼ੁਰੂ ਤਾਂ ਹੋਏ ਸੀ ਤੇ ਛੱਡ ਗਏ ਲੀਜ਼ਾ ਰੇਟ ਉਹਦੇ ਵਿੱਚ ਹੈ ਪੀਅਰ ਫੋਲੋਵਰ ਉਹਨਾਂ ਦਾ ਵੀ ਨਾਂ ਵਧੀਆ ਪੀਟਰ ਮਕੇ ਵੱਲ ਨੂੰ ਲੋਕ ਜ਼ਿਆਦਾ ਦੇਖ ਰਹੇ ਨੇ ਪੀਟਰ ਮਕੇ ਆਉਣ ਤੋਂ ਬਾਅਦ ਕਿੰਨਾ ਸਮਾਂ ਉਹਨਾਂ ਨੂੰ ਅਗਲੀ ਇਲੈਕਸ਼ਨ ਤੱਕ ਮਿਲਦਾ ਇਲੈਕਸ਼ਨ ਕਾਲ ਜੇ ਹੁੰਦੀ ਹੈ ਜਿਵੇਂ ਦੱਸ ਕੇ ਪਹਿਲਾਂ ਵੀ ਗਏ ਨੇ ਕਿ NDP ਦੇ ਸਹਾਰੇ ਸਰਕਾਰ ਜਿਹੜੀ ਸ਼ਾਇਦ ਚੱਲ ਸਕਦੀ ਹੈ NDP ਜਿਹੜੀ ਮਦਦ ਜਗਮੀਤ ਸਿੰਘ ਉਹਨਾਂ ਦੇ ਕੋਲ ਵਜ਼ਨ ਹੋਏਗਾ ਹਾਂ ਉਹ ਮਦਦ ਦੇ ਕੇ ਲਿਬਰਲਸ ਤੋਂ ਆਪਣੀ ਪਾਰਟੀ ਲਈ ਆਪਣੇ ਏਜੰਡਿਆਂ ਦੇ ਰਾਹੀਂ ਕੀ ਕਰਾਉਂਦੇ ਨੇ ਕਿਉਂਕਿ ਦੋਨਾਂ ਦੀਆਂ ਪਾਰਟੀਆਂ ਦੀਆਂ ਬੇਸਿਕ ਵੈਲਿਊਜ਼ ਬਹੁਤ ਨੇੜੇ ਨੇ ਜਿਹੜੀਆਂ ਲਿਬਰਲਸ ਤੇ NDP ਦੀਆਂ ਜਿਹੜੀ ਬਾਕੀ ਜਿਹੜੀਆਂ ਪ੍ਰੋਵਿੰਸ਼ੀਅਲ ਪਾਰਟੀਆਂ ਨੇ ਉਹ ਉਹਨਾਂ ਦਾ ਝੁਕਾਅ ਕਿੱਧਰ ਹੈ ਜਿਵੇਂ ਸਾਡੀ ਇੱਥੇ ਲਿਬਰਲ BC ਲਿਬਰਲਸ ਹੈ ਉਹ ਕੰਜ਼ਰਵੇਟਿਵ ਦੇ ਨੇੜੇ ਨੇ NDP ਦੀ ਸਰਕਾਰ ਜਿਹੜੀ ਹੁਣ ਹੈ ਉਹ ਲਿਬਰਲਸ ਦੇ ਨੇੜੇ ਹੈ ਕਮੈਲਾ ਹੈਰਿਸ ਉੱਧਰ ਹੋਏਗੀ ਇਸਨੇ ਜ਼ੋਰ ਫੜ ਜਾਣਾ ਤੁਸੀਂ ਵੇਖਿਓ ਤੁਸੀਂ ਜੋ ਬਾਈਡਨ ਉਹਨਾਂ ਨੇ ਉੱਧਰ ਸਰਪੰਚ ਉਹਨਾਂ ਦਾ ਇਸ ਵਕਤ ਪਲੜਾ ਉਨਾ ਭਾਰੀ ਨਹੀਂ ਜਿੰਨਾ ਪਹਿਲੀ ਵਾਰ ਸੀ COVID-19 ਕਰਕੇ ਅੰਡਰ ਐਸਟੀਮੇਟ ਕਰਨਾ ਫੋਰਨ ਪਾਲਿਸੀ ਦਾ ਰੌਲਾ ਤੇ ਸਿਆਹ ਰੰਗ ਦੇ ਲੋਕ ਏਸ਼ੀਅਨ ਲੋਕ ਤੇ ਅਫਰੀਕਨ ਅਮੈਰੀਕਨ ਲਾ ਲਓ ਜਾਂ ਅਫਰੀਕਨ ਮੂਲ ਦੇ ਲਾ ਲਓ ਉਹ ਸਾਰੇ ਲੋਕ ਖੁਸ਼ ਨੇ ਕਮੈਲਾ ਹੈਰਿਸ ਕਰਕੇ ਰਾਜਨੀਤੀ ਜਦ ਮਾੜੀ ਹੁੰਦੀ ਹੈ ਕਿਵੇਂ ਦੇਸ਼ਾਂ ਦੇ ਉਜਾੜੇ ਹੁੰਦੇ ਆ ਬੇਲਾਰੂਸ ਦੇ ਵਿੱਚ ਇਸ ਸਮੇਂ ਸੜ ਰਿਹਾ ਧੱਕੇ ਨਾਲ ਬਣਿਆ ਰਾਸ਼ਟਰਪਤੀ ਜਿਹੜਾ 1984 ਦੇ ਵਿੱਚੋਂ 1994 ਦਾ ਉਹ ਹੁਣ ਇਸ ਵਾਰ ਐਗਜ਼ਿਟ ਪੋਲ ਕੁਛ ਹੋਰ ਸੀ ਲੋਕ ਵਿਰੋਧ ਦੇ ਵਿੱਚ ਬਹੁਤ ਸੀ ਤੇ ਪਰ ਫਿਰ ਵੀ ਜਿਹੜਾ ਹੁਣ ਦਾ ਰਾਸ਼ਟਰਪਤੀ ਹੈ ਉਹ ਫਿਰ ਜਿਹੜਾ ਚੋਣ ਜਿੱਤ ਗਿਆ ਜਦੋਂ ਹੁਣ ਦਾ ਰਾਸ਼ਟਰਪਤੀ ਜਿਹੜਾ ਫਿਰ ਚੋਣ ਜਿੱਤ ਗਿਆ ਤੇ ਉਹ ਚੋਣ ਦਾ ਕਾਰਨ ਜਿਹੜਾ ਉਹ ਹੁਣ ਅਪੋਜੀਸ਼ਨ ਇਹ ਕਹਿ ਰਹੀ ਆ ਕਿ ਇਹਨੇ ਵੋਟਾਂ ਦੇ ਵਿੱਚ ਬਹੁਤ ਗੜਬੜ ਕੀਤੀ ਹੈ ਤੇ ਵੋਟਾਂ ਦੇ ਵਿੱਚ ਜਿਹੜੀ ਰਿਗਡ ਵੋਟਿੰਗ ਸਿਸਟਮ ਜਿਹੜਾ ਉਹਨਾਂ ਨੇ ਅਪਣਾਇਆ ਅਪੋਜੀਸ਼ਨ ਦਾ ਜਿਹੜਾ ਮੇਨ ਬੰਦਾ ਸੀ ਅਪੋਜੀਸ਼ਨ ਲੀਡਰ ਪਹਿਲਾਂ ਉਹ ਫੜਿਆ ਹੋਇਆ ਤੇ ਹੁਣ ਜਿਹੜੀ ਹੁਣ ਦੀ ਉਹਦੀ ਘਰਵਾਲੀ ਜਿਹੜੀ ਤਿਖਾਨੋਵਸਕਾਇਆ ਉਹ ਵੀ ਦੇਸ਼ ਛੱਡ ਗਈ ਤੇ YouTube ਦੇ ਵਿੱਚ ਉਸਨੇ ਦੱਸਿਆ ਆਪਣੇ ਬੱਚਿਆਂ ਦੇ ਲਈ ਮੈਂ ਚਲੇ ਗਈ ਤੇ ਸੋ ਪਰ ਜਿਹੜਾ ਮਿੰਸ ਦੇ ਵਿੱਚ ਹੋ ਰਿਹਾ ਤੇ ਲੋਕ ਬਹੁਤ ਕੋਸ਼ਿਸ਼ ਕਰ ਰਹੇ ਨੇ ਕਿ ਹੁਣ ਵਾਲਾ ਜਿਹੜਾ ਰਾਸ਼ਟਰਪਤੀ ਹੈ
ਜਿਹੜਾ ਬਣਿਆ ਤੇ ਇਸ ਨੂੰ ਕਿਵੇਂ ਨਾ ਕਿਵੇਂ ਰੋਕਿਆ ਜਾਵੇ। ਪਰ ਨਹੀਂ, ਲੋਕ ਫੜ ਫੜ ਕੇ ਉਹਨਾਂ ਨੇ ਅੰਦਰ ਦੇ ਦਿੱਤੇ, ਜਿਹੜੀ ਨਹੀਂ ਸੁਣੀ ਜਾਂਦੀ। ਪ੍ਰੋਟੈਸਟ ਜਿਹੜੇ 9 ਤੋਂ 10 ਅਗਸਤ ਨੂੰ ਵਿੱਚ ਹੋਏ ਨੇ, ਉਹਦੇ ਵਿੱਚ ਹੁਣ ਇਸ ਜਿਹੜੀ ਵਿਰੋਧੀ ਧਿਰ ਦੀ, ਜਿਸਦੇ ਅਸਲ ਰੈਲੀਆਂ ਦੇ ਵਿੱਚ ਬਹੁਤ ਵੱਡਾ ਇਕੱਠ ਹੁੰਦਾ ਸੀ ਸਵੈਟਲੈਂਡਾਂ ਦੇ, ਹੁਣ ਲਿਥੂਏਨੀਆ ਦੇ ਵਿੱਚ ਉਹ ਪਹੁੰਚ ਗਈ ਤੇ ਘਰ ਵਾਲਾ ਉਸਦਾ ਪਹਿਲਾਂ ਅੰਦਰ ਕੀਤਾ ਹੋਇਆ ਤੇ ਬਸ ਹੁਣ ਲੋਕ ਜਿਹੜੇ ਨੇ ਫੜ ਫੜ ਕੇ ਅੰਦਰ ਦੇ ਦਿੱਤੇ। ਇੱਕ ਦੀ ਮੌਤ ਵੀ ਹੋਈ ਹੈ ਜਿਹੜਾ ਲੁਕਾਸ਼ੈਨਕੋ ਹੁਣ ਦਾ ਰਾਸ਼ਟਰਪਤੀ ਜਿਹੜਾ 1994 ਦਾ ਬੈਠਾ, 25 ਸਾਲ ਹੋ ਗਏ। ਬੈਲਾਰੂਸੀਅਨ ਹੁਣ ਉਸਨੂੰ ਐਕਸੈਪਟ ਕਰਨਗੇ ਜਾਂ ਨਹੀਂ ਇਹ ਸਮਾਂ ਦੱਸੇਗਾ, ਪਰ ਹੁਣ ਸ਼ੈਂਕੋ ਜੀ, ਲੁਕਾਸ਼ੈਂਕੋ ਜੀ ਤਾਂ ਰਾਸ਼ਟਰਪਤੀ ਨੇ, ਉਸਦਾ ਵਿਰੋਧ ਸਾਰਾ ਪਹਿਲੀ ਵਾਰ ਬੈਲਾਰੂਸ ਦੇ ਵਿੱਚ ਇੱਕ ਵੱਡਾ ਵਿਰੋਧ ਹੋ ਰਿਹਾ ਵੀ ਇਹ ਵੋਟਿੰਗ ਸਿਸਟਮ ਪਤਾ ਹੀ ਨਹੀਂ ਕਿਵੇਂ ਵੋਟਾਂ ਪਾਈਆਂ ਤੇ ਕਿਸ ਤਰ੍ਹਾਂ ਉਹ ਜਿੱਤ ਹੋਈ। ਆਪੋਜੀਸ਼ਨ ਬਹੁਤ ਵੱਡੀ ਸੀ, ਜਿਹੜੇ ਇਸ ਜਿਹੜੀ ਲੇਡੀ ਇਹ ਆਪੋਜੀਸ਼ਨ ਲੀਡਰ ਸੀ ਜਿਹੜੀ ਸਵੈਟਲੈਨਾ, ਇਸ ਦੇ ਬਹੁਤ ਵੱਡੇ ਇਕੱਠ ਹੋਏ ਸੀ। ਬੱਚੇ ਇਸਨੇ ਪਹਿਲਾਂ ਭੇਜ ਦਿੱਤੇ ਤੇ ਉਸ ਤੋਂ ਬਾਅਦ ਹੁਣ ਆਪ ਵੀ ਚਲੇ ਗਿਆ, ਚਲੇ ਗਈ ਉੱਥੇ। ਸੋ ਲੁਕਾਸ਼ੈਂਕੋ 1994 ਤੋਂ ਇਸ ਦੇਸ਼ ਦਾ ਰਾਸ਼ਟਰਪਤੀ ਤੁਰਿਆ ਆਉਂਦਾ ਤੇ ਉਸਨੇ ਕੰਟਰੋਲ ਕਰ ਦਿੱਤਾ ਸਾਰਾ ਕੁਛ। ਪਰ ਇਸ ਲੇਡੀ ਜਿਹੜੀ 37 ਸਾਲ ਦੀ ਤੇ ਟੀਚਰ ਸੀ, ਉਸਨੇ ਐਡੀ ਵੱਡੀ ਮੁਹਿੰਮ ਵਿੱਢ ਦਿੱਤੀ ਸੀ ਤੇ ਉਸਦੀ ਜਿੱਤ ਲਗਭਗ ਨੇੜੇ ਸੀ, ਪਰ ਫੇਰ ਵੀ ਉਸਨੇ ਜਿਹੜੀ ਜਿਹਨਾਂ ਕੋਲ ਸਰਕਾਰ ਸੀ ਉਹਨਾਂ ਨੇ ਗੜਬੜ ਕਰ ਦਿੱਤੀ ਤੇ ਹੁਣ ਉਸ ਤੇ ਦੋਸ਼ ਲਾ ਰਹੇ ਨੇ। ਸਾਰਾ ਦੇਸ਼ ਇਸ ਲੇਡੀ ਦੇ ਨਾਲ ਖੜਾ ਹੋਇਆ, ਪਰ ਉਸਨੂੰ ਦੇਸ਼ ਛੱਡ ਕੇ ਭੱਜਣਾ ਪਿਆ। ਲਿਥੂਏਨੀਆ ਦੇ ਵਿੱਚ ਉਹ ਆਪਣੇ ਜਵਾਕਾਂ ਕਰਕੇ ਚਲੇ ਗਏ, ਘਰ ਵਾਲਾ ਉੱਥੇ ਜੇਲ੍ਹ 'ਚ। ਸੰਜੇ ਦੱਤ ਦਾ ਅੱਜ ਖਬਰ ਤੁਸੀਂ ਪੜ੍ਹ ਰਹੇ ਸੀ, 3rd stage ਤੇ ਜਿਹੜਾ ਲੰਗ ਕੈਂਸਰ ਆ, ਫੇਫੜਿਆਂ ਦਾ ਕੈਂਸਰ ਹੋ ਗਿਆ, ਹੁਣ ਇੱਥੇ ਨੂੰ ਅਮਰੀਕਾ ਨੂੰ ਉਸਨੂੰ ਲੈ ਕੇ ਆ ਰਹੇ ਨੇ। ਸਮੇਂ ਦੀ ਗੱਲ ਹੈ, ਦੇਖ ਲਓ ਘਰ ਦੇ ਵਿੱਚ ਪਹਿਲਾਂ ਨਰਗਿਸ ਦੱਤ ਦੀ ਮੌਤ ਜਿਹੜੀ ਕੈਂਸਰ ਨਾਲ ਹੋਈ, ਪੀੜ੍ਹੀ ਦਰ ਪੀੜ੍ਹੀ ਯਾਦ ਹੈ। ਇੱਕ ਵਾਰ ਆਪਾਂ ਰੇਡੀਓ ਸ਼੍ਰੀ ਪੰਜਾਬ ਤੇ ਨਰਗਿਸ ਦੱਤ ਫਾਊਂਡੇਸ਼ਨ ਲਈ ਪੈਸੇ ਇਕੱਠੇ ਕਰ ਰਹੇ ਸੀ, ਨਰਗਿਸ ਦੱਤ ਦੀ ਬੇਟੀ ਸੰਜੇ ਦੱਤ ਦੀ ਭੈਣ ਆਈ ਸੀ ਤਾਂ ਅਸੀਂ ਚਾਹ ਪੀਂਦੇ ਬੈਠੇ ਉਹਦੀ ਜ਼ਿੰਦਗੀ ਦੀਆਂ ਗੱਲਾਂ ਕਰ ਰਹੇ। ਉਹ ਕਹਿੰਦੇ ਬਹੁਤ ਅਸੀਂ ਕਿਉਂਕਿ ਪੰਜਾਬੀ ਹੈ ਤੁਹਾਡੇ ਵਾਂਗੂ ਹੀ ਉਹ ਵਿਚਰਦਾ, ਤੁਹਾਡੇ ਵਾਂਗੂ ਖੁੱਲ੍ਹਾ ਸੁਭਾਅ ਤੇ ਜੁਰਕੇ ਨਾਲ ਗੱਲ ਕਰਨ ਵਾਲਾ ਬੰਦਾ ਤੇ ਇਹ ਜਿਹੜਾ ਬਈ ਹੁਣ ਉਹਨਾਂ ਨੂੰ 3rd stage ਤੇ ਲੰਗ ਕੈਂਸਰ ਦਾ, ਅਨਸਰਟਨਟੀ ਬਹੁਤ ਆ ਜ਼ਿੰਦਗੀ ਦੇ ਵਿੱਚ, ਕੁਝ ਵੀ ਨਹੀਂ ਪਤਾ ਲੱਗਦਾ। 20-22-25-25 ਵਰ੍ਹਿਆਂ ਦੇ ਬੱਚਿਆਂ ਦੇ ਕਿਸੇ ਦਾ ਬ੍ਰੇਨ ਟਿਊਮਰ, ਕਿਸੇ ਦਾ ਕੁਛ, ਕਿਸੇ ਦਾ ਕੁਛ, ਦਾਤਾ ਮਿਹਰ ਰੱਖੇ ਬਸ ਇਹੀ ਹੈ। ਸਰੀਰ ਦੇ ਵਿੱਚ ਬਿਮਾਰੀਆਂ ਨੇ, ਉਹਦੀ ਕਿਰਪਾ ਰਹਿੰਦੀ ਹੈ, ਢੱਕੀਆਂ ਰਹਿੰਦੀਆਂ ਨੇ, ਉਹਦੀ ਕਿਰਪਾ ਭਰਾ ਹੋ ਜਾਂਦੀ ਹੈ, ਤਾਂ ਉਹਦੇ ਵਿੱਚੋਂ ਹੀ ਸਰੀਰ ਦੇ ਵਿੱਚੋਂ ਹੀ ਪੈਦਾ ਹੋ ਜਾਂਦਾ ਸਭ ਕੁਛ। ਸੋ ਜਦ ਵੀ ਮੰਗਦੇ ਹੋ ਕੁਛ ਨਾ ਮੰਗੋ, ਹੱਥ ਜੋੜ ਕੇ ਜਿਹੜੇ ਵੀ ਇਸ਼ਟ, ਜਿਹੜੇ ਵੀ ਧਰਮ ਦੇ ਵਿੱਚ ਤੁਹਾਡਾ ਵਿਸ਼ਵਾਸ ਹੈ ਉਹਦੇ ਤੋਂ ਤੰਦਰੁਸਤੀ ਮੰਗੋ। ਕੁਝ ਨਹੀਂ ਕਰ ਸਕਦਾ ਪੈਸਾ, ਕੱਖ ਨਹੀਂ ਕਰ ਸਕਦਾ ਪੈਸਾ। ਵੀਨਾ ਵਰਮਾ ਜੀ ਦੀ ਕਹਾਣੀ ਵਿਗੜਿਆ ਬਾਂਦਰ, ਛੇ ਮਹੀਨੇ ਤੋਂ ਨਰਸਿੰਗ ਹੋਮ ਚ ਪਿਆ, 10 ਮਹੀਨੇ ਪਹਿਲਾਂ ਦਰੰਗ ਹੋ ਗਿਆ, ਸਰੀਰ ਦਾ ਸੱਜਾ ਹਿੱਸਾ ਉਹਨੂੰ ਲਕਵਾ ਮਾਰ ਗਿਆ। 24 ਘੰਟੇ ਨਿਗਰਾਨੀ ਚ ਰਹਿੰਦਾ, ਮੈਡੀਕਲ ਸਟਾਫ ਖਿਆਲ ਰੱਖਦਾ, ਹਸਪਤਾਲ ਤੋਂ ਡਿਸਚਾਰਜ ਹੋ ਕੇ ਘਰ ਜਾਣ ਨੂੰ ਕਹਿੰਦੇ ਤੇ ਹੋਸਪਿਟਲ ਦੇ ਵਿੱਚੋਂ ਕਹਿੰਦਾ ਮੈਂ ਘਰ ਜਾਣਾ ਤੇ ਹਸਪਤਾਲ ਵਾਲੇ ਕਹਿੰਦੇ ਸੀ ਤੈਨੂੰ ਘਰ ਨਹੀਂ ਭੇਜ ਸਕਦੇ, ਨਰਸਿੰਗ ਹੋਮ ਚ ਭੇਜਣਾ। ਨਰਸਿੰਗ ਹੋਮ ਚ ਨਹੀਂ ਸੀ ਜਾਣਾ ਚਾਹੁੰਦਾ, ਜਦ ਵੀ ਰੌਲਾ ਪਾਉਂਦਾ, ਗਾਲਾਂ ਕੱਢਦਾ, ਹੱਥੀਂ ਚੀਜ਼ਾਂ ਭਗਾ ਭਗਾ ਮਰਦਾ, ਨਰਸਾਂ ਨੂੰ ਫਰਸ਼ ਤੇ ਸ਼ਰਲੇ ਵਜਾਉਂਦਾ, ਖਾਣ ਪੀਣ ਤੋਂ ਇਨਕਾਰ ਕਰਦਾ, ਦਵਾਈਆਂ ਨਾ ਲੈਂਦਾ, ਜਦ ਵੀ ਮਾਰਦਾ ਲੜਕਾ ਓਏ ਵਾਂਟ ਟੂ ਗੋ ਟੂ ਹੋਮ, ਮੁੜ ਮੁੜ ਕੇ ਦੁਹਰਾਉਂਦਾ। ਨਰਸਾਂ ਉਹਦੀ ਪਤਨੀ ਕਾਂਤਾ ਦੇਵੀ ਨੂੰ ਕਈ ਵਾਰ ਉਹਦੇ ਹਾਲਾਤਾਂ ਬਾਰੇ ਦੱਸਦਾ, ਉਹ ਕੰਨ ਚ ਕੌੜਾ ਤੇਲ ਪਾਉਂਦੀ ਜਿਵੇਂ ਸੁਣਦੀ ਹੋ ਨਾ,
ਉਹਦੇ ਪਤੀ ਨੇ ਨਰਸਾਂ ਦਾ ਜਿਉਣਾ ਹਰਾਮ ਕੀਤਾ ਸੀ। ਨਰਸਿੰਗ ਉਹ ਚੀਖਾਂ ਮਾਰਦਾ, ਨਰਸਿੰਗ ਹੋਮ ਦੇ ਬਾਕੀ ਮਰੀਜ਼ ਵੀ ਨਾ ਸੁਣਦੇ, ਰਿਮੋਟ ਕੰਟਰੋਲ ਭਗਾ ਕੇ ਮਾਰਦਾ, ਟੀਵੀ ਪਾਉਂਦਾ, ਤਾਂ ਉਹਦੀ ਦਿਮਾਗੀ ਹਾਲਤ ਨੂੰ ਠੀਕ ਸਮਝਦੇ 24 ਘੰਟੇ ਇੱਕ ਨਰਸ ਦੀ ਨਿਗਰਾਨੀ ਹੇਠ ਕਰ ਦਿੱਤੀ। ਹੁਣ ਉਹਦੀ ਘਰਵਾਲੀ ਕਾਂਤਾ ਦੇਵੀ ਜਦ ਵੀ ਉਹਨੂੰ ਮਿਲਣ ਜਾਂਦੀ, ਡਾਕਟਰ ਉਹਨੂੰ ਕਹਿੰਦਾ ਵੀ ਇਹਨੂੰ ਚੈਲੰਜਿੰਗ ਬਿਹੇਵੀਅਰ ਹੈ, ਹੀ ਇਜ਼ ਅ ਚੈਲੰਜਿੰਗ ਬਿਹੇਵੀਅਰ, ਹੀ ਕੈਨ ਹਾਰਮ ਹਿਮਸੈਲਫ ਐਂਡ ਅਦਰਸ, ਹੀ ਇਜ਼ ਐਟ ਰਿਸਕ ਆਫ ਪੁਆਇੰਟਿੰਗ ਹਿਮਸੈਲਫ ਐਂਡ ਡੇਂਜਰ ਬਿਕੋਜ਼ ਆਫ impairment, he is not able to make informed decision about his care, so you better stay away from him. ਪਰ ਉਹ ਕਨੇਡੇ ਅੱਜ ਨਾਲ ਦੀਆਂ ਨਰਸਾਂ ਵੀ ਚੁਕੰਦੀਆਂ ਸੀ। ਜਦ ਇੱਕ ਦਿਨ ਉਹਦੀ ਪਤਨੀ ਆਈ ਨਰਸ ਨਾਲ ਉਹਦੇ ਕਮਰੇ ਚਲ ਗਈ, ਜਿਉਂ ਹੀ ਉਹਦੇ ਨੇੜੇ ਹੋਈ ਤਾਂ ਉਹਨੇ ਬਹੁਤ ਜ਼ੋਰਦਾਰ ਥੱਪੜ ਮਾਰਿਆ, ਸਲੀਏ ਘਰ ਚ ਹੁਣ ਯਾਰ ਰੱਖਦਾ ਜਿਹੜਾ ਮੈਨੂੰ ਘਰ ਨਹੀਂ ਲੱਗ ਜਾਂਦੀ, ਉਹਨੇ ਚੀਖਿਆ। ਕਾਂਤਾ ਦੇਵੀ ਹਮਲੇ ਲਈ ਤਿਆਰ ਨਹੀਂ ਸੀ, ਜਦ ਥੱਪੜ ਮਾਰਿਆ ਤਾਂ ਉਹ ਧਰਤੀ ਤੇ ਠਾਹ ਦੇ ਗਿੱਡੇ, ਹੱਥ ਨੂੰ ਤੱਕ ਸੁਰਚਨਾ ਆਈ, ਸਾਰੀਆਂ ਭੱਜੀਆਂ ਫਿਰਨ, ਉਹਨੂੰ ਬੰਨ੍ਹ ਦਿੱਤਾ, ਨੂੜ ਦਿੱਤਾ, ਤੇ ਹੱਥ ਨੇ ਪੰਜਾਬਣ ਸਟਾਫ ਨਰਸ ਨੇ ਹਮਦਰਦੀ ਨਾਲ ਪੁੱਛਿਆ, ਮਿਸਿਸ ਕੁਮਾਰ ਕੀ ਹਾਲ ਹੈ ਤੁਹਾਡਾ ਹੁਣ? ਠੀਕ ਆ ਮੈਂ, ਉਹਨੇ ਸਿਰ ਦੇ ਜ਼ਖਮ ਤੇ ਹੱਥ ਫੇਰੇ, ਤੇ ਤੁਹਾਡਾ ਹਸਬੈਂਡ ਵੀ ਹੁਣ ਫਾਈਨ ਹੈ, ਪਰ ਪਹਿਲਾਂ ਵਾਂਗੂੰ ਰੌਲਾ ਅੱਜ ਹੁਣ ਘੱਟ ਪਾਇਆ, ਉਹਦੇ ਟੀਕੇ ਲਾ ਤੇ, ਅਸੀਂ ਪੇਸ਼ੈਂਟ ਨੂੰ ਡਿਸਟਰਬ ਕਰਦਾ, ਸੱਟ ਤਾਂ ਨਹੀਂ ਤੁਹਾਡੇ ਲੱਗੀ? ਨਹੀਂ ਨਹੀਂ ਠੀਕ ਹੈ, ਇਦੋਂ ਬੜੇ ਬੜੇ ਜ਼ਖਮ ਮੈਂ ਦੇਖੇ ਨੇ, ਤੇ ਇਹ ਕੁਛ ਨਹੀਂ ਹੈ। ਦੂਜੀ ਦੀ ਪੰਜਾਬੀ ਨਰਸ ਨਾਲ ਹੀ ਬੈਠ ਗਈ, ਇਹਦਾ ਕੀ ਮਤਲਬ ਭੈਣ ਜੀ, ਕੀ ਗੱਲ ਹੋਈ ਹੈ? ਤੇ ਇਹ ਮੈਨੂੰ ਕੁੜਦਾ ਮਾਰਦਾ ਰਿਹਾ ਪਹਿਲਾਂ ਵੀ, ਨਥਿੰਗ ਨਿਊ। ਰੀਅਲੀ? ਯੈਸ, ਉਹਦਾ ਗੱਲ ਭਰ ਗਿਆ। ਤੇ ਨਰਸ ਨੇ ਉੱਠ ਕੇ ਪਾਣੀ ਦਾ ਗਲਾਸ ਦਿੱਤਾ, ਚੁੱਪ ਹੋ ਗਿਆ। ਮਿਸਿਸ ਕੁਮਾਰ, ਜੇ ਤੁਸੀਂ ਆਪਣੇ ਘਰ ਵਾਲੇ ਬਾਰੇ ਭੈਣ ਜੀ ਕੋਈ ਜਾਣਕਾਰੀ ਹੋਰ ਦੇ ਦਿਓ, ਸਾਨੂੰ ਇਹਦਾ ਇਲਾਜ ਕਰਨਾ ਸੌਖਾ ਹੋ ਜੂ, ਪਤਾ ਹੀ ਨਹੀਂ ਲੱਗਦਾ, ਕਦੇ ਕੁਛ ਕਰਦਾ ਕਦੇ ਕੁਛ ਕਰਦਾ, ਤੁਹਾਡੇ ਥੱਪੜ ਜਦਾਂ ਮਾਰਿਆ ਸਾਡੇ ਡਾਇਰੈਕਟਰ ਨੇ ਉਸਨੂੰ ਕੈਮਰੇ ਰਾਹੀਂ ਵੇਖ ਲਿਆ, ਉਹ ਸਾਨੂੰ ਬਹੁਤ ਘੂਰਦਾ ਵੀ ਤੁਸੀਂ ਉਹਨੂੰ ਕੋਲ ਕਿਉਂ ਲੈ ਕੇ ਗਏ ਘਰ ਵਾਲੇ, ਪਰ ਤੁਸੀਂ ਸੁਣਿਆ ਨਹੀਂ, ਪਰ ਇਹਦੇ ਬਾਰੇ ਦੱਸੋ, ਤੁਸੀਂ ਕੀ ਦੱਸਣਾ ਹੈ? ਅਪਸੈਟ ਰਿਹਾ ਪਹਿਲਾਂ ਤੋਂ ਹੀ, ਸਭ ਕੁਛ ਸਾਡੇ ਘਰ 'ਚ ਦਿੱਤਾ ਸੀ, ਇਹਨੂੰ ਖੁਸ਼ ਰੱਖਣ 'ਚ ਮੈਂ ਕੁਛ ਕੋਈ ਕਸਰ ਨਹੀਂ ਛੱਡੀ, ਪਰ ਇਹ ਇਹੋ ਜਿਹਾ ਮਿੱਠੀ ਦਾ ਬਣਿਆ ਵਿਗੜਿਆ ਬੰਦਾ ਹੈ, ਅਤੇ ਬਸ ਮੈਂ ਨਹੀਂ ਇਹਦਾ ਕੁਛ, ਸ਼ੁਰੂ ਤੋਂ ਹੀ ਆਹੋ 20 ਸਾਲ ਪਹਿਲਾਂ ਜਦ ਇਹ ਵਿਜ਼ਟਰ ਆਇਆ ਸੀ ਮੇਰੇ ਚਾਚੀ ਆਪਣੇ ਚਾਚੀ ਕੋਲ, ਇਹਦੀ ਚਾਚੀ ਮੇਰੀ ਮਾਸੀ ਲੱਗਦੀ ਸੀ, ਡੈਡ ਮੇਰਾ ਪੁਰਾਣੇ ਖਿਆਲਾਂ ਦਾ ਸੀ, ਤਿੰਨ ਭੈਣਾਂ ਛੋਟੀਆਂ ਸੀ, ਅਤੇ ਮੈਨੂੰ ਉਹ ਮੇਰੇ ਡੈਡ ਦੇ ਮਨ 'ਚ ਇਹ ਸੀ ਕਿ ਪੰਜਾਬ ਤੋਂ ਆਇਆ ਹੋਇਆ ਮੁੰਡਾ, ਬੇਟਾ ਤੂੰ ਕਿਸਮਤ ਵਾਲੀਆਂ, ਤੇਰੇ ਘਰੇ ਬੈਠਾ ਇੰਨਾ ਵਧੀਆ ਮੁੰਡਾ ਲੱਭ ਗਿਆ, ਲੋਕਾਂ ਦੀਆਂ ਜੁੱਤੀਆਂ ਘਰਜਿਆਂ ਦੇ ਰਿਸ਼ਤੇ ਲੱਭਦੇ, ਮੁੰਡਾ ਬਹੁਤ ਵਧੀਆ ਤੇ MA ਪਾਸ ਆ, ਪੋਸਟ ਗ੍ਰੈਜੂਏਟ ਆ, ਨਾਲੇ ਰੋਸ਼ਨ ਦਿਮਾਗ ਹੈ, ਨਾਲੇ ਆਪਣੀ ਬਰਾਦਰੀ ਦਾ, ਤੂੰ ਘਰ ਵਿਆਹ ਨਾ। ਮੈਂ ਨਾ ਮੰਨਦੇ ਹੋਏ ਵੀ ਗੱਲ ਨਾ ਮੋੜੀ, ਤੇ ਉਹਦੇ ਬਾਅਦ ਵਿਆਹ ਕਰਾ ਲਿਆ, ਵਿਆਹ ਕਰਾ ਕੇ ਸਾਡੇ ਨਾਲ ਰਹਿਣ ਲੱਗ ਗਿਆ। ਸਾਡੇ ਨਾਲ ਰਹਿਣ ਕਾਹਦਾ ਲੱਗਿਆ, ਇਹ ਤਾਂ ਉਹੀ ਅਫਸਰਸ਼ਾਹੀ ਪੰਜਾਬ ਵਾਲੀ, ਨਾ ਕੋਈ ਕੰਮ ਨਾ ਧੰਦਾ, ਜਿਵੇਂ ਹੋਸਟਲ 'ਚ ਤੁਰਿਆ ਫਿਰਦਾ, ਖੈ ਸੈਰ ਕਰਕੇ ਆ ਜਾ ਕਰੇ, ਰਾਤ ਨੂੰ ਪਿਤਾ ਜੀ ਦੀ ਚੱਕ ਕੇ ਦੋ ਡਰਿੰਕਾਂ ਲਾ ਲਿਆ ਕਰੇ, ਤੇ ਉਹਦੇ ਬਾਅਦ ਬਸ ਕਰਨ ਨੂੰ ਨਾ ਧਰਨ ਨੂੰ ਕੱਪੜੇ ਭਗਾ ਕੇ ਮਾਰਿਆ ਕਰੇ, ਧੋਵੋ ਮੇਰੇ ਕੱਪੜੇ। ਸਹੁਰੀ ਆਏ ਹੋਏ ਆ, ਪਿਤਾ ਜੀ ਨੇ ਨੌਕਰੀ ਲਵਾ ਦਿੱਤੀ ਏਅਰਪੋਰਟ ਤੇ, 2 ਦਿਨ ਨਹੀਂ ਗਿਆ, ਤੇ 2 ਦਿਨ ਬਾਅਦ ਆ ਕੇ ਕੱਪੜੇ ਭਗਾ ਕੇ ਮਾਰੇ, ਕਹਿੰਦਾ ਮੇਰੇ ਤੇ ਨੀ ਨੌਕਰੀ ਇਹੋ ਜਿਹੀ ਆਉਂਦੀ, ਨੌਕਰੀ ਮੈਂ ਲੇਬਰ ਕਰਨੀ ਹੈ, ਮੈਂ ਪੜ੍ਹਿਆ ਲਿਖਿਆ ਬੰਦਾ, ਮੈਂ ਉੱਥੇ ਹੋਸਟਲਾਂ 'ਚ MA ਕੀਤੀ, MPhil ਕੀਤੀ, ਹੋਸਟਲਾਂ 'ਚ ਰਹਿਣ ਵਾਲੇ ਪੜ੍ਹਨ ਵਾਲੇ ਬੰਦੇ ਆ ਸੀ, ਨਾਲੇ ਅਦਬੀ ਸੰਗਤ ਦਾ ਬੰਦਾ, ਮੈਂ ਲਿਖਦਾ ਪੜ੍ਹਦਾ, ਮੈਂ ਕਵੀ ਵੀ ਹੈ, ਤੇ ਘਰੇ ਬੈਠਾ ਕਿਤਾਬਾਂ ਪੜ੍ਹਦਾ ਹੁੰਦਾ, TV ਵੇਖਦਾ, ਮੇਰੇ ਸਿਰ ਤੇ ਸਾਰਾ ਕੁਛ ਆ ਗਿਆ। ਮੇਰੇ ਮਨ 'ਚ ਵੀ ਕਿਤੇ ਇਹ ਕਿਤਨਾ ਕਿਤੇ ਇਨਫੀਰੀਟੀ ਕੰਪਲੈਕਸ ਸੀ, ਮੈਂ ਸੋਹਣੀ ਨਹੀਂ ਇੰਨੀ, ਮੇਰਾ ਰੰਗ ਵਨ ਇੰਨਾ ਸੋਹਣਾ ਨਹੀਂ ਜਿੰਨਾ ਸੁਨੱਖਾ ਸੀ, ਤੇ ਮੈਂ ਹੌਲੀ ਹੌਲੀ ਫਿਰ ਮੇਰੇ ਮੂੰਹ ਤੇ ਕਹਿਣ ਲੱਗ ਗਿਆ, ਉਹ ਮੈਂ ਤਾਂ ਪੱਕੇ ਹੋਣ ਨੂੰ ਵਿਆਹ ਕਰਾਇਆ, ਨਹੀਂ ਤੇਰੇ ਅੱਗੇ 20 ਤੁਰੀਆਂ ਫਿਰਦੀ, ਤੇ ਰਿਸ਼ਤੇਦਾਰ ਦੇ ਸਾਹਮਣੇ ਇਕੱਠ 'ਚ ਕਹਿਣਾ, ਉਹ ਬਲੈਤ ਨੇ ਪੰਗੇ ਪਾਏ ਨੇ, ਮਜਬੂਰੀ ਦੇ ਰਿਸ਼ਤੇ ਨੇ, ਇੱਥੇ ਕਾਗਜ਼ੀ ਵਿਆਹ, ਕਿੱਥੇ ਫਸ ਗਿਆ, ਪੰਜਾਬ 'ਚ ਦੁੱਧ ਦੀਆਂ ਕੁੜਲੀਆਂ ਕਰਦਾ ਹੁੰਦਾ ਸੀ, ਮੈਂ ਇੱਥੇ ਪਾਣੀ ਵੀ ਮੁੱਲ ਵਿਕਦਾ, ਪੁੱਠਾ ਸਾਲਾ ਦੇਸ਼ ਆ ਇਹ, ਵੱਡੀ ਰੂਹ ਨਹੀਂ ਕਰਦੀ ਮੇਰੀ ਰਹਿਣ ਨੂੰ, ਜੀ ਕਰਦਾ ਜਦ ਮਰਜ਼ੀ ਮੈਂ ਪੰਜਾਬ ਨੂੰ ਉੜ ਜਾ, ਕਿਹੜੀ ਮਨਹੂਸ ਘੜੀ ਤੇ ਮੈਂ ਇੱਥੇ ਵੜ ਗਿਆ, ਇਹ ਘਾਤੀ ਨਹੀਂ ਇਹੋ ਜਿਹੀ ਟੱਕਰ ਗਈ, ਮੇਰੇ ਮੂੰਹ ਤੇ ਕਿਹਾ, ਮੈਂ ਰੋਇਆ ਕਰਾਂ, ਮੈਂ ਪਿੱਟਿਆ ਕਰਾਂ, ਮੰਮੀ ਡੈਡੀ ਮੇਰੇ ਦੁਖੀ, ਮੈਨੂੰ
ਇਹ ਸੀ ਵੀ ਮੈਂ ਮੇਰੇ ਕਰਕੇ ਮਾਪੇ ਦੁਖੀ ਨੇ, ਤਿੰਨ ਭੈਣਾਂ ਛੋਟੀਆਂ ਵਿਆਹੁਣ ਵਾਲੀਆਂ ਨੇ, ਚੁੱਪ ਚਾਪ ਇਹਦੀਆਂ ਮੈਂ ਨਜ਼ਾਇਜ਼ ਹਰਕਤਾਂ ਬਰਦਾਸ਼ਤ ਕਰਦੀ ਅਤੇ ਦੋ ਤਿੰਨ ਸਾਲ ਇੰਗਲੈਂਡ ਰਹਿਣ ਪਿੱਛੋਂ ਇੱਥੇ ਦੀ ਇਹਨੂੰ ਹਵਾ ਲੱਗਣ ਲੱਗ ਗਈ, ਇੱਥੋਂ ਦਾ ਸਿਸਟਮ ਸਮਝਣ ਹੋ ਗਿਆ, ਪੰਜਾਬ ਦਾ ਭੋਲਾਪਣ, ਸਾਦਗੀ ਇਹਦੀ ਪਰਸਨੈਲਿਟੀ ਦਾ ਵਿਸ਼ੇਸ਼ ਗੁਣ ਸੀ ਉਹ ਵੀ ਛੱਡਤਾ। ਮੈਂ ਸੋਚਿਆ ਚੱਲ ਕੁਛ ਤਾਂ ਇੰਪਰੂਵ ਹੋਇਆ, ਘੱਟੋ ਘੱਟ ਹਰ ਰੋਜ਼ ਇੰਡੀਆ ਜਾਣ ਦੀ ਤਾਂ ਰੱਟ ਛੱਡੀ, ਪਰ ਫਿਰ ਇਹਦਾ ਇੱਕ ਹੋਰ ਸ਼ੁਰੂ ਹੋ ਗਈ ਗੱਲ, ਸ਼ਰਾਬ ਪੀਣ ਲੱਗ ਗਿਆ ਬਾਹਰ, ਦੋਸਤਾਂ ਨੂੰ ਮਿਲਣ ਜਾਂਦਾ ਪੂਰਾ ਸ਼ਰਾਬ ਨਾਲ ਰੱਜ ਕੇ ਆਉਂਦਾ, ਹੱਥ 'ਚ ਮੀਟ ਫੜ ਕੇ ਲਿਆਉਂਦਾ। ਅਸੀਂ ਪਿਓਰ ਹਿੰਦੂ ਘਰ ਦੇ ਵਿੱਚ ਲਸਣ ਨਾ ਖਾਣ ਵਾਲੇ, ਤੇ ਮੁਰਗਾ ਰੱਖ ਕੇ ਲਾ ਤੜਕਾ, ਤੜਕਾ ਲਾ ਇਹਨੂੰ ਭਾਈ, ਤੜਕਾ ਲਾ, ਇਹ ਤੜਕੇ ਬਿਨਾ ਰੋਟੀ ਪਾਣੀ ਖਾਣੀ ਬੜੀ ਔਖੀ ਹੈ। ਮੁਰਗਾ ਸ਼ੁਰਗਾ ਨਾ ਬੰਦਾ ਖਾਵੇ, ਬਲੈਕ 'ਚ ਕਾਹਦੇ ਲਈ ਆਇਆ, ਨਾਲੇ ਬਾਹਰ ਗੋਰੀਆਂ ਖਾਂਦੀਆਂ ਫਿਰਦੀਆਂ ਦਿਨੇ ਰਾਤ, ਸਾਨੂੰ ਵੀ ਖਾਣਾ ਪੈਣਾ। ਕਹਿੰਦੀ ਮੈਂ ਮੂੰਹ ਤੇ ਕੱਪੜਾ ਲਪੇਟ ਕੇ ਬਣਾ ਕੇ ਦਿਆ ਕਰ। ਫਿਰ ਮੈਂ ਫਲਾਉਣ ਲੱਗ ਗਈਆਂ, ਸ਼ਰਾਬੀ ਹੋਏ ਇਹਦੇ ਦੋਸਤ ਉੱਚੀ ਉੱਚੀ ਰੌਲਾ ਪਾਇਆ ਕਰ, ਤੇ ਘਰ ਮਾਪਿਆਂ ਨੇ ਮੈਨੂੰ ਲੈ ਕੇ ਦਿੱਤਾ ਸੀ, ਤੇ ਉਹਦੇ 'ਚ ਮੈਂ ਇਕੱਲੀ ਤੇ ਇਹਦੇ 6-7 ਯਾਰ। ਇੱਕ ਦਿਨ ਮੈਂ ਬਹਿ ਕੇ ਇਹਨੂੰ ਕਿਹਾ ਵੀ ਤੇਰੇ ਫਰੈਂਡਸ ਇੰਨੀ ਖੱਪ ਪਾਉਂਦੇ ਨੇ, ਆਰਾਮ ਨਾਲ ਬਹਿ ਕੇ ਡਰਿੰਕ ਨਹੀਂ ਕਰ ਸਕਦੇ, ਲੇਖਕ ਨੇ ਇਹ ਲੇਖਕ ਅਦਵੀ ਸੰਗਤ ਹੈ, ਅਦਵੀ ਸੰਗਤ, ਤੈਨੂੰ ਕੀ ਪਤਾ ਬੇਵਕੂਫ ਤੀਵੀ ਨੂੰ, ਤੈਨੂੰ ਪਤਾ ਕੀ ਗਜ਼ਲ ਕੀ ਹੁੰਦੀ ਹੈ, ਰਵਾਈ ਕੀ ਹੁੰਦੀ ਹੈ, ਕਹਾਣੀਆਂ ਤੇ ਮਿੰਨੀ ਕਹਾਣੀਆਂ ਕੀ ਹੁੰਦੀਆਂ ਨੇ, ਤੈਨੂੰ ਪਤਾ, ਤੈਨੂੰ ਪਤਾ ਕਲਮ, ਤੈਨੂੰ ਪਤਾ ਕਿਤਾਬ ਕੀ ਹੁੰਦੀ ਹੈ, ਕਾਗਜ਼ ਤੇ 4 ਝਰੀਟਾਂ ਕਿਵੇਂ ਲਾਈਦੀਆਂ, ਇਹ ਤਾਂ ਦਾਰੂ ਪੀ ਕੇ ਲਲਖਰੇ ਮਾਰ ਕੇ ਰਾਤ ਨੂੰ ਟਿੱਕ ਕੇ ਜ਼ਿਆਦਾ ਇੱਧਰੋਂ ਉੱਧਰੋਂ ਪੀ ਕੇ ਜਾਂਦੇ ਨੇ। ਅੱਛਾ ਘਰ ਦੀ ਪੀ ਕੇ ਨੀ ਇਹਨਾਂ ਨੂੰ ਗੱਲ ਦੀ ਬਣਦੀ, ਜਿੱਦਾਂ ਬਾਹਰ ਦੀ ਮਿਲਦੀ ਹੈ ਉੱਧਰ ਰਾਤ ਨੂੰ ਗਜ਼ਲ ਲਿਖਦੇ ਨੇ, ਤੈਨੂੰ ਨੀ ਪਤਾ ਇਹਨਾਂ ਬਾਰੇ, ਲੇਖਕ ਨੇ ਇਹ, ਖੁਸ਼ ਹੋ ਕੇ ਦੱਸੇ ਲੇਖਕ, ਰਾਈਟਰਸ, ਤੈਨੂੰ ਨੀ ਪੰਜਾਬੀ ਆਉਂਦੀ, ਤੂੰ ਕੀ ਸਮਝੇਗੀ, ਤੈਨੂੰ ਤਾਂ ਇਹ ਵੀ ਨੀ ਪਤਾ ਵੀ ਤੇਰਾ ਪਤੀ ਇੰਨਾ ਬੜਾ ਸ਼ਾਇਰ ਆ, ਸ਼ਾਇਰ ਮਤਲਬ ਪੋਇਟ, ਪੋਇਟ ਬਾਈ ਹਸਬੈਂਡ ਲਾ, ਹੋਰ ਤੈਨੂੰ ਨੀ ਪਤਾ, ਬਾ ਆਹੀ ਕਰਕੇ ਤਾਂ ਤੇਰੇ ਨਾਲ ਮੇਰੀ ਬਣਦੀ ਨੀ, ਤੂੰ ਮੇਰੀ ਮੇਰੀ ਮੇਰਾ ਕੰਮ ਨੀ ਦੇਖਿਆ, ਕਿਤਾਬਾਂ ਲਿਖ ਲਿਖ ਕੇ ਅੰਦਰ ਕਾਗਜ਼ ਮੇਰੇ ਭਰੇ ਹੋਏ, ਗਜ਼ਲਾਂ ਨੀ ਦੇਖੀਆਂ ਮੇਰੀਆਂ ਲਿਖੀਆਂ ਹੋਈਆਂ ਤਾਂ, ਓ ਮਾਈ ਗਾਡ, ਮੈਨੂੰ ਤਾਂ ਪਤਾ ਹੀ ਨੀ ਤੁਸੀਂ ਤੁਸੀਂ ਲੇਖਕ ਹੋ, ਮੈਂ ਤਾਂ ਕਦੇ ਤੇਰੀ ਪੋਇਟਰੀ ਪੜ੍ਹੀ ਨੀ, ਪੜ੍ਹੇਗੀ ਕਿਵੇਂ, ਪੰਜਾਬੀ ਤਾਂ ਜਾਣਦੀ ਨੀ ਤੂੰ, ਮੇਰੇ ਤੇਰੇ ਮਾਂ ਬਾਪ ਨੇ ਤੈਨੂੰ ਸੁਣਾਈ ਅੰਗਰੇਜ਼ੀ, ਕਮਲਾ ਲਾਣਾ ਤੇਰਾ ਬੁੜਾ ਤੇਰੇ ਤੋਂ ਬੜਾ ਕਮਲਾ, ਮਾਂ ਤੇਰੀ ਤੇਰੇ ਤੋਂ ਬਿਨਾਂ ਸਿੱਧਰ ਹੀ ਆ, ਤੈਨੂੰ ਕੀ ਪਤਾ ਪੰਜਾਬੀ ਦਾ, ਪੰਜਾਬੀ ਸਿੱਖ ਆ, ਫਿਰ ਤੈਨੂੰ ਮੈਂ ਪੋਟਰੀ ਸਿਖਾਵਾਂ, ਫਿਰ ਮੇਰੇ ਵਾਲੀਆਂ ਗਜ਼ਲਾਂ ਪੜ੍ਹੀ ਤੂੰ, ਸ਼ੇਰ ਸ਼ੂਬ ਤੂੰ ਤਾਂ ਮੈਂ ਖੰਘਣ ਨੀ ਦਿੰਦਾ, ਆ ਕਿੱਥੇ ਜਿਹੜੇ ਲੱਕੜ ਲੁੱਕੜ ਦੇ ਪ੍ਰਭਾਵ ਵਾਲੇ ਫਿਰਦੇ ਨੇ, ਇਹ ਤਾਂ ਮੇਰੇ ਨੇੜੇ ਵੀ ਨੀ ਲੱਗ ਸਕਦੇ, ਜਿਹੋ ਜਿਹੀ ਮੈਂ ਪੋਟਰੀ ਕਰਦਾ। ਤਿੜ ਗਿਆ, ਇੱਥੇ ਦੇ ਮਾਪਿਆਂ ਦਾ ਇਹੀ ਫਾਹਾ, ਤਾਂ ਹੀ ਤੁਹਾਡੀ ਬਲੈਤੀਆਂ ਨਾਲ ਮੇਰੀ ਬਣਦੀ ਨੀ, ਤੈਨੂੰ ਸਿਖਾਈ ਹੋ ਨੀ ਤੇਰੇ ਮਾਪਿਆਂ ਨੇ। ਮੈਨੂੰ ਲੱਗਿਆ ਵੀ ਮੈਨੂੰ ਆਪਣੇ ਪਤੀ ਨੂੰ ਸਮਝਣ ਤੇ ਐਡੀ ਬੜੀ ਭੁੱਲ ਹੋ ਗਈ, ਐਡੀ ਬੜੀ ਸਕਿੱਲ ਆ ਇਹਦੇ 'ਚ, ਐਡਾ ਰਾਈਟਰ ਹੈ, ਰਾਈਟਰ ਦੀ ਤਾਂ ਸੋਚ ਬੜੀ ਬਹੁਤ ਅਲੱਗ ਹੁੰਦੀ ਹੈ। ਮੈਂ ਆਪਣੇ ਆਪ ਨੂੰ ਫਿਰ ਨਿਗੂਣੀ ਸਮਝਣ ਲੱਗੀ, ਮੈਂ ਬਹੁਤ ਫਰਸਟ੍ਰੇਟ ਹੋਈ, ਮੈਂ ਰਾਈਟਰ ਨੂੰ, ਸਾਡੀ ਤਾਂ ਇੱਥੇ ਬਹੁਤ ਜ਼ਿਆਦਾ ਅੰਗਰੇਜ਼ੀ, ਜਿੰਨੇ ਦੇ ਲੇਖਕ ਨੇ ਕਿੰਨੇ ਵਧੀਆ ਨੇ, ਅੰਗਰੇਜ਼ਾਂ ਦੇ ਕਿੱਡੇ ਵਧੀਆ ਰਾਈਟਰ ਨੇ, ਰੱਬ ਵਾਂਗੂ ਪੂਜਦੇ ਨੇ, ਤੇ ਮੈਂ ਤਾਂ ਜੀ, ਮੈਨੂੰ ਤਾਂ ਗਲਤੀ, ਇਹੀ ਤਾਂ ਫਰਕ ਆ ਫਿਰ ਅੰਗਰੇਜ਼ਾਂ ਦੇ ਰਾਈਟਰ ਨੂੰ ਕਿਵੇਂ ਰੱਬ ਪੂਜਦੇ ਨੇ, ਤੂੰ ਦੇਖੀ ਮੇਰੇ ਜਾਣ ਪਿੱਛੋਂ ਮੇਰੀਆਂ ਵੀ ਲਿਖਤਾਂ ਪੜ੍ਹਿਆ ਕਰਨਗੇ, ਰੋਣਗੇ ਲੋਕ, ਮੈਂ ਅੰਗਰੇਜ਼ੀ 'ਚ ਨਹੀਂ ਲਿਖ ਸਕਦਾ, ਨਹੀਂ ਹੁਣ ਨੂੰ ਦੁਨੀਆਂ ਦਾ ਨੰਬਰ 1 ਰਾਈਟਰ ਹੋਣਾ ਸੀ ਮੈਂ। ਫਰਸਟ੍ਰੇਸ਼ਨ ਦਾ ਭਰਿਆ ਹੋਇਆ, ਮੈਂ ਉਹਦੀ ਫਰਸਟ੍ਰੇਸ਼ਨ ਦੂਰ ਕਰ ਲਈ, ਸਾਥ ਦੇਣ ਲੱਗ ਗਈ, ਘਰ 'ਚ ਲਿਟਰੇਰੀ ਮੀਟਿੰਗਸ ਹੋਣ ਲੱਗ ਗਈਆਂ, ਆਦਮੀ ਸੰਗਤ ਇਕੱਠੀ ਹੋਣ ਲੱਗ ਗਈ, ਸ਼ੁਰੂ ਸ਼ੁਰੂ 'ਚ ਦੋਸਤ ਇਹਦੇ ਠੀਕ ਹੁੰਦੇ, ਤੇ ਨਾਲ 5-7 ਇਸਤਰੀਆਂ ਆਉਣ ਲੱਗ ਗਈਆਂ, ਉਹ ਵੀ ਚੁਸਕੀਆਂ ਲਾਉਂਦੀਆਂ, ਸਕੋਚ ਦੀਆਂ, ਬੰਦੇ ਲਾਉਂਦੇ, ਵਾਹ ਵਾਹ ਕਰੀ ਜਾਂਦੇ, ਇੱਕ ਬੰਦਾ ਜੇ ਉੱਠ ਕੇ ਜਾਂਦਾ ਤਾਂ ਉਹਦੀ ਪੈਂਟ ਖਿੱਚ ਕੇ ਬਿਠਾਉਣ ਵਾਲੇ ਕਰਦੇ, ਸੁਣ ਕੇ ਆਹ ਗੱਲ ਹਲੇ ਤਾਂ ਪੂਰੀ ਨੀ ਹੋਈ ਗੱਲ ਹੈ, ਬਾਥਰੂਮ ਭੱਜਿਆ ਜਾਂਦਾ, ਰੋਕ ਲਾ ਮਾੜਾ ਜਿਹਾ, ਤੂੰ ਤਾਂ ਉਈਓ ਡਾਊਨ ਹੈ, ਤਾਂ ਹੀ ਜਿੱਥੇ ਬਾਥਰੂਮ ਰੋਕ ਨੀ ਹੁੰਦਾ, ਕਈ ਚਮੱਖੇ ਦੀਵੇ ਖਤ ਭੈੜੇ, ਚਿੱਟੀਆਂ ਦਾੜੀਆਂ ਕੱਟੀਆਂ ਹੋਈਆਂ, ਬੁਰੇ ਹਾਲ ਦੀ ਬੰਕੇ ਦਿਹਾੜੇ ਬਹਿ ਜਾਣਾ, ਉਹਨਾਂ ਨੇ ਮੁਸ਼ਕ ਮਾਰਨਾ, ਕਈ ਸਿਗਰਟ ਪੀਆ ਕਰਨ ਬਾਲਕੋਨੀ ਚ, ਬਸ ਇੱਕ ਦੋ ਜਰਦੇ ਵਾਲੇ ਵੀ ਸੀ, ਬਸ ਇੱਕ ਦੂਜੇ ਤੋਂ ਉੱਪਰ ਸਿਰੇ, ਅੱਧੀ ਅੱਧੀ ਰਾਤ ਤੱਕ ਮਹਿਫਲ ਨਾ ਖਤਮ ਹੁੰਦੀ, ਡਿੱਗਦੇ ਢਹਿੰਦੇ ਜਾਂਦੇ, ਮੇਰਾ ਪਤੀ ਸੋਫੇ ਤੇ ਉੱਥੇ ਢੇਰੀ, ਅਕਸਰੇ ਹੋਣ ਲੱਗ ਗਿਆ,
ਜਿੱਦਣ ਕੋਈ ਰਾਈਟਰ ਬਾਹਰੋਂ ਉਹਨਾਂ ਦੀ ਵੈਲਕਮ ਪਾਰਟੀ, ਸਿਰਫ ਫਜ਼ੂਲ ਖਰਚੀ, ਫਾਲਤੂ ਦਾ ਝੰਜਟ, ਤੇ ਮੇਰੇ ਬਾਰੇ ਗੱਲਾਂ ਕਰਿਆ ਕਰ, ਮੇਰਾ ਕੱਦ ਕਾਠ ਸ਼ਕਲ ਸੂਰਤ ਬਾਰੇ ਫਵੱਤੀਆਂ ਕੱਸਦਾ ਮੁਸ਼ਕ, ਮਤਲਬ ਹਰ ਮੁਕਾਬਲੇ 'ਚ ਗੱਲਾਂ ਕਰਦੇ ਛੋਟੀ ਦਿਖਾਉਂਦਾ ਮੈਨੂੰ, ਦਿਨ ਰਾਤ ਮੈਂ ਭੱਜੀ ਫਿਰ। ਉਹ ਭਾਬੀ ਐਨੀ ਚੰਗੀ ਆ, ਤੂੰ ਐਵੇਂ ਵਿਚਾਰੀ ਦੇ ਪਿੱਛੇ ਪਿਆ ਰਹਿਣਾ, ਭੋਰਾ ਮਾਣ ਕਰਿਆ ਕਰ, ਤੇ ਤੇਰੀਆਂ ਗਜ਼ਲਾਂ 'ਚ ਕਿਹੜੀ ਤੀ ਮੈਨੂੰ ਚਿੱਤ ਬਣਾ ਤੂੰ, ਫਿਰ ਜੇ ਘਰ ਵਾਲੀ ਬਾਰੇ ਨੀ ਦੇਖਦਾ, ਆਪੇ ਚੰਗੀ ਐ, ਘਰ ਬਿਠਾਈ ਬੈਠੀ ਆ ਹੀਰੇ ਵਰਗਾ ਮੁੰਡਾ, ਭਲਾ ਦੱਸ ਮੇਰੀ ਇਹਨਾਂ ਜੋੜੀ ਆ ਕੋਈ, ਇਹ 5 ਫੁੱਟ ਦੀ ਮੈਂ 6 ਫੁੱਟ ਦਾ, ਜਿਵੇਂ ਗੁੱਲੀ ਡੰਡਾ ਹੋਈਏ, ਇਹ ਪੰਜਾਬੀ ਨੀ ਜਾਣਦੀ, ਮੈਨੂੰ ਅੰਗਰੇਜ਼ੀ ਵੀ ਨਾਲ ਆਉਂਦੀ ਹੈ, ਤਾਂ ਮੇਰਾ ਇਹਦੇ ਸਾਹਮਣੇ ਕਿਵੇਂ ਗੁੱਲੀ ਡੰਡੇ ਵਾਲੀ ਕਹਾਣੀ, ਆਪਾਂ ਡੰਡਾ ਮਜ਼ਬੂਤ ਬਹੁਤ ਹੈ, ਦੂਜਾ ਬੰਦਾ ਕਹਿੰਦਾ ਸਾਰੇ ਉੱਚੀ ਉੱਚੀ ਹੱਸ, ਬਸ ਡੰਡਾ ਹੀ ਬਣ ਕੇ ਰਹਿ ਗਿਆ ਯਾਰ, ਕਾਹਦੀ ਬੁਲਾਇਆ, ਮੇਰੀ ਤਾਂ ਜ਼ਿੰਦਗੀ ਤਬਾਹ ਹੋ ਗਈ, ਲੈ ਫੇਰ ਲਲਕਰਾ ਮਾਰੇ ਰੋਵੇ। ਇੱਕ ਦਿਨ ਕਿਚਨ 'ਚ ਕੰਮ ਕਰਦੀ, ਇੱਕ ਦੋਸਤ ਦਾ ਵਾਸ਼ਰੂਮ 'ਚ ਆ ਕੇ ਮੈਨੂੰ ਖੜੀ ਤੇ ਆ ਕੇ ਪਿੱਠ ਤੇ ਹੱਥ ਰੱਖ ਕੇ ਕਹਿੰਦਾ, ਭਾਬੀ ਜੀ ਸਾਬਣ ਤੁਹਾਡੀ ਬੜੀ ਇਨਸਲਟ ਕਰਦਾ ਤੁਹਾਡੀ, ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਤੁਹਾਨੂੰ, ਤੁਸੀਂ ਇਹਨੂੰ ਬਰਦਾਸ਼ਤ ਕਰਦੇ ਹੋ, ਮੈਂ ਹੋਵਾਂ ਮੈਂ ਤੁਹਾਨੂੰ ਪੂਜਾ, ਮੇਰੀ ਪਿੱਠ ਤੇ ਹੱਥ ਫੇਰ, ਮੈਨੂੰ ਇੰਨੀ ਹਰਕਤ ਬੁਰੀ ਰੱਖੀ ਮੈਂ ਇਹਨੂੰ ਆਪਣੇ ਪਤੀ ਦੇ ਤੇਰੇ ਦੋਸਤਾਂ ਬਾਰੇ, ਤੁਹਾਡੇ ਜੀ ਫਲਾਣੇ ਦੋਸਤ ਨੇ ਮੇਰੀ ਕਿਚਨ 'ਚ ਖੜੀ ਤੇ ਹੱਥ ਲਾ ਕੇ ਮੇਰੇ ਪਿੱਠ ਤੇ ਫੇਰਿਆ, ਨਾਲੇ ਮੈਨੂੰ ਕਿਹਾ ਵੀ ਸਾਬਣ ਤੁਹਾਨੂੰ ਤੰਗ ਕਰਦਾ। ਬੂਥੀ ਦੇਖੀ ਆ ਆਪਣੀ, ਬੂਥੀ ਦੇਖੀ ਆ ਤੂੰ, ਮੇਰੇ ਬੰਦੇ ਨੂੰ ਮੇਰੇ ਦੋਸਤ ਨੂੰ ਕਹਿੰਦੀ ਆ, ਕਿਹੜਾ ਮਰਦ ਹੈ ਜਿਹੜਾ ਤੇਰੇ ਨਾਲ ਆਸ਼ਕੀ ਕਰੂਗਾ, ਉਹ ਤੇਰੇ ਇੰਗਲੈਂਡ ਦੇ ਲਾਲਚ 'ਚ ਮੈਂ ਫਸ ਗਿਆ, ਖਾਮ ਖਾ ਦੋਸਤ ਨਾ ਬਦਨਾਮ ਕਰ, ਅਦਬੀ ਸੰਗਤ ਆ ਇਹ, ਸਤਿਕਾਰਤ ਬੰਦੇ ਨੇ, ਇਹ ਕਮਿਊਨਿਟੀ ਦੇ ਖਾਸ ਬੰਦੇ ਹੁੰਦੇ ਨੇ, ਇਹਨਾਂ ਨਾਲ ਕਮਿਊਨਿਟੀ ਚੱਲਦੀ ਆ, ਭਾਈਚਾਰਾ ਯੂ ਨੋ, ਤੈਨੂੰ ਪਤਾ ਮੇਰੇ ਕਰਕੇ ਆਉਂਦੇ ਨੇ, ਤੇਰੀ ਸ਼ਕਲ ਦੇਖ ਕੇ ਆਉਂਦਾ ਨੀ ਕੋਈ, ਦੇਖ ਜਾ ਕੇ ਕੌਣ ਡੋਡੇ ਆਪਣੇ ਅੱਖਾਂ ਦੇ ਨਾਲ ਸ਼ੀਸ਼ੇ 'ਚ। ਬਲੀਵ ਮੀ, ਮੈਂ ਝੂਠ ਨਹੀਂ ਬੋਲਦੀ, ਤੇਰੇ ਦੋਸਤ ਨੇ ਮੈਨੂੰ ਗਲਤ ਢੰਗ ਨਾਲ ਟੱਚ ਕੀਤਾ, ਗਲਤੀ ਹੋ ਤੇਰੀ, ਜਦ ਤੱਕ ਕੋਈ ਤੀਵੀਂ ਦੀ ਮਰਜ਼ੀ ਨਾ ਹੋਵੇ, ਮਤ ਮਰਦ ਦਾ ਕੀ ਹੈ, ਸਿਗਨਲ ਦਿੱਤਾ ਹੋਊ ਤਾਂ ਕੋਈ ਤਾਂ ਹੱਥ ਰੱਖਿਆ ਹੋਊ ਉਹਦੇ ਆ ਕੇ, ਬਾਕੀ ਦੋਸਤਾਂ ਨੇ ਘਰਾਂ 'ਚ ਪਾਰਟੀ ਹੋਣੀ, ਉਹਨਾਂ ਦੀ ਘਰ ਵਾਲੀਆਂ ਨੂੰ ਤਾਂ ਕੋਈ ਨੀ ਛੇੜਦਾ, ਤੂੰ ਆ ਗਈ ਹੁਸਨ ਪਰੀ, ਤੇਰੇ ਤੇ ਮਾਣ ਢੋਲ ਗਿਆ, ਤੇਰੇ ਪਿੱਛੇ ਲਾ ਕੇ ਦੋਸਤ ਨਾਲ ਵਿਗਾੜਨਾ, ਮੇਰੇ ਨੀ ਗੱਲ ਹੁੰਦੀ ਹੈ, ਲੌਕਿਕ ਦੋਸਤ ਤੇ ਮੇਰੀ ਕਲਮੇ ਤਾਂ ਅਸੀਂ ਨਾਲ ਨਾਲ ਹੈ, ਤੇਰੀ ਜਿੰਨੀ ਤੈਨੂੰ ਮੈਂ ਐਕਸੈਪਟ ਕਰ ਲਿਆ ਹੋਣਾ, ਜੇ ਤੂੰ ਸਦਵੀ ਸੰਗਤ ਨੂੰ ਰੋਕੇਂਗੀ ਮੇਰੇ ਘਰੋਂ ਆਉਣਾ, ਕਰ ਦੂੰ ਤੈਨੂੰ ਮੈਂ, ਮੈਂ ਤੁਹਾਨੂੰ ਦੱਸਾਂ ਗੱਲ, ਮੈਂ ਡਰ ਗਈ। ਫਿਰ ਪਤੀ ਨੇ ਪੋਇਟਰੀ ਦੀ ਕਿਤਾਬ ਲਿਖਤੀ, ਉਹਦੇ ਲਿਖਤਾ ਨਾਂ ਸਾਵਨ ਕੁਮਾਰ ਪਿਆਸਾ, ਤੇਰਾ ਸਰਨੇਮ ਕੋਈ ਹੋਰ ਆ, ਤੁਸੀਂ ਪਿਆਸਾ ਕਿਉਂ ਲਿਖਦੇ ਹੋ, ਉਹ ਇਹ ਸ਼ਬਦ ਹੁੰਦੇ ਨੇ, ਆਹੀ ਤਾਂ ਤੇਰੇ ਨਾਲ ਬਣਦੀ ਨੀ ਮੇਰੀ, ਤੈਨੂੰ ਕੀ ਪਤਾ ਇਹ ਸ਼ਬਦਾਂ ਦਾ ਕੀ ਨਾਵਾਂ, ਇਹ ਸ਼ਬਦ ਖਾਸ ਸ਼ਬਦ ਹੁੰਦੇ ਨੇ, ਸਾਡੇ ਤਖੱਲਸ ਹੁੰਦੇ ਨੇ, ਪਿਆਸਾ ਮੀਨਸ ਹਰ ਵਕਤ ਪਿਆਸਾ, ਹਰ ਵਕਤ ਮੇਰਾ ਬੰਦਾ ਹਾਲ ਹੈ, ਮੇਰੀ ਆਂਦਰਾਂ ਤੜਫ ਰਹੀਆਂ ਨੇ, ਮੇਰੀ ਆਂਦਰਾਂ ਸੜ ਰਹੀਆਂ ਨੇ, ਕਦ ਕੋਈ ਜਲ ਆ ਕੇ ਇਹਨਾਂ ਆਂਦਰਾਂ ਤੇ ਪਾਵੇ ਤਾਂ ਸਰ ਦੀ ਆਵਾਜ਼ ਆ ਕੇ ਆਂਦਰਾਂ ਠੀਕ ਹੁੰਦਾ, ਜਿਹੜੀ ਮੈਨੂੰ ਲੱਗਣਾ ਵੀ ਇਹ ਕੀ ਕਹਿੰਦਾ ਔਰਤਾਂ ਨੂੰ। ਫਿਰ ਮੈਂ ਸੋਚਿਆ ਇਹ ਲੋਕ ਜਿਹੜੇ ਸਾਡੀ ਸੁਸਾਇਟੀ 'ਚ ਰੈਵੋਲਿਊਸ਼ਨ ਲਾਉਣ ਲਈ ਕਿਤਾਬਾਂ ਲਿਖਦੇ ਨੇ, ਮੁੰਡਿਆਂ ਤੇ ਕੁੜੀਆਂ ਦਾ ਬਰਾਬਰ ਫਰਕ ਕੋਈ ਨਹੀਂ, ਔਰਤ ਤੇ ਮਰਦ ਵਿਚਕਾਰ ਦੇ ਫਰਕ ਨੂੰ ਮਿਟਾਉਣ ਦੇ ਨਾਅਰੇ, ਇਹ ਲੋਕ ਉਸੇ ਔਰਤ ਨੂੰ ਫਿਰ ਆਪਣੀ ਵਰਤੋਂ ਵਾਲੀ ਚੀਜ਼ ਸਮਝਦੇ ਨੇ। ਪ੍ਰੋਗਰੈਸ ਬੁੱਧੀਜੀਵੀ ਸਕਾਲਰ ਤੇ ਸੋ ਕਾਲ ਰਾਈਟਰਸ ਕਿਸੇ ਦੇ ਘਰ 'ਚ ਬੈਠੇ ਏਡੇ ਮਾੜੇ ਹੋ ਸਕਦੇ ਆ ਕਿ ਉਸਦੀ ਘਰ ਦੀ ਹੋਸਟ ਦੇ ਘਰ ਵਾਲੀ ਦੇ ਆ ਕੇ ਹੱਥ ਰੱਖਣ। ਜਦ ਮੈਂ ਇੱਕ ਵਾਰ ਮੇਰੇ ਸਬਰ ਦਾ ਬੰਨ ਟੁੱਟ ਗਿਆ, ਮੈਂ ਖਾਣਾ ਸਾਰੇ ਨੂੰ ਦੇਣ ਗਈ ਤਾਂ ਖਾਣ ਤਾਂ ਸਭ ਦਾ ਧਿਆਨ ਮੇਰੇ ਵੱਲ ਕਰਦੇ, ਸਾਬਣ ਮਨ ਭਾਵੇ ਨਾ, ਤੇਰੀ ਬੈਫ ਬਹੁਤ ਚੰਗੀ ਹੈ, ਸ਼ਕਲ ਸੂਰਤ ਨੇ ਜਾ ਹੁਣ ਦੇਖ ਕਿੰਨੀ ਵਧੀਆ ਤੀਵੀਆਂ ਕਿਵੇਂ ਸੇਵਾ ਕਰਦੇ, ਦੇਰ ਰਾਤ ਮੱਥੇ ਵੱਟਣੀ ਪਈ, ਤੂੰ ਐਵੇਂ ਭਾਂਦਾ ਰਹਿਣਾ, ਮੇਰੇ ਘਰ ਆ ਕੇ ਦੇਖੀ, ਭੂੰਡਾਂ ਦੇ ਖੱਖਰ ਨੂੰ ਜੇ ਕਿਤੇ ਹੱਥ ਵੀ ਚਾਹ ਬਣਾਉਣ ਨੂੰ ਧਰ ਦਵਾਂ, ਕਹਿ ਦਵਾਂ ਅੰਦਰੋਂ ਬਗਵਾ ਪਤੀਲਾ ਆਉਂਦਾ, ਆਉਂਦਾ ਵੀ ਐਨ ਰਮਜ਼ ਦੇ ਨਾਲ ਆ, ਲੈ ਦੇ ਨਾਲ, ਸਾਰੇ ਹੱਥ ਪਏ, ਮੈਂ ਕਦ ਭੰਡਦਾ, ਮੇਰੀ ਵਾਈਫ ਲੱਖਾਂ ਚੋਂ ਇੱਕ ਆ, ਬਹੁਤ ਹਸੀਨ ਆ, ਤੁਰਦੀ ਤਾਂ ਦੇਖ ਮਾਕ ਨਾਲ ਕਿਵੇਂ ਆ, ਕਦੇ ਦੇਖੀ ਐ ਤੀਵੀਂ ਹਿੱਲ ਕੇ ਤੁਰਦੀ, ਸ਼ਰਾਬੀ ਹੋਇਆ ਮੇਰਾ ਪਤੀ ਹੱਸਿਆ। ਉਸ ਤੋਂ ਬਾਅਦ ਮੇਰਾ ਜਿਹੜਾ ਵਜੂਦ ਖਤਮ ਹੋ ਗਿਆ, ਮੈਂ ਉੱਚੀ ਦੇ ਕੇ ਜਦ ਉਹਨੂੰ ਕਿਹਾ ਸ਼ਟ ਆ, ਥੱਪੜ ਮਾਰ ਕੇ ਤੇਰਾ ਮੂੰਹ ਰੰਗ ਦੂ, ਬੋਤਲ ਮਾਰ ਕੇ ਸਿਰ ਭੰਨ ਦੂ, ਜੇ ਬਕਵਾਸ ਕੀਤੀ ਆ, ਮੈਂ ਮੇਜ਼ ਤੇ ਪਈ ਬਿਸਕੀ ਦੀ ਬੋਤਲ ਚੱਕ,
ਮੇਰੇ ਪਤੀ ਤੇ ਮੇਰੇ ਦੋਸਤ ਉਹਦੇ ਦੋਸਤ ਮੇਰਾ ਆਹ ਰੂਪ ਦੇਖ ਕੇ ਕਮਲੇ ਹੋ ਗਏ। ਕੀ ਹੋਇਆ ਡਾਰਲਿੰਗ? ਮੇਰਾ ਪਤੀ ਕਹਿੰਦਾ ਕੁਛ ਨੀ ਹੋਇਆ, ਇਨਫ ਇਜ਼ ਇਨਫ, ਹੁਣ ਬਰਦਾਸ਼ਤ ਨੀ ਹੋਣੀ, ਥੱਕ ਗਈ ਤੇਰੀ ਗੰਦੀ ਬਕਵਾਸ ਸੁਣ ਕੇ, ਤੇਰੇ ਦੋਸਤਾਂ ਦੀ ਸੇਵਾ ਝੂਠੇ ਜੂਠੇ ਭਾਂਡੇ ਮਾਰ ਕੇ, ਸ਼ਰਮ ਨੀ ਆਉਂਦੀ ਤੈਨੂੰ ਔਰਤਾਂ ਬਾਰੇ ਬਕਵਾਸ ਕਰਦੇ ਨੂੰ? ਮਾਵਾਂ ਭੈਣਾਂ ਤੁਹਾਡੇ ਘਰ ਚ ਨੀ ਜੋ ਦੂਜੇ ਦੀਆਂ ਅਖਵਾਤ ਔਰਤਾਂ ਬਾਰੇ ਗੰਦੇ ਸ਼ਬਦ, ਨਿਕਲੋ ਮੇਰੇ ਘਰੋਂ ਸਾਰੇ ਕੰਜਰ ਜਿੰਨੇ ਜੁੱਤੀਆਂ ਪਾਉਂਦੇ ਤੇ ਉੱਡਦੇ ਹੀ ਲੱਗੇ ਇੱਕ ਦੂਜੇ ਤੋਂ ਬਾਅਦ, ਇੱਕ ਅੰਦਰੋਂ ਮੁੜ ਕੇ ਬਾਹਰੋਂ ਆਇਆ, ਤੂੰ ਮੁੜਿਆ ਆਇਆ, ਮੇਰਾ ਪੈਨ ਇੱਥੇ ਰਹਿ ਗਿਆ, ਮੈਂ ਪੈਨ ਲੈਣ ਆਇਆ, ਦਵਾਂ ਪੈਨ, ਜਾਂ ਮੈਂ ਜੁੱਤੀ ਨੂੰ ਹੱਥ ਮਾਰਿਆ ਪੈਨ ਛੱਡ ਕੇ ਉਹ ਭੱਜਿਆ। ਲਿਟਰੇਰੀ ਮੀਟਿੰਗਾਂ ਕੱਲ੍ਹ ਤੋਂ ਮੇਰੇ ਘਰ, ਕੋਈ ਖਬਰਦਾਰ ਜੇ ਇੱਥੇ ਪੜਿਆ ਜਾ ਕੇ ਕਰੋ ਬਾਹਰ ਰੰਜ, ਗੈਟ ਲੋਸਟ ਫਰੋਮ ਮਾਈ ਹਾਊਸ। ਮੈਂ ਸ਼ੇਰ ਨੀ ਗੁੱਗਰ ਜੀ, ਮੇਰੇ ਪਤੀ ਦੇ ਦੋਸਤਾਂ ਸ਼ਰਾਬ ਉਤਰ ਗਈ, ਇੰਨਾ ਕੁਛ ਬੋਲਿਆ, ਦੂਜੇ ਦਿਨ ਦੁਪਹਿਰੇ ਨਸ਼ੇ ਚੋਂ ਸੁੱਤਾ ਉੱਠਿਆ ਗੁੱਸੇ ਨਾਲ ਲਾਲ ਪੀਲਾ, ਅੱਛਾ ਬੰਦਿਆਂ ਨੇ ਮੇਰੇ ਸਾਹਮਣੇ ਬੇਇੱਜ਼ਤੀ ਕੀਤੀ, ਨਿਕਲ ਮੇਰੇ ਘਰੋਂ ਹੁਣ। ਐਕਸਕਿਊਜ਼ ਮੀ, ਘਰ ਕੀ ਦਾ ਤੈਨੂੰ ਪਤਾ? ਮੇਰੇ ਡੈਡ ਨੇ ਲੈ ਕੇ ਦਿੱਤਾ ਮਾਰਗੇਜ, ਮੈਂ ਭਰਦੀ ਹਾਂ, ਤੂੰ ਇੱਥੇ ਰਹਿ ਰਿਹਾ ਸੌ ਰਿਹਾ, ਤੇਰਾ ਇਹ ਘਰ ਨਹੀਂ, ਘਰ ਮੇਰਾ, ਮੈਂ ਇਸ ਮੇਰੇ ਫਾਦਰ ਨੂੰ ਲੈ ਕੇ ਦਿੱਤਾ, ਮੈਂ ਇਹਦੀ ਮੌਕੇ ਦਿੰਦੀ ਹਾਂ, ਤੂੰ ਇੱਥੇ ਰਹਿਣਾ, ਜੇ ਕਦੇ ਦੁਬਾਰਾ ਮੇਰੇ ਤੇ ਹੱਥ ਜਾਂ ਮੈਨੂੰ ਗਲਤ ਬੋਲਿਆ ਤੇ ਪੁਲਿਸ ਸਿੱਧੀ ਆਊ। ਅੱਛਾ ਘਰ ਤੇਰਾ ਹੈ? ਸਾਦਾ ਤੇਰੇ ਪਿਓ ਕੰਜਰ ਨੂੰ ਜਿਹਨੇ ਝੂਠ ਬੋਲ ਕੇ ਕਿਹਾ ਮੇਰਾ ਵੀ ਘਰ ਹੈ। ਕੰਜਰ ਹੋਵੇਗਾ ਤੂੰ ਤੇ ਤੇਰਾ ਪਿਓ, ਤੇਰਾ ਖਾਨਦਾਨ, ਵਿਆਹ ਪਿਓ ਇੱਕ ਸ਼ਰੀਫ ਆਦਮੀ ਹੈ ਜਿਹਨੇ ਸ਼ਰੀਫ ਮੁੰਡਾ ਸਮਝ ਕੇ ਤੈਨੂੰ ਆਪਣਾ ਜਵਾਈ ਬਣਾਇਆ, ਤੇ ਤੂੰ ਹਰਾਮਜ਼ਾਦੀਆਂ ਕਰਦਾ, ਕੰਜਰਾਂ ਨੂੰ ਲਿਆ ਕੇ ਨਿੱਤ ਬਿਠਾਉਂਦਾ, ਦਾਰੂ ਪੀ ਕੇ ਇਹ ਬੁਲਬਲੀਆਂ ਕੱਢ ਕੇ ਜਾਂਦੇ ਨੇ ਇੱਥੇ, ਤੇ ਮੇਰੇ ਸਰੀਰ ਬਾਰੇ ਇਹਨਾਂ ਨੂੰ ਦੱਸਦਾ ਵੀ ਮੈਂ ਕਿਵੇਂ ਤੁਰਦੀ ਹਾਂ? ਉੱਥੇ ਆ ਤੈਨੂੰ ਸ਼ਰਮ ਹੈ? ਖਬਰਦਾਰ ਜੇ ਮੇਰੇ ਮੁੜ ਕੇ ਡੈਡ ਬਾਰੇ ਗੱਲ ਕੀਤੀ ਮੈਂ ਵੀ ਵਿਗੜ। ਅੱਛਾ ਬਰਾਬਰ ਬੋਲੇ, ਤੈਨੂੰ ਮੈਂ ਜੰਨ ਮਾਰ ਦਿੰਦਾ ਗੁੱਸੇ ਜਾ ਕੇ ਮੇਰੇ ਕੋਲ। ਕਹਿੰਦੀ ਮੈਂ ਉਹਦੇ ਬਾਅਦ ਦੁਬਾਰਾ ਕਿਹਾ ਵੀ ਜੇ ਇਫ ਯੂ ਐਵਰ ਟੱਚ ਮੀ ਆਈ ਐਮ ਗੋਇੰਗ ਟੂ ਕਾਲ ਪੁਲਿਸ। ਆ ਤੇਰੀ ਰਾਤ ਇੱਕ ਪੁਲਿਸ ਸਟੇਸ਼ਨ ਚ ਰਿਹਾ ਨਾ, ਤੇਰੀ ਪੋਟਰੀ ਸ਼ੋਟਰੀ ਸਭ ਨਿਕਲ ਜਾਣੀ ਹੈ। ਮੈਂ ਸੈਲਫ ਕੌਨਫੀਡੈਂਸ, ਉਹਦਾ ਮੂੰਹ ਉੱਡ ਗਿਆ, ਗੁੱਸਾ ਹਵਾ ਹੋ ਗਿਆ, ਸਿਰ ਹਿਲਾ ਕੇ ਸਿਟਿੰਗ ਰੂਮ ਚਲ ਗਿਆ, ਮੁੜ ਸ਼ਰਾਬ ਪੀਣ ਲੱਗ। ਤੇ ਮੈਨੂੰ ਯਕੀਨ ਆਇਆ ਵੀ ਇੰਨੀ ਹਿੰਮਤ ਮੇਰੇ ਚ ਪਹਿਲਾਂ ਕਿਉਂ ਨਾ ਆਈ, ਇੰਨੇ ਸਾਲ ਮੈਂ ਇਹਦਾ ਕਿਵੇਂ ਇਹ ਮੈਨੂੰ ਸਲੇਵ ਵਾਂਗੂ ਟ੍ਰੀਟ ਕਰਦਾ ਰਿਹਾ। ਤੇ ਮੇਰੇ ਮਨ ਦੇ ਵਿੱਚ ਬਹੁਤ ਘਰਨਾ ਹੁੰਦੀ, ਸ਼ਰਾਬ ਪੀ ਕੇ ਜ਼ਬਰਦਸਤੀ ਕਰਦਾ, ਨਾ ਕਰਦਾ ਕਰਦੀ ਮੇਰੇ ਥੱਪੜਾਂ ਨਾਲ ਮੇਰਾ ਮੂੰਹ ਭੰਨਦਾ। ਬੜੀ ਬੇਟੀ ਉਦੋਂ ਛੋਟੀ ਹੁੰਦੀ, ਦਰਿੰਦਾ ਮੇਰੇ ਉਹਦੇ ਸਾਹਮਣੇ ਮੇਰਾ ਰੇਪ ਕਰਦਾ ਰਿਹਾ। ਮੇਰੀ ਬੇਟੀ ਦੀਆਂ ਸਭ ਛੋਟੀਆਂ ਛੋਟੀਆਂ ਨਿੱਕੀਆਂ ਅੱਖਾਂ ਨਾਲ ਦੇਖਦੇ ਹੋਏ ਮੇਰੀ ਇਹ ਕੁੱਟ ਮਾਰ ਰੋਜ਼ ਧਮਕੇ ਦਿੰਦਾ, ਮੈਨੂੰ ਤੇ ਮੇਰੀ ਬੇਟੀ ਨੂੰ ਛੱਡ ਕੇ ਇੰਡੀਆ ਨੂੰ ਚਲੇ ਜਾਣਾ। ਬਹੁਤ ਵਾਰ ਮੇਰੀ ਧੀ ਮੇਰੇ ਗਲ ਲੱਗ ਕੇ ਰੋਂਦੀ, ਪਰ ਜਦ ਮੈਂ ਮਾਂ ਨੂੰ ਦੱਸਣਾ ਧੀਏ ਤੀਵੀ ਨੂੰ ਬਹੁਤ ਬਰਦਾਸ਼ਤ ਕਰਨਾ ਪੈਂਦਾ ਪੁੱਤ, ਤੀਵੀ ਦਾ ਤਾਂ ਜਨਮ ਹੀ ਤਿਆਗ ਤੇ ਤਪੱਸਿਆ ਲਈ ਹੁੰਦਾ, ਤੂੰ ਦੇਖ ਸੀਤਾ ਨੇ ਰਾਮ ਲਈ ਕੀ ਤਿਆਗ ਕੀਤਾ। ਰਾਮ ਆ ਤੇਰਾ ਧੀਏ, ਇਹ ਤੇਰਾ ਪਤੀ ਪਰਮੇਸ਼ਰ, ਤੈਨੂੰ ਇਹਦੇ ਮੂਹਰੇ ਸਿਰ ਝੁਕਾਉਣਾ ਚਾਹੀਦਾ ਮਾਂ ਆਪਣੇ ਫਰਜ਼। ਇਹਦੇ ਰਾਮ ਨਾਲੋਂ ਤਾਂ ਇਹਦੇ ਨਾਲ ਕੋਈ ਰਾਵਣ 10 ਮਿਲ ਜਾਣ, ਮੈਨੂੰ ਘੱਟੋ ਘੱਟ ਸੁਖੀ ਰਹਾਂ। ਮੈਂ ਫੋਨ ਇਹ ਕਹਿ ਕੇ ਕੱਟਿਆ। ਮੈਂ ਸਮਝ ਗਈ ਕਿ ਮੇਰੀ ਆਪਣੀ ਉਹ ਪ੍ਰੋਬਲਮ ਆ, ਇਹਦੇ ਚ ਕਿਸੇ ਨੇ ਨੀ ਸਾਥ ਦੇਣਾ। ਕਦੇ ਕਦੇ ਫਿਰ ਇਹਦੇ ਦਿਮਾਗੀ ਇਹਦਾ ਤਵਾਜ਼ਨ ਖਰਾਬ ਹੋਇਆ, ਕਦੇ ਕਦੇ ਖੁਸ਼ ਹੁੰਦਾ ਜਿਵੇਂ ਕੋਈ ਖਾਸ ਖਜ਼ਾਨਾ ਹੱਥ ਦਿੰਦਾ, ਕਿਵੇਂ ਉਦਾਸ ਹੁੰਦਾ ਵੀ ਦੁਨੀਆਂ ਨੂੰ। ਤੇ ਉਹਦੇ ਬਾਅਦ ਹੁਣ ਮੈਂ ਯੂਜ਼ ਟੂ ਹੋ ਗਈ, ਸਿਰਫ ਮੇਰੇ ਨਾਲ ਨਹੀਂ ਆਪਣੀ ਬੱਚੀਆਂ ਨਾਲ ਵੀ ਸਿੱਧੇ ਮੂੰਹ ਨਾਲ ਗੱਲ ਕਰਦਾ। ਮੈਨੂੰ ਦੁੱਖ ਹੁੰਦਾ ਇਹਦੇ ਬੇਟਾ ਕਿਉਂ ਨੀ, ਇਹਨੂੰ ਇਹ ਬਹੁਤ ਦੁੱਖ ਸੀ ਮੇਰੇ ਬੇਟਾ ਨਹੀਂ ਹੋਇਆ। ਲੋਕਾਂ ਨੂੰ ਦਿਖਾਉਣ ਲਈ ਕੁੜੀਆਂ ਤੇ ਵੱਡੀਆਂ ਵੱਡੀਆਂ ਕਿਤਾਬਾਂ ਕਵਿਤਾਵਾਂ ਲਿਖਣੀਆਂ, ਪਰ ਘਰ ਚ ਰੌਲਾ ਪੈਣਾ। ਤੂੰ ਵੀ ਆਪਣੀ ਮਾਂ ਵਾਂਗ ਧੀਆਂ ਜੰਮੇਗੀ, ਤੇਰੇ ਭਾਗਾਂ ਚ ਪੁੱਤ ਨੀ ਲਿਖਿਆ। ਇੱਕ ਵਾਰੇ ਨੇ ਮੈਨੂੰ ਮਿਹਣਾ ਮਾਰਿਆ, ਮੇਰੀ ਮਾਂ ਦੇ ਅਸੀਂ ਕੁੜੀਆਂ ਸੀ। ਮੈਨੂੰ ਕਦੇ ਕਦੇ ਲੱਗਦਾ ਵੀ ਇਹ ਕਹਾਣੀ ਕੀ ਹੈ, ਕਿੱਥੇ ਮੈਂ ਕੀ ਨੀ ਕੀਤਾ ਇਸ ਬੰਦੇ ਲਈ, ਕੀ ਕੁਛ ਇਹਦੇ ਲਈ ਇੰਗਲੈਂਡ ਚ ਵੀ ਕੀਤਾ, ਇਹ ਕਰੂ ਕੀ ਹੋਊ ਕੀ। ਚਾਹੇ ਮੈਂ ਦੁਖੀ ਸੀ, ਹੁਣ ਮੈਨੂੰ ਹੱਥ ਨਹੀਂ ਸੀ ਲਾਉਂਦਾ ਉਹ ਪਾਰਟੀਆਂ ਬਸ, ਪਰ ਫਿਰ ਵੀ ਮੇਰੀ ਆਪਣੀ ਜ਼ਿੰਦਗੀ ਕੁਛ ਨਹੀਂ। ਤੇ ਉਹਦੇ ਬਾਅਦ ਇੱਕ ਦਿਨ ਸ਼ਰਾਬ ਚ ਡੁੱਬ ਕੇ ਇਹ ਕੰਮ ਧੰਦਾ ਕੋਈ ਨਾ ਕਰਦਾ, ਝੂਠ ਬੋਲ ਕੇ ਕਿ ਪੌੜੀਆਂ ਤੋਂ ਡਿੱਗਿਆ, ਖੁਦ ਨੂੰ ਡਿਸੇਬਲ ਸ਼ੋ ਕਰਦਾ, ਡਾਕਟਰ ਤੋਂ ਚਿੱਠੀਆਂ ਲਗਾ ਕੇ ਬੈਨੀਫਿਟ ਲੈਣ ਲੱਗਾ, ਇਹਦੇ ਚ ਕਾਹੇ ਕੰਮ ਚ ਇਹ ਮੁਲਕ ਚ ਕੰਮ ਕਰਨ ਦੀ ਭਲਾ ਲੋੜ ਹੈ। ਇੱਕ ਦਿਨ ਕਿਸੇ ਨੂੰ ਫੋਨ ਤੇ ਲੱਗ, ਅੱਧਾ ਮੁਲਕ ਵਿਹਲਾ ਬਹਿ ਕੇ ਖਾਂਦਾ, ਜਦ ਸਰਕਾਰ ਪੈਸੇ ਦਿੰਦੀ ਆ ਫਿਰ ਜ਼ਰੂਰ ਧੱਕੇ ਖਾਣੇ ਨੇ, ਜਿੰਨੇ ਪੈਸੇ ਕੰਮ ਕਰਕੇ ਟੈਕਸ ਕਟਾ ਕੇ ਮਿਲਦੇ ਦੁੱਗਣੇ ਬੈਨੀਫਿਟ ਰਹੇ ਮਿਲਦੇ ਨੇ। ਕਿਸੇ ਦਾ ਦਿਮਾਗ ਖਰਾਬ ਹੈ, ਸੁੱਖ ਆਰਾਮ ਨਾਲੇ ਅਸੀਂ ਤਾਂ ਖਾਸ ਬੰਦੇ ਹਾਂ, ਸੋਸਾਇਟੀ ਸਾਡੇ ਰਾਹੀਂ ਚੱਲਦੀ ਹੈ, ਸਾਡੀਆਂ ਗਜ਼ਲਾਂ, ਸਾਡੀਆਂ ਕਵਿਤਾਵਾਂ, ਸਾਡਾ ਇਹ ਲਿਖਤ ਹੈ ਜਿਹੜੀ ਇਹ ਛਪਦੀ ਹੈ, ਸਾਵਣ ਕੁਮਾਰ ਪਿਆਸੇ ਨੂੰ ਲੋਕ ਪੜ੍ਹਦੇ ਨੇ, ਜ਼ਿੰਦਗੀ ਚੱਲ ਰਹੀ ਹੈ, ਆਪਣੇ ਆਪ ਹੀ ਬੋਲੀ ਜਾਏ।
ਖੁਦ ਖਰਚ ਕਰਦਾ ਤੇ ਇੱਕ ਪੈਂਦੀ ਨਾ ਦਿੰਦਾ, ਸਾਰਾ ਦਿਨ ਫੇਸਬੁੱਕ ਤੇ ਚੈਟ, ਸਮਾਂ ਜਿਵੇਂ ਹੁੰਦਾ ਫਜ਼ੂਲ ਗੱਲਾਂ, ਰਾਤ ਦਿਨ ਇੰਟਰਨੈਟ ਤੇ ਸਾਰੀ ਰਾਤ ਬੈਠਾ ਰਹਿੰਦਾ, ਪਤਾ ਹੀ ਨਾ ਤੇ ਕਦੇ ਕੁਛ ਕਰਦਾ ਕਦੇ ਕੁਛ, ਕਦੇ ਵਾਸ਼ਰੂਮ ਚ ਫੋਟੋਆਂ, ਕਦੇ ਬਾਹਰ ਫੋਟੋਆਂ ਮੈਂ ਦੇਖਦੀ ਸੀ, ਇਹਦਾ ਕੀ ਕਰੋ। ਤਾਂ ਜਦ ਮੈਂ ਇਸ ਨੂੰ ਵੇਖਿਆ ਕਿ ਇਹਦਾ ਕੋਈ ਹੀਲਾ ਨਹੀਂ, ਮੈਂ ਕਈ ਵਾਰ ਹੱਸਦੀ ਆਪਣੇ ਬਾਰੇ ਸੋਚਦੀ ਕਿ ਇਹ ਕਰੂਗਾ ਕੀ, ਇਹ ਗਾਂਹ ਦੀ ਜ਼ਿੰਦਗੀ ਕੀ ਸੀ। ਪਰ ਦਿਮਾਗ ਇਹਦਾ ਜਿਹੜਾ ਖਰਾਬ ਹੋ ਚੁੱਕਿਆ ਸੀ, ਸਾਈਕੈਟ੍ਰਿਸਟ ਤੇ ਜਾਣ ਲੱਗ ਗਿਆ, ਰਾਤਾਂ ਨੂੰ ਨੀਂਦਾਂ ਨਾ ਆਉਂਦੇ, ਸ਼ਰਾਬ ਸਿਗਰਟਾਂ ਦਾ ਤੇ ਬਹੁਤ ਕੁਝ ਹੁੰਦਾ। ਫਿਰ ਇਹਨੇ ਇੱਕ ਇੰਟਰਨੈਟ ਤੇ ਫਰੈਂਡ ਆਪਣੀ ਬਣਾ ਲਈ, ਉਹਦੇ ਨਾਲ ਇਹ ਲੱਗਿਆ ਰਹਿੰਦਾ, ਉਹਦੇ ਨਾਲ ਗੱਲਾਂ ਕਰਦਾ ਆਪਸ ਵਿੱਚ, ਹੋਰ ਦੋਸਤ ਬਣਾਉਂਦਾ। ਸਾਈਕੈਟ੍ਰਿਸਟ ਨੇ ਦੱਸਦਾ ਇਹਨੂੰ ਡਿਪਰੈਸ਼ਨ ਹੋ ਗਈ। ਦੋਨੇ ਧੀਆਂ ਇਹਨਾਂ ਦੀ ਰਾਸਲੀਲਾ ਦੇਖ ਕੇ ਡਿਸਟਰਬ ਹੁੰਦੇ, ਜਦ ਲੱਗੀਆਂ ਰਹਿੰਦੇ ਆਪਸ ਵਿੱਚ। ਦਿਲ ਤਾਂ ਕਰਦਾ ਸੀ ਕਿ ਇਹਨੂੰ ਘਰੋਂ ਕੱਢਾਂ, ਫਿਰ ਸੋਚਿਆ ਕਿ ਇਹਦਾ ਇਲਾਜ ਆ, ਇਹਦੀ ਥਰੈਪੀ ਹੋ ਰਹੀ ਹੈ, ਡਾਕਟਰ ਕਹਿੰਦਾ ਸੀ ਇਹਨੂੰ ਕੋਈ ਨਾ ਕੋਈ ਕੁਛ ਵੀ ਇਹਨੂੰ ਧੱਕਾ ਨਾ ਹੋ। ਮੈਨੂੰ ਬਿਨਾਂ ਦੱਸੇ ਹੀ ਉਸ ਔਰਤ ਨਾਲ ਇੰਡੀਆ ਜਾਣ ਦਾ ਪ੍ਰੋਗਰਾਮ ਬਣਾ ਲਿਆ। 2 ਮਹੀਨੇ ਬਾਅਦ ਇਹ ਉੱਥੋਂ PhD ਕਰਕੇ ਮੁੜਿਆ, ਆ ਕੇ ਡਾਕਟਰ ਸਾਵਣ ਕੁਮਾਰ ਪਿਆਸਾ ਲਿਖਣ ਲੱਗ ਗਿਆ, ਕਾਹਦਾ ਡਾਕਟਰ ਬਣ ਗਿਆ। ਆਪਣੀ ਦਵਾਈ ਲੈਣ ਦੀ ਇਹਨੂੰ ਜਾਣ ਲਈ ਮੈਂ ਵੀ ਦਿੰਦੀ 3 ਵਾਰ, ਤੂੰ ਪੜਿਆ ਤਾਂ ਇੱਕ ਦਿਨ ਵੀ ਨੀ, ਹੁਣ ਮੈਂ ਵੀ ਤੂੰ ਕਹਿਣ ਲੱਗੀ PhD ਕਰ ਕਰ ਇੰਡੀਆ ਚ PhD ਆ ਛੋਲਿਆਂ ਦੇ, ਵੱਢ ਮਿਲਦੀ ਆ ਛੋਲਿਆਂ ਦੇ, ਜਿੰਨੀਆਂ ਮਰਜ਼ੀ ਅੱਖਰ ਪੜ੍ਹਨ ਦੀ ਲੋੜ ਨੀ, ਪੈਸੇ ਦੇ ਦੇ। PhD ਦਾ ਥੀਸਿਸ ਉੱਥੇ ਵਾਲੇ ਕਰਦੇ ਨੇ, ਇੱਕ ਦਿਨ ਵੇਟ ਨੀ ਕਰਨੀ ਪੈਂਦੀ, ਤੂੰ ਦੱਸ ਤੈਨੂੰ ਕਿੰਨੀਆਂ ਲੈ ਕੇ ਦੇਵਾਂ, ਨਾਲੇ ਪੰਜਾਬੋਂ ਹੀ ਬਾਹਰ ਜਾਣ ਦੀ ਲੋੜ ਨੀ। ਉੱਥੇ ਜਿਹੜੇ ਯੂਨੀਵਰਸਿਟੀਆਂ ਨੇ ਉਹ ਯੂਨੀਵਰਸਿਟੀਆਂ ਦੇ ਵਿੱਚ PhD ਹੁੰਦੀਆਂ ਸਿੱਧੀਆਂ, ਕਮਲੀ ਹੋ ਗਈ ਤੂੰ। ਆ ਜਿੰਨੇ ਅਸੀਂ ਡਾਕਟਰ ਆ ਸਭ ਐਂ ਕਰਾਉਣੇ ਆ। ਮੈਂ ਹੱਸਾ ਵੀ ਜਿਹੋ ਜਿਹਾ ਤੂੰ ਨਕਲੀ, ਉਹੋ ਜਿਹੀ ਤੇਰੀ ਬੋਗਸ PhD ਮਿਲਣ ਨਾਲ ਕੋਈ ਫਰਕ ਨਾ ਪਿਆ, ਅੰਦਰੋਂ ਬਹੁਤ ਦੁਖੀ। ਇੰਡੀਆ ਤੋਂ ਸ਼ਿਪਮੈਂਟ ਰਾਹੀਂ ਪੋਲਟਰੀ ਦੀਆਂ 500 ਕਿਤਾਬਾਂ ਆ ਗਈਆਂ, ਹੱਥੋ ਹੱਥੀ ਕਹਿੰਦਾ ਵਿਖ ਜਾਣੀਆਂ ਨੇ ਕਿਤਾਬਾਂ, ਕਿਤਾਬਾਂ ਤਾਂ ਸਿਰੇ ਜਾਓ, ਬਾਹਰ ਕੱਠਾਂ ਚ ਕਿਆ ਕਰੇ। ਬੱਚਿਆਂ ਨੂੰ ਪੰਜਾਬੀ ਪੜਾਓ। ਇੱਕ ਵਾਰ ਗੋਰਾ ਪਲੰਬਰ ਆਇਆ, ਗੋਰਾ ਪਲੰਬਰ ਜਦ ਕਰਕੇ ਠੀਕ ਟੋਇਲਟ ਜਾਣ ਲੱਗਿਆ ਤਾਂ ਉਹ ਜੋਬ ਫਿਨਿਸ਼ ਕਰਕੇ ਲੱਗਿਆ, ਉਹਨੂੰ ਆਪਣੀਆਂ ਕਿਤਾਬਾਂ ਫੜਾਉਣ ਲੱਗਿਆ। ਗੋਰਾ ਕਹੋ, ਵਟ ਆਈ ਡੋਂਟ ਅੰਡਰਸਟੈਂਡ ਯੂਅਰ ਲੈਂਗੁਏਜ ਮੈਨ, ਆਈ ਡੋਂਟ ਨੀਡ ਇਟ, ਡੋਂਟ ਵਰੀ ਕੀਪ ਆਜ ਇਟ ਮਾਈ ਗਿਫਟ। ਇੰਨਾ ਕਹਿ ਕੇ ਟੂਲ ਬਾਕਸ ਦੇ ਵਿੱਚ ਕਿਤਾਬਾਂ ਰੱਖ। ਗੋਰਾ ਪਲੰਬਰ ਖਚਰੀ ਜੀ ਮੁਸਕਾਨ ਹਟਿਆ, ਜਾਂਦਾ ਹੋਇਆ ਬਾਹਰ ਗਾਰ ਵਿੱਚ। ਹੁਣ ਇਹਨੂੰ ਹੋਰ ਪੂਛ ਲੱਗ ਗਈ ਡਾਕਟਰ ਹੋਣ ਦੀ। ਫੇਸਬੁੱਕ ਤੇ ਨਸੀਹਤਾਂ, ਵੱਡਾ ਜਿਵੇਂ ਧਰਮ ਗੁਰੂ, ਹਕੀਕਤ ਮੈਨੂੰ ਪਤਾ ਸੀ ਵੀ ਇਹਦੇ ਪੱਲੇ ਕੱਖ ਨੀ ਹੈ। ਇਹ ਜਿਹੜਾ ਲੋਕਾਂ ਨੂੰ ਸਮਝਾਉਂਦਾ ਇਸ ਤਰ੍ਹਾਂ ਜ਼ਿੰਦਗੀ ਕੱਢੋ, ਆਹ ਕੱਢੋ, ਸਿਗਰਟ ਤੇ ਸਿਗਰਟ, ਸ਼ਰਾਬ ਤੇ ਸ਼ਰਾਬ, ਤੇ ਹਰ ਰੋਜ਼ ਸ਼ਰਾਬ ਦੀ ਬੋਤਲ ਇਹਨੇ ਪੀਣੀ, ਸਿਗਰਟ ਬੁੱਝਣ ਨੀ ਦੇਣਾ। ਸਿਗਰਟ ਪੀਂਦੇ ਲੋਕ ਮੂੰਹ ਚੋਂ ਧੂੰਆਂ ਕੱਢਦੇ ਨੇ, ਇਹਦਾ ਨੱਕ ਚੋਂ ਕੱਢਦਾ, ਕਿਡਨੀਆਂ ਖਰਾਬ ਇਹਦੀਆਂ ਹੋ ਗਈਆਂ। ਔਰਤ ਬਾਰੇ ਇਹਦੇ ਬਸ ਹੁਣ ਇਹ ਤਰਸ ਦਾ ਪਾਤਰ ਹੈ। ਦਰਸ ਧਿਆਨ ਨਾਲ ਸੁਣ ਰਹੇ ਸੀ, ਕਾਫੀ ਦੇਰ ਖਮੋਸ਼। ਚਲੋ ਹੁਣ ਜੋ ਹੋਣਾ ਸੀ ਹੋ ਚੁੱਕਿਆ, ਹੁਣ ਤਾਂ ਇਹ ਸ਼ਰਾਬ ਨਾ, ਇਹ ਸ਼ਰਾਬ ਪੀ ਸਕਦਾ, ਸਿਗਰਟਾਂ ਨਾ ਬਾਹਰ ਆਉਣਾ, ਨਾ ਕੋਈ ਇਹਦੇ ਔਰਤ ਪਿੱਛੇ ਲੱਗਣੀ ਆ। ਭੈਣ ਜੀ ਹੁਣ ਤਾਂ ਸਿਰਫ ਤੁਹਾਡਾ ਹੀ ਸਹਾਰਾ, ਪਤਾ ਨੀ ਕਿੰਨੀ ਕੁ ਦੇਰ ਜ਼ਿੰਦਗੀ ਆ। ਬੁੱਢਾ ਹੋ ਗਿਆ, ਘਰ ਜਾਣਾ ਚਾਹੁੰਦਾ, ਲੈ ਜਾਓ ਇਹਨੂੰ ਵਿਚਾਰੇ ਨੂੰ, ਤੁਹਾਡੇ ਤੇ ਕੋਈ ਬੋਝ ਨੀ ਪਊਗਾ। ਨਰਸਾਂ ਆਉਣਗੀਆਂ, ਦੇਖਣਗੀਆਂ, ਕੇਅਰ ਆ ਕੇ ਇਸ ਨੂੰ ਬਾਥ ਵਗੈਰਾ ਦੇ ਦੇਣਗੀਆਂ, ਤੇ ਇਹਨੂੰ ਤੁਸੀਂ ਨੀ ਕੁਛ ਕਰਨਾ, ਪੈਂਦੀ ਖਰਚ ਦੀ ਉਹਨੇ ਸਿਰਫ ਨਿਗਰਾਨੀ ਰੱਖਣੀ ਹੈ, ਇਹਦਾ ਕੇਅਰ ਦਾ ਸਾਰਾ ਖਰਚਾ ਸਰਕਾਰ ਨੇ ਦੇਣਾ, ਇਹਨੂੰ ਲੈ ਜਾਓ। ਨਰਸ ਨੇ ਮੈਨੂੰ ਸੁਣਿਆ, ਨਾ 20 ਸਾਲ ਜੀ ਦੇ ਆਦਮੀ ਵਾਸਤੇ ਜ਼ਿੰਦਗੀ ਗਾਲੀ, ਹੁਣ 20 ਸਾਲ ਹੋਰ ਨੀ ਗਾਲਣੇ ਭਾਈ ਜੀ। ਭੈਣ ਜੀ ਬਹੁਤ ਟੋਰਚਰ ਸਿਆ ਮੈਂ ਇਸਦਾ, ਫਿਜ਼ੀਕਲ ਤੇ ਮੈਂਟਲ, ਹੁਣ ਦੁੱਖ ਬਰਦਾਸ਼ਤ ਕਰਨ ਦੀ ਹਿੰਮਤ ਨੀ। ਮੇਰੀਆਂ ਧੀਆਂ ਨੇ ਦੋਨੇ ਯੂਨੀਵਰਸਿਟੀ ਪੜ੍ਹਦੀਆਂ, ਘਰ ਸਵਰਗ ਬਣਿਆ ਪਿਆ, ਇਹਨੇ ਘਰ ਆ ਕੇ ਉਹੀ ਗੰਦ ਪਾਉਣਾ, ਮੈਂ ਨੀ ਚਾਹੁੰਦੀ ਇਹਦੇ ਕਰਕੇ ਮੇਰੀਆਂ ਧੀਆਂ ਦੀ ਪੜ੍ਹਾਈ ਖਰਾਬ। ਨਰਕ ਜਿਹੜਾ ਮੈਂ ਕੱਟਿਆ ਮੇਰੀਆਂ ਧੀਆਂ ਵੀ ਭੋਗਣ, ਨਾ ਮੈਂ ਹੁਣ ਆਪਣੇ ਮਾਪਿਆਂ ਦੀ, ਨਾ ਮਾਂ ਦੀ, ਨਾ ਪਿਓ ਦੀ ਮੈਂ ਨੀ ਸੁਣਦੀ, ਨਾ ਮੈਨੂੰ ਸਮਾਜ ਦੀ ਕਿਸੇ ਦੀ ਕੇਅਰ ਆ, ਇੱਥੇ ਹੀ ਰਹੂ ਹੁਣ, ਮੈਂ ਨੀ ਲਿਜਾਣਾ। ਬਹੁਤ ਸਮਝਦਾਰ ਨੇ ਧੀਆਂ ਨੂੰ, ਮੈਨੂੰ ਮੇਰੀਆਂ ਨੂੰ ਪਤਾ ਲੱਗ ਗਿਆ ਉਹ ਇਹਦੀ ਸ਼ਕਲ ਵੀ ਨੀ ਵੇਖਣੀ ਚਾਹੁੰਦੀ, ਕਿਉਂਕਿ ਬੜੀ ਦੇ ਸਾਹਮਣੇ ਮੈਨੂੰ ਰੇਪ ਕਰਦਾ ਰਿਹਾ, ਮੈਨੂੰ ਕੁੱਟਦਾ ਰਿਹਾ, ਮੈਨੂੰ ਨੰਗੀ ਕਰਕੇ ਇਹ ਘਰ ਚ ਫੇਰਦਾ ਰਿਹਾ। ਫਿਰ ਉਹਨਾਂ ਨੇ, ਦੋਨਾਂ ਨੇ ਦੇਖਿਆ ਬਾਹਰ ਜਿਹੜੀ ਜਨਾਨੀ ਨਾਲ ਤੁਰਿਆ ਫਿਰਦਾ ਸੀ, ਉਹ ਵੀ ਉਹਨਾਂ ਨੂੰ ਪਤਾ, ਹੁਣ ਨੀ ਇਹਦੇ ਬਸ। ਕਹਿੰਦੇ ਨਾ ਬਾਂਦਰ ਜਿੰਨਾ ਮਰਜ਼ੀ ਬੁੱਢਾ ਹੋ ਜਾਵੇ, ਕਲਾਬਾਜ਼ੀਆਂ ਖਾਣੋ ਨੀ ਹਟਦਾ, ਫਿਰ ਇਹ ਤਾਂ ਵਿਗੜਿਆ ਬਾਂਦਰ ਆ, ਵਿਗੜਿਆ, ਮਸਾਂ ਖਹਿੜਾ ਛੁੱਟਿਆ ਇਹਦੇ ਤੋਂ, ਇਹਨੂੰ ਇੱਥੇ ਰੱਖੋ ਤੁਸੀਂ, ਮੇਰੇ ਤੋਂ ਕੱਲੀ ਤੋਂ ਨੀ ਸਾਂਭੇ ਜਾਣਾ, ਵਿਗੜਿਆ ਬਾਂਦਰ। ਕਾਂਤਾ ਦੇਵੀ ਨੇ ਹੱਥ ਜੋੜੇ, ਨਰਸ ਉਹਦੇ ਹੱਥ ਵਿੱਚ ਆਪਣੇ ਹੱਥ ਚ ਫੜ ਲਏ, ਕੁਝ ਨੀ ਕਿਹਾ, ਕੁਝ ਬੋਲਣ ਲੱਗੀ ਜਾਨੂੰ ਕਾਂਤਾ ਰਾਮ ਦੇਵੀ।
केयर होम नर्सिंग होम चो बाहर चले गई ਤੇ ਦੂਰੋਂ ਸਾਵਣ ਕਰਾਮ ਕੁਮਾਰ ਪਿਆਸਾ ਜੀ ਦੇਖ ਰਿਹਾ ਸੀ ਟੇਢੇ ਮੂੰਹ ਨਾਲ ਮੂੰਹ ਚੋਂ ਲਾਰਾਂ ਵਿਗੜ ਰਹੀਆਂ ਸੀ ਕੋਲ ਦੀ ਨਰਸ ਆਈ ਨਰਸ ਨੂੰ ਕਹਿੰਦਾ ਕੀ ਕਹਿੰਦੀ ਸੀ ਮੇਰੀ ਘਰ ਵਾਲੀ ਕੁਛ ਨੀ ਸੀ ਕਹਿੰਦੀ ਤੁਹਾਡਾ ਹਾਲ ਪੁੱਛ ਕੇ ਗਈ ਆ ਵਿਗੜੀ ਹੋਈ ਤੀਵੀ ਆ ਬੰਦਾ ਰੱਖਿਆ ਹੋਇਆ ਇਹਨੇ ਬਾਹਰ ਇੱਕ ਵਿਗੜਿਆ ਬਾਂਦਰ ਉਹ ਕਹਿੰਦੇ ਜੀ ਸਰੂਪ ਤੁਹਾਨੂੰ ਪਤਾ 375 ਜੀ ਉਹ ਚੋਰੀ ਹੋ ਗਏ ਉਹ ਛੱਡੋ ਜੀ ਕਾਕਾ ਜੀ ਕੋਈ ਗੱਲ ਖਾਸ ਕਰਿਆ ਕਰੋ ਜੀ ਤੁਸੀਂ ਤਾਂ ਜੀ ਐਵੇਂ ਜੀ ਕਰੀ ਜਾਂਦੇ ਹੋ ਬੁੜਾ ਬੰਦਾ ਮੈਂ ਤਾਂ ਘਰੇ ਬੈਠਾ ਜੀ ਬਾਕੀ ਕੀ ਗੱਲ ਹੋਈ ਜਾਂਦੀ ਆ ਤੁਸੀਂ ਜਾਣੋ ਜੀ ਪੱਤਰਕਾਰ ਤੇ ਕੈਪਟਨ ਸਾਹਿਬ ਜਾਣਨ ਜੀ ਇਸ ਤਰ੍ਹਾਂ ਹੁਣ ਸਰਕਾਰੋਂ ਬਾਹਰ ਆ ਕਾਕਾ ਜੀ ਬੈਠੋ ਚਾਹ ਚੂ ਪੀ ਕੇ ਆਓ ਚਾਹੇ ਕੋਈ ਕੁਛ ਕਹੀ ਚੱਲੋ ਕੁਛ ਵੀ ਹੋਵੇ ਪਰ ਇੰਨੀ ਲੰਮੀ ਪਾਰੀ ਖੇਲਣੀ ਤੇ ਬਿਨਾਂ ਕਿਸੇ ਦੁਸ਼ਮਣੀ ਦੇ ਬਿਨਾਂ ਕਿਸੇ ਕਨਫਲਿਕਟ ਦੇ ਮੋਢੇ ਤੇ ਹੱਥ ਰੱਖੇ ਦਾ ਅੱਡ ਮਤਲਬ ਆ ਸਿਰ ਤੇ ਹੱਥ ਰੱਖੇ ਦਾ ਮਤਲਬ ਅੱਡ ਹੈ ਕਾਕਾ ਜੀ ਦਾ ਮਤਲਬ ਅੱਡ ਹੈ ਤੇ ਸਰਦਾਰ ਜੀ ਦਾ ਮਤਲਬ ਅੱਡ ਕਿਸੇ ਐਸ ਐਸ ਪੀ ਨੂੰ ਲੱਗਿਆ ਹੋਵੇ ਬਾਦਲ ਹੋਣੀ ਉਹ ਦੇਖੋ ਜੀ ਉਹ ਕਹਿੰਦੇ ਸਰਪੰਚ ਸਾਹਿਬ ਨੂੰ ਜੀ ਉਹ ਐਸ ਐਸ ਪੀ ਸਾਹਿਬ ਸਰਪੰਚ ਸਾਹਿਬ ਫਲਾਣੇ ਪਿੰਡ ਦੇ ਉਹਨਾਂ ਦਾ ਕੰਮ ਕਰ ਦਿਓ ਨਾ ਜੀ ਕਹਿੰਦਾ ਜਨਾਬ ਉਹ ਤਾਂ ਸਰ ਗਾਲਾਂ ਕੱਢਦਾ ਮੈਨੂੰ ਪਤਾ ਲੱਗਿਆ ਪਿੰਡ ਦੇ ਲੰਬੜ ਨੇ ਦੱਸਿਆ ਮੇਰੇ ਬੰਦੇ ਨੇ ਵੀ ਇੱਕ ਦਿਨ ਰਾਤ ਨੂੰ ਪੀ ਕੇ ਸੱਤ 'ਚ ਗਾਲਾਂ ਕੱਢਦਾ ਉਹ ਕਹਿੰਦਾ ਛੱਡੋ ਜੀ ਐਸ ਐਸ ਪੀ ਸਾਹਿਬ ਸਾਰਾ ਪੰਜਾਬ ਮੈਨੂੰ ਗਾਲਾਂ ਕੱਢਦਾ ਇਹ ਨੀ ਫਿਕਰ ਕਰੀ ਦਿੰਦਾ ਲੋਕਾਂ ਦਾ ਕੰਮ ਕਰਦੇ ਰਹੀਦਾ ਹੁੰਦਾ ਕਰ ਦਿਓ ਜੀ ਉਹਦਾ ਬਸ ਆਪਣਾ ਮੁੰਡਾ ਹੈ ਉਹ ਕਰ ਦਿਓ ਕੰਮ ਤੇ ਇੱਧਰ ਗਿਆ ਸੈ ਆਇਆ ਸੈ ਤੰਬੀ ਉਹ ਨੀ ਲੋਟ ਆਉਂਦੀ ਇੱਕ ਬੀਬੀ ਆਈ ਹੋਈ ਆ ਪਾਕਿਸਤਾਨੋਂ ਉਹਦੀ ਉਹ ਸੇਵਾ 'ਚ ਦਿਨ ਰਾਤ ਹੈਲੀਕਾਪਟਰ ਚਾੜ ਲਓ ਅੱਜ ਲੈ ਚੱਲੋ ਡੋਚੀ ਫਾਰਮ ਤੇ ਉੱਥੇ ਬੱਕਰਾ ਬਣਾਇਆ ਸੈ ਉੱਥੋਂ ਮੁੜਿਆ ਉਹ ਇੱਧਰ ਨੂੰ ਆ ਜਾਓ ਤੇ ਫਿਰ ਨੂਰ ਨੂੰ ਵਧਾਈਆਂ ਦੇ ਦਿਓ ਤੇ ਬੰਦਾ ਸਵਾ ਸੌ ਮਰ ਗਿਆ ਉਹਨਾਂ ਦਾ ਕੋਈ ਫਿਕਰ ਹੁਣ ਪਟਿਆਲੇ ਨੂੰ ਜਹਾਜ਼ ਨਹੀਂ ਜਾਂਦਾ ਹੁਣ ਡੋਚੀ ਫਾਰਮ ਤੇ ਨੂੰ ਜਾਂਦਾ ਜਹਾਜ਼ ਕਿਉਂਕਿ ਪਟਿਆਲੇ ਬੀਬਾ ਜੀ ਹੋਰ ਬੈਠੇ ਨੇ ਉਹ ਝਈਆਂ ਲੈ ਲੈ ਪੈਂਦੀਆਂ ਵੀ ਆਹ ਜਿਹੜੀ ਹੈਲੀਕਾਪਟਰ 'ਚ ਬਿਠਾਈ ਹੈ ਇਹਨੂੰ ਲਾਹ ਪਹਿਲਾਂ ਕੀ ਕਰਨਾ ਕੀ ਉਹ ਸੂਬੇ ਦਾ ਬਣਨਾ ਜਿੱਥੇ ਆਹ ਜੀ ਕੁਛ ਨਿੱਤ ਖੁਰਗੋ ਪੱਟਦੇ ਨੇ ਲੋਕ ਤੇ ਇੱਕ ਘਰ ਦੇ ਵਿੱਚ ਦੇਤੀ ਤਾਕਤ ਪੁਲਿਸ ਵੀ ਉਹੀ ਤੇ ਨਾਲ ਹੀ ਅਫਸਰ ਉਹੀ ਸਾਰਾ ਕੁਛ ਉਹਨਾਂ ਦਾ ਕੀ ਭਾਲਦੇ ਨੇ ਮੈਂ ਕਿਸੇ ਦਾ ਹਮਾਇਤੀ ਜਾਂ ਵਿਰੋਧੀ ਨਹੀਂ ਸੱਚ ਨੂੰ ਕਹਿਣ ਵਾਲਾ ਪੰਜਾਬ ਦੇ ਵਿੱਚ ਜਦ ਕਾਂਗਰਸ ਦੀ ਸਰਕਾਰ ਨਹੀਂ ਹੁੰਦੀ ਲੋਕਾਂ ਤੇ ਤਸ਼ੱਦਦ ਨਹੀਂ ਹੁੰਦਾ ਫੜੋ ਫੜੀ ਡਾਂਗਾ ਨਹੀਂ ਲੋਕਾਂ ਤੇ ਫਿਰਦੀਆਂ ਠੀਕ ਹੈ ਰਾਜਨੀਤਿਕ ਬੰਦਿਆਂ ਨੇ ਰਾਜਨੀਤਿਕ ਹੀ ਰਹਿਣਾ ਫਿਰ ਵੀ ਆਮ ਲੁਕਾਈ ਤੇ ਜ਼ੁਲਮ ਨਹੀਂ ਹੁੰਦਾ ਇਹ ਸੱਚ ਗੱਲ ਫਿਰ ਵੀ ਸੰਗ ਜਿਹੜੀ ਹੁੰਦੀ ਹੈ ਲੈ ਦੱਸਿਓ ਤਾਂ ਪਿਛਲੇ ਤਿੰਨਾਂ ਆਜ਼ਾਦਾ ਬਣਿਆ ਕਿਤੇ ਟਾਕੀ ਵੀ ਲਾਈ ਹੈ ਇੱਕ ਸੜਕ ਤੇ ਫੁੱਟ ਬਾਈ ਫੁੱਟ ਦੀ ਤੇ ਪਹਿਲਾਂ ਜਿਹੜੀਆਂ ਸੜਕਾਂ ਬਣੀਆਂ ਉਹ ਤੁਹਾਡੇ ਸਾਹਮਣੇ ਨੇ ਸਹੀ ਨੂੰ ਜਿਹੜਾ ਸਹੀ ਕਹਿਣਾ ਰਾਜਨੀਤਿਕ ਪੈਂਤੜੇ ਕੋਈ ਵੀ ਹੋਣ ਫਿਰ ਵੀ ਕਾਂਗਰਸ ਨੂੰ ਜੇ ਤੁਸੀਂ ਕਹੋ ਵੀ ਸਿੱਖ ਐਕਸੈਪਟ ਕਰ ਲੈਣਗੇ ਇਹ ਕਦੇ ਵੀ ਨਹੀਂ ਹੋ ਸਕਦਾ ਕਦੇ ਵੀ ਨਹੀਂ ਇਹਨਾਂ ਦੀਆਂ ਮਸ਼ੀਨਾਂ ਸਾਨੂੰ ਕੰਬਾਈਨਾਂ ਵੱਡ ਵੱਡ ਸਿੜਦੀਆਂ ਨੇ ਜਿੱਦਣ ਇਹ ਆ ਜਾਂਦੇ ਨੇ ਦੁਬਾਰਾ ਇਹ ਫਿਰ ਇਹਨਾਂ ਦੇ ਕੋਲ ਹੀ ਆ ਸਾਰਾ ਕੁਛ ਪਤਾ ਨੀ ਕਦ ਇਹਨਾਂ ਨੇ ਬੁਰੀ ਕੁੱਤਿਆਂ ਦੇ ਜਿਹੜੇ ਨੇ ਸੰਗਲੀਆਂ ਲਾਹ ਦੇਣੀਆਂ ਉਹਨਾਂ ਸਾਨੂੰ ਵੱਢ ਲੈਣ ਦੂਜੇ ਬੰਨੇ ਕਮੀ ਉਹਨਾਂ ਨੇ ਵੀ ਨਹੀਂ ਛੱਡੀ ਪਰ ਇਹਨਾਂ ਵਾਂਗੂ ਉਹ ਵੱਢ ਹੀ ਨਹੀਂ ਕਰਦੇ ਕੋਈ ਵੀ ਪੋਲੀਟੀਕਲ ਪਾਰਟੀ ਆ ਜਾਵੇ ਇਹ ਜਦ ਪੀਸਾ 604-500 ਕਮੇ ਆਟੇ ਚਿਕਨ ਤੋਂ ਯਾਦ ਆ ਗਿਆ 6045911212 ਤੇ ਨਾਲ ਹੀ ਖਾਸ ਜਲ ਤੋਰੀ ਜਿਹੜੀ ਹੈ ਉਹ ਫਰਾਈ ਕਰਕੇ ਦਿੰਦੇ ਆ ਤੇ ਵੀਕਐਂਡ ਤੇ ਵਧੀਆ ਬੱਕਰਾ ਬਣਾ ਕੇ ਦਿੰਦੇ ਆ ਕਿੰਗ ਜੋਰਜ ਪੀਸਾ 604-500-9912 ਰੀਅਰ ਫਾਇਰ ਪਲੇਸ ਵਾਲਿਆਂ ਨੇ ਸਿਰੇ ਦਾ ਜਿਹੜਾ ਆਪਣਾ ਉਹ ਸ਼ੋਰੂਮ ਬਣਾਇਆ ਜਾ ਕੇ ਵੇਖਿਓ ਤੇ ਫਾਇਰ ਪਲੇਸਾਂ ਲੱਗੀਆਂ ਕਿਵੇਂ ਤੇ ਤੁਹਾਡੇ ਘਰੇ ਕਿਵੇਂ ਫਿੱਟ ਆਉਣਗੀ ਸ਼ੈਂਡਲੀਅਰ ਵੱਡੇ ਕੀ ਨੇ ਬਾਰਬੀਕਿਊ ਕੀ ਆਊਟਡੋਰ ਕਿਚਨ ਕੀ ਹੈ ਤੇ ਅੰਦਰਲੇ ਰੱਖਣ ਵਾਲੇ ਫੁਆਰੇ ਕਿਹੋ ਜਿਹੇ ਬਣਦੇ ਆ ਤੇ ਪੂਲ ਟੇਬਲ ਜਾਂ ਪੂਲ ਟੇਬਲ ਘਰੇ ਰੱਖਦੇ ਨਾ ਥੋੜਾ ਬਹੁਤਾ ਸਿੱਖ ਲਿਆ ਕਰੋ ਮੇਰਾ ਵੀਰ ਮੈਂ ਇੱਕ ਦਿਨ ਐਵੇਂ ਗੱਲ ਕਹਿ ਬੈਠਾ ਕਹਿੰਦਾ ਮੈਂ ਕਿਹਾ ਪਤਾ ਖਿੱਚ ਕੇ ਪਾ ਦਿੰਦੇ ਨੇ ਜਾਂ ਜਵਾਕਾਂ ਨੇ ਢੱਕਣ ਜਾਂ ਗੱਭਿਓ ਬਾਲਣ ਦਾ ਚੱਕਿਆ ਮੈਂ ਉੱਪਰ ਗੂਠੇ ਜਿਹੇ ਤਾਂ ਕੀ ਉਹ ਸੋਟੀ ਜਿਹੀ ਰੱਖਣੀ ਸੀ ਹੱਥ 'ਚ ਫਲਦੀ ਜਿਵੇਂ ਪੁਰਾਣੀ ਫੜੀ ਜੀ ਹੁੰਦੀ ਆ ਉਹ ਕਹਿੰਦੇ ਅੰਕਲ ਦੈਟਸ ਨੋਟ ਦਾ ਵੇ ਟੂ ਡੂ ਇਟ ਲਿਸਨ ਟੂ ਮੀ ਨਾਓ ਫਿਰ ਬੰਦਾ ਕੱਚਾ ਹੁੰਦਾ ਖਿਆਲ ਰੱਖਿਓ ਮੇਰਾ ਵੀਰ ਪਹਿਲਾਂ ਸਿੱਖ ਲਿਓ ਬਣ ਲਿਓ ਉਹਨਾਂ ਤੋਂ ਪੂਲ ਟੇਬਲ 604-500-93-93 ਮੁੱਖੀ 'ਚ ਨਹੀਂ ਫੜਨੀ ਉੱਪਰ ਗੂਠੇ ਦੇ ਸਮਝੇ 'ਚ ਫਸਾਉਂਦੇ ਆ ਕੌਂਜੇ 'ਚ rearfireplace.ca rearfireplace ਤੋਂ ਤੁਸੀਂ ਪੂਲ ਟੇਬਲ ਤੇ ਨਾਲ ਮਸਾਜ ਵਾਲੀ ਚੇਅਰ ਵੀ ਲਿਆ